ਸ਼ੇਰੇ ਪੰਜਾਬ 600 AM ਤੇ ਨਿੱਘਾ ਹਾਰਦਿਕ ਸਵਾਗਤ ਹੈ। ਮੈਂ ਤੁਹਾਡਾ ਮੇਜ਼ਬਾਨ ਹਰਜੀਤ ਸਿੰਘ ਗਿੱਲ। ਹਰਜੀਤ ਸਿੰਘ ਗਿੱਲ ਸ਼ੋਅ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। 10:16 ਹੋਏ ਨੇ ਤੇ 27 ਜੁਲਾਈ ਹੋ ਗਈ, ਵਰਾ 2022 ਦਾ ਬੁੱਧਵਾਰ ਹੈ। 12 ਸੌਣ ਤੇ ਨਾਨਕਸ਼ਾਹੀ ਸੰਮਤ 554 ਨਿੱਘਾ ਹਾਰਦਿਕ ਸਵਾਗਤ ਹੈ। ਪੰਜਾਬ ਨੂੰ ਦੇਸ਼ ਪੰਜਾਬ ਦੇ ਝਰੋਖੇ 'ਚੋਂ ਸਰਦਾਰ ਨਮਕੀਨ ਸਿੰਘ ਪੱਤੀ ਗੱਲਬਾਤ ਕਰਨਗੇ। ਉਸ ਤੋਂ ਬਾਅਦ ਕੁਝ ਖਾਸ ਖਬਰਾਂ ਤੁਹਾਡੇ ਲਈ। ਖਾਸ ਖਬਰਾਂ ਤੋਂ ਬਾਅਦ ਅਗਲੇ ਹਿੱਸੇ 'ਚ ਡਾਕਟਰਾਂ ਦੀ ਘਾਟ ਜਿਹੜੀ ਹੈ ਤੁਹਾਡੇ ਸੂਬੇ 'ਚ ਕੈਨੇਡਾ ਦੇ ਵਿੱਚ, ਉਹਦੇ ਕਾਰਨ ਸਾਡੇ ਜਵਾਕ ਜਿਹੜੇ ਬਾਹਰਲੇ ਦੇਸ਼ਾਂ 'ਚ ਪੜ੍ਹਨ ਜਾਂਦੇ ਨੇ ਉਹਨਾਂ ਨੂੰ ਇੰਟਰਨੈਸ਼ਨਲ ਮੈਡੀਕਲ ਗ੍ਰੈਜੂਏਟਸ ਕਹਿ ਕੇ, IMG ਕਹਿ ਕੇ, ਕਿਸ ਤਰ੍ਹਾਂ ਉਹ ਸਿਸਟਮ ਦੇ ਵਿੱਚ ਉਹ ਆ ਨਹੀਂ ਸਕਦੇ। ਸੁਕੈਜਮਾ ਜਿਹੜੀ ਸੁਸਾਇਟੀ ਹੈ ਕੈਨੇਡੀਅਨ ਦੀ, ਜਿਹੜੇ ਬਾਹਰ ਪੜ੍ਹਨ ਜਾਂਦੇ ਨੇ, ਉਸ ਦੇ ਪ੍ਰੈਜ਼ੀਡੈਂਟ ਰੋਜ਼ਮਰੀ ਪੌਲਿਕ ਮੇਰੇ ਨਾਲ ਸ਼ਾਮਲ ਹੋਣਗੇ, ਦੱਸਣਗੇ ਕਿ ਕਿੱਥੇ ਘਾਟ ਹੈ। ਸਾਡੀ ਅਫਸਰਸ਼ਾਹੀ ਇੱਕ ਡਾਕਟਰ ਪਿੱਛੇ ਕਿੰਨੀ ਹੈ। ਜਰਮਨੀ ਦੇ ਵਿੱਚ ਵਨ ਆਫ ਦਾ ਬੈਸਟ ਸਿਸਟਮ ਹੈ, ਉੱਥੇ ਅਫਸਰਸ਼ਾਹੀ ਕਿੰਨੀ ਹੈ। ਇੱਕ ਡਾਕਟਰ ਦੇ ਸਿਰ 'ਤੇ ਕਿੰਨੇ ਬੰਦੇ ਬੈਠੇ, ਕਿੰਨਾ ਖਰਚਾ ਹੈ, ਕਮੀਆਂ ਕੀ ਨੇ, ਸਾਡਾ ਸਿਸਟਮ ਜਿਹੜਾ ਹੈ ਕੋਲੈਪਸ ਹੋਣ ਦੇ ਕੰਢੇ ਹੈ, ਇਹਦੀਆਂ ਮੁਸ਼ਕਲਾਂ ਕੀ ਨੇ, ਇਹਦੇ ਬਾਰੇ ਗੱਲਬਾਤ ਹੋਏਗੀ। ਕਹਾਣੀ ਅੱਜ ਬਾਈ ਸ਼ਿਵਚੰਦ ਜੱਗੀ ਕੁੱਸੇ ਦੀ ਤੁਹਾਡੇ ਸਨਮੁਖ ਹੋਏਗੀ। ਅਤੇ 604 204 0600 604204 0600 ਔਨ ਏਅਰ ਨੰਬਰ ਹੈ, ਅਤੇ 604 729 1224 ਵਟਸਐਪ ਤੇ ਟੈਕਸਟ ਲਈ ਮੇਰਾ ਨੰਬਰ ਹੈ 6047291224। ਨਾ ਰੰਗ ਲੁਕੇ ਮੈਥੋਂ ਨਾ ਰੂਪ ਲੁਕਾਇਆ ਗਿਆ, ਗੀਤ ਮੈਂ ਲਿਖਿਆ ਨਾ ਮੈਥੋਂ ਲਿਖਵਾਇਆ ਗਿਆ। ਨਾ ਰੰਗ ਲੁਕੇ ਮੈਥੋਂ ਨਾ ਰੂਪ ਲੁਕਾਇਆ ਗਿਆ, ਗੀਤ ਮੈਂ ਲਿਖਿਆ ਨਾ ਮੈਥੋਂ ਲਿਖਵਾਇਆ ਗਿਆ। ਉਹਨਾਂ ਬਲਦਿਆਂ ਰਾਹਾਂ ਨੇ ਫੁੱਲਾਂ ਤੱਕ ਜਾਣਾ ਸੀ, ਜਿਨ੍ਹਾਂ ਰਾਹਾਂ ਤੇ ਮੈਥੋਂ ਕਦੇ ਪੈਰ ਨਾ ਪਾਇਆ ਗਿਆ। ਕਿਉਂ ਦੌੜ ਰਹੀ ਮੇਰੇ ਇਹ ਰਤ ਰਗਾਂ ਅੰਦਰ, ਤੇਰੀ ਟਾਹਣੀ ਤੇ ਮੈਥੋਂ ਜੇ ਫੁੱਲ ਨਾ ਖਿਡਾਇਆ ਗਿਆ। ਕੋਈ ਬੰਸੀ ਸਮਝ ਸਕੇ ਜੰਗਲ ਦਿਆਂ ਦੁੱਖਾਂ ਨੂੰ, ਕਿਸੇ ਤਖਤ ਤੋਂ ਜੰਗਲ ਦਾ ਕਾ ਦਰਦ ਵੰਡਾਇਆ ਗਿਆ। ਇਹ ਦਿਲ ਵੀ ਤੇਰਾ ਸੀ, ਇਹ ਜਾਨ ਵੀ ਤੇਰੀ ਸੀ, ਬਸ ਬੀਹਣੀ ਤੇ ਮੈਥੋਂ ਤੇਰਾ ਨਾਂ ਨਾ ਲਿਖਾਇਆ ਗਿਆ। ਬਸ ਬੀਹਣੀ ਤੇ ਮੈਥੋਂ ਤੇਰਾ ਨਾਂ ਨਾ ਲਿਖਾਇਆ ਗਿਆ। ਸੁਖਵਿੰਦਰ ਅੰਮ੍ਰਿਤ ਲਿਖਦੀ ਹੈ। ਧੰਨਵਾਦ ਜੀ ਸਾਰੇ ਜਿੱਥੇ ਵੀ ਤੁਸੀਂ ਬੈਠੇ ਹੋ। ਨਿੱਘਾ ਹਾਰਦਿਕ ਸਵਾਗਤ ਹੈ ਫੇਰ ਇੱਕ ਵਾਰ ਸ਼ੋਅ 'ਚ। ਚਲਦੇ ਹਾਂ ਪੰਜਾਬ ਨੂੰ ਦੇਸ਼ ਪੰਜਾਬ ਦੇ ਝਰੋਖੇ 'ਚੋਂ ਸਰਦਾਰ ਨਮਕੀਨ ਸਿੰਘ ਪੱਤੀ ਨਾਲ ਗੱਲਬਾਤ ਕਰਾਂਗੇ। ਸਰਦਾਰ ਨਮਕੀਨ ਸਿੰਘ ਜੀ ਸਵਾਗਤ, ਸਤਿ ਸ੍ਰੀ ਅਕਾਲ। ਸ਼ੁਕਰੀਆ ਜੀ ਗਿੱਲ ਸਾਹਿਬ। ਸਭ ਤੋਂ ਪਹਿਲਾਂ ਤੁਹਾਨੂੰ ਅਤੇ ਸ਼ੇਰੇ ਪੰਜਾਬ ਰੇਡੀਓ ਸੁਣ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ, ਵਿਰੋਧੀ ਧਿਰ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਚਿੱਠੀ ਭਗਵੰਤ ਮਾਨ ਉਹਨਾਂ ਨੂੰ ਵੀ ਲਿਖਤੀ ਤੇ ਸਪੀਕਰ ਨੂੰ ਵੀ। ਜੀ ਗਿੱਲ ਸਾਹਿਬ, ਵਾਕਈ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਇੱਕ ਚਿੱਠੀ ਲਿਖੀ ਅੱਜ ਭਗਵੰਤ ਮਾਨ ਨੂੰ ਵੀ ਔਰ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਵੀ। ਉਹ ਚਿੱਠੀ ਦੀ ਚਰਚਾ ਬਹੁਤ ਛਿੜ ਗਈ ਹੈ। ਉਸ ਚਿੱਠੀ ਨੇ ਬਹੁਤ ਸਾਰੀਆਂ ਚਰਚਾਵਾਂ ਨੂੰ ਜਨਮ ਦੇ ਦਿੱਤਾ। ਦਰਅਸਲ ਉਸ ਚਿੱਠੀ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਮੰਗ ਕੀਤੀ ਹੈ ਕਿ ਜਿਹੜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਪਿਛਲੇ ਸਮਿਆਂ ਦੇ ਵਿੱਚ, ਉਸ ਵਿਸ਼ੇ ਦੇ ਉੱਤੇ ਵਿਸ਼ੇਸ਼ ਬੇਅਦਬੀ ਵਿਰੋਧੀ ਇਜਲਾਸ ਪੰਜਾਬ ਵਿਧਾਨ ਸਭਾ ਦਾ ਜਿਹੜਾ ਉਹ ਬੁਲਾਓ। ਔਰ ਉਹਨਾਂ ਨੇ ਕਿਹਾਗਾ ਕਿ ਅਸੀਂ ਪੰਜਾਬ ਦੇ ਲੋਕਾਂ ਦੇ ਜਿਹੜੇ ਹੰਝੂ ਨੇ ਉਹਨਾਂ ਦਾ ਮੁੱਲ ਨਹੀਂ ਪਾ ਸਕੇ। ਲੋਕ ਅੱਜ ਵੀ ਉਹ ਕਹਿੰਦੇ ਪਰੇਸ਼ਾਨ ਨੇ, ਔਰ ਉਹ ਕਹਿੰਦੇ ਲੋਕਤੰਤਰ ਦੇ ਵਿੱਚ ਜਿਹੜਾ ਸੂਬੇ ਦਾ ਮੁੱਖ ਮੰਤਰੀ ਹੁੰਦਾ ਉਹਨੂੰ ਰਾਜਾ ਸਮਝਿਆ ਜਾਂਦਾ, ਉਹਦਾ ਪਹਿਲਾ ਧਰਮ ਕਰਮ ਬਣਦਾ ਉਹਦੇ ਸੂਬੇ ਦੀ ਪ੍ਰਜਾ ਨੂੰ ਇਨਸਾਫ ਦੇਵੇ। ਔਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਉੱਪਰ ਲਗਾਤਾਰ ਹਮਲੇ ਹੋਣੇ, ਬੇਅਦਬੀ ਹੋਣੀ, ਉਹ ਕਹਿੰਦੇ ਮਹਾ ਅਪਰਾਧ ਹੈ। ਇਹਦੇ ਦੋਸ਼ੀਆਂ ਨੂੰ ਮਿਸਾਲੀ ਸਜ਼ਾ ਜਿਹੜੀ ਉਹ ਦੇਣੀ ਬਣਦੀ ਆ ਤਾਂ ਕਿ ਕੋਈ ਦੂਜਾ ਐਸੀ ਹਿੰਮਤ ਨਾ ਕਰ ਪਾਵੇ। ਉਹ ਕਹਿੰਦੇ ਕਮਜ਼ੋਰ ਕਾਨੂੰਨ ਹੋਣ ਕਰਕੇ ਪਾਪੀ ਬੇਖੌਫ ਵਾਰਦਾਤਾਂ ਕਰਦੇ ਨੇ ਔਰ ਬੇਅਦਬੀ ਦੀਆਂ ਘਟਨਾਵਾਂ ਵਾਪਰਦੀਆਂ ਨੇ, ਔਰ ਇਸ ਲਈ ਵਿਸ਼ੇਸ਼ ਇਜਲਾਸ ਆ ਜਿਹੜਾ ਉਹ ਆਉਣਾ ਚਾਹੀਦਾ। ਪਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਨੇ ਇਸ ਵਿਸ਼ੇ ਦੇ ਉੱਤੇ ਹੁਣ ਪੈਰ ਪਿੱਛੇ ਖਿੱਚ ਲਏ ਨੇ। ਉਹ ਕਹਿੰਦੇ ਜੀ ਇਸ ਵਿਸ਼ੇ ਦੇ ਉੱਤੇ ਸਿਆਸਤ ਨਹੀਂ ਹੋਣੀ ਚਾਹੀਦੀ, ਅਸੀਂ ਕੰਮ ਕਰ ਰਹੇ ਹਾਂ ਇਸ ਵਿਸ਼ੇ ਦੇ ਉੱਤੇ। ਪਰ ਪਿਛਲੇ ਦਿਨਾਂ ਦੇ ਵਿੱਚ ਆਪਾਂ ਨੂੰ ਪਤਾ ਹੈ ਕਿ ਸਰਕਾਰ ਬਣੀ ਨੂੰ ਕਿੰਨਾ ਸਮਾਂ ਹੋ ਗਿਆ, ਪਰ ਇਸ ਵਿਸ਼ੇ ਦੇ ਉੱਤੇ ਅਜੇ ਤੱਕ ਗਿੱਲ ਸਾਹਿਬ ਕੋਈ ਕੰਮ ਆ ਜਿਹੜਾ ਉਹ ਨਹੀਂ ਹੋਇਆ। ਇਸ ਤੋਂ ਇਲਾਵਾ ਜਿਹੜਾ ਗੋਲੀ ਕਾਂਡ ਵਾਪਰਿਆ ਸੀ ਬਹਿਬਲ ਕਲਾਂ ਵਾਲਾ, ਉਸ ਵਿਸ਼ੇ ਦੇ ਵਿੱਚ ਵੀ ਭਗਵੰਤ ਮਾਨ ਦੀ ਸਰਕਾਰ ਨੇ ਪਹਿਲਾਂ 15 ਦਿਨ, ਫਿਰ 3 ਮਹੀਨੇ, ਫਿਰ 15 ਦਿਨ, ਹੁਣ 6 ਮਹੀਨੇ ਹੋਰ ਮੰਗ ਰਹੇ ਨੇ
ਮੋਰਚਾ ਲਾਈ ਬੈਠੇ ਲੋਕਾਂ ਤੋਂ। ਸੋ ਇਸ ਕਰਕੇ ਚਰਚਾ ਕਾਫੀ ਛਿੜੀ ਹੋਈ ਹੈ ਜੀ। ਕੋਰ ਕਮੇਟੀ ਦੇ ਨੇ ਝੂੰਦਾ ਵਾਲੀ ਰਿਪੋਰਟ ਤੇ ਗੱਲ ਕੀਤੀ ਸ਼੍ਰੋਮਣੀ ਅਕਾਲੀ ਦਲ 'ਚ, ਕੀ ਕਹਿੰਦੀ ਕੋਰ ਕਮੇਟੀ ਫਿਰ? ਇਹ ਨਾ ਜਿਹੜੀ ਅੱਜ ਕੋਰ ਕਮੇਟੀ ਦੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਮੀਟਿੰਗ ਹੋਈ ਆ, ਉਸ ਮੀਟਿੰਗ ਦੇ ਵਿੱਚ ਮੈਨੂੰ ਐਂ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਗੱਲਬਾਤ ਹੋਈ, ਜਿਸ ਤਰੀਕੇ ਦੇ ਨਾਲ ਗੱਲਾਂ ਰੱਖੀਆਂ ਗਈਆਂ, ਉਹ ਜਿਹੜਾ ਮਨਪ੍ਰੀਤ ਆਲੀ ਹੋਰਾਂ ਨੇ ਪਿਛਲੇ ਦਿਨੀ ਸੰਕਟ ਖੜਾ ਕਰਤਾ ਨਾ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਲਈ, ਉਹਨੂੰ ਕਿਤੇ ਨਾ ਕਿਤੇ ਟਾਲਣ ਦਾ ਯਤਨ ਕੀਤਾ ਗਿਆ। ਕਿਉਂਕਿ ਹੋਇਆ ਇਹ ਸੀਗਾ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਵਿਧਾਨ ਸਭਾ ਚੋਣਾਂ ਦੇ ਵਿੱਚ ਬੁਰੀ ਤਰ੍ਹਾਂ ਹਾਰ ਗਿਆ ਸੀ, ਇਹਨਾਂ ਨੂੰ 2-3 ਸੀਟਾਂ ਮਸਾਂ ਮਿਲੀਆਂ, ਤਾਂ ਉਸ ਤੋਂ ਬਾਅਦ ਸੁਖਬੀਰ ਬਾਦਲ ਨੇ ਇੱਕ ਕਮੇਟੀ ਬਣਾਤੀ ਸੀਗੀ ਝੂੰਦਾਂ ਦੀ ਅਗਵਾਈ ਦੇ ਵਿੱਚ, ਮਨਪ੍ਰੀਤ ਆਲੀ ਸਮੇਤ 15-16 ਦੇ ਲਗਭਗ ਅਕਾਲੀ ਲੀਡਰ ਉਹਦੇ ਵਿੱਚ ਸੀਗੇ ਕਿ ਤੁਸੀਂ ਰਿਪੋਰਟ ਤਿਆਰ ਕਰੋ ਆਪਣੀ ਹਾਰ ਦੇ ਕਾਰਨ ਕੀ ਨੇ। ਗਿੱਲ ਸਾਹਿਬ ਉਹ 100 ਵਿਧਾਨ ਸਭਾ ਹਲਕਿਆਂ 'ਚ ਗਏ, ਰਿਪੋਰਟ ਤਿਆਰ ਕੀਤੀ, ਕਰਕੇ ਲਿਆ ਕੇ ਉਹਨਾਂ ਨੇ ਰੱਖਤੀ। ਉਹ ਰਿਪੋਰਟ ਅਜੇ ਜਨਤਕ ਤਾਂ ਨਹੀਂ ਕੀਤੀ, ਪਰ ਜਿੰਨਾ ਪਤਾ ਲੱਗਿਆ ਕਿ ਉਸ ਰਿਪੋਰਟ ਦੇ ਵਿੱਚ ਉਹਨਾਂ ਨੇ ਲਿਖਤਾ ਕਿ ਲੋਕ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਤੋਂ ਨਿਰਾਸ਼ ਨੇ, ਲੋਕ ਬਾਦਲ ਪਰਿਵਾਰ ਦੇ ਵੱਲੋਂ ਜਿਹੜੇ ਕਾਰੋਬਾਰ ਨੇ ਉਹ ਤੋਂ ਨਿਰਾਸ਼ ਨੇ, ਲੋਕ ਨੇ ਜਿਹੜੇ ਉਹ ਅਕਾਲੀ ਦਲ ਤੋਂ ਔਖੇ ਨਹੀਂ ਹੈਗੇ, ਉਹ ਬਾਦਲ ਪਰਿਵਾਰ ਤੋਂ ਔਖੇ ਨੇ। ਮਤਲਬ ਏਦਾਂ ਦੀ ਇੱਕ ਰਿਪੋਰਟ ਤਿਆਰ ਕਰਤੀ। ਉਦੋਂ ਬਾਅਦ ਉਹ ਰਿਪੋਰਟ ਉਹਨਾਂ ਨੇ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੂੰ ਦੇਤੀ, ਔਰ ਭੂੰਦੜ ਸਾਹਿਬ ਨੇ ਉਹ ਰਿਪੋਰਟ ਆਪਦੇ ਕੋਲੇ ਰੱਖੀ। ਹੁਣ ਅੱਜ ਕੋਰ ਕਮੇਟੀ 'ਚ ਉਸ ਰਿਪੋਰਟ ਦੇ ਉੱਤੇ ਚਰਚਾ ਹੋਈ ਆ। ਜਿਹੜਾ ਪਿਛਲੇ ਦਿਨਾਂ 'ਚ ਮਨਪ੍ਰੀਤ ਸਿੰਘ ਆਲੀ ਨੇ ਰਾਸ਼ਟਰਪਤੀ ਦੀ ਚੋਣ ਸਮੇਂ ਵੋਟ ਨਹੀਂ ਪਾਈ, ਉਦੋਂ ਬਾਅਦ ਲਾਈਵ ਹੋਇਆ, ਉਦੋਂ ਬਾਅਦ ਉਹਨੇ ਗੱਲਾਂ ਕਹੀਆਂ ਕਿ ਮੈਂ ਵੋਟ ਕਿਉਂ ਨਹੀਂ ਪਾ ਰਿਹਾ। ਉਹਨੇ ਕਿਹਾ ਸੀ ਕਿ ਝੂੰਦਾਂ ਕਮੇਟੀ ਦੀ ਰਿਪੋਰਟ ਦੇ ਉੱਤੇ ਕਾਰਵਾਈ ਨਹੀਂ ਹੋ ਰਹੀ। ਜਗਮੀਤ ਬਰਾੜ ਸਮੇਤ ਕਈ ਅਕਾਲੀ ਲੀਡਰ ਪਿਛਲੇ ਦਿਨਾਂ ਦੇ ਵਿੱਚ ਇਸ ਗੱਲ ਦੇ ਉੱਤੇ ਸਰਗਰਮ ਸੀ ਕਿ ਝੂੰਦਾਂ ਕਮੇਟੀ ਦੀ ਰਿਪੋਰਟ ਦੇ ਉੱਤੇ ਕਾਰਵਾਈ ਹੋਵੇ। ਹੁਣ ਆਲੀ ਹੁਰੀ ਤਾਂ ਗਿੱਲ ਸਾਹਿਬ ਇਹ ਮੰਨੀ ਬੈਠੇ ਨੇ ਵੀ ਜਦੋਂ ਝੂੰਦਾਂ ਕਮੇਟੀ ਨੇ ਸਿੱਟਾ ਕੱਢਤਾ ਕਿ ਲੋਕ ਬਾਦਲ ਪਰਿਵਾਰ ਤੋਂ ਔਖੇ ਨੇ, ਅਕਾਲੀ ਦਲ ਤੋਂ ਨਹੀਂ ਔਖੇ, ਇਹਦਾ ਮਤਲਬ ਆਗਾ ਕਿ ਕੋਰ ਕਮੇਟੀ ਹੈ ਜਿਹੜੀ ਉਹ ਕਹੂਗੀ ਕਿ ਲਓ ਜੀ ਆਪਾਂ ਪ੍ਰਧਾਨ ਬਦਲ ਦਿਓ। ਪਰ ਹੋਇਆ ਕੀ ਹੋਇਆ ਇਹ ਕਿ ਕੋਰ ਕਮੇਟੀ ਅੱਜ ਗਿੱਲ ਸਾਹਿਬ ਕਹਿੰਦੀ ਕਿ ਝੂੰਦਾਂ ਕਮੇਟੀ ਨੇ ਕਿਤੇ ਨਹੀਂ ਲਿਖਿਆ ਕਿ ਪ੍ਰਧਾਨ ਬਦਲ ਦਿਓ। ਹੁਣ ਇਹ ਸਿੱਧਾ ਥੋੜੀ ਨਾ ਲਿਖਣਗੇ ਵੀ ਪ੍ਰਧਾਨ ਬਦਲ ਦਿਓ, ਉਹ ਤਾਂ ਮਤਲਬ ਕੋਰ ਕਮੇਟੀ ਨੇ ਫਾਈਨਲ ਕਰਨਾ ਰਿਪੋਰਟ ਪੜ੍ਹ ਕੇ, ਕਹਿੰਦੇ ਦੇਖੋ ਜੀ ਇਹ 'ਚ ਕਿਤੇ ਇੱਕ ਸ਼ਬਦ ਨਹੀਂ ਲਿਖਿਆ ਪ੍ਰਧਾਨ ਬਦਲ ਦਿਓ, ਸਾਰੀ ਰਿਪੋਰਟ ਠੀਕ ਆ, ਬਹੁਤ ਵਧੀਆ ਕੰਮ ਕੀਤਾ ਤੁਸੀਂ, ਸਾਰੀ ਰਿਪੋਰਟ ਅਸੀਂ ਸੁਖਬੀਰ ਬਾਦਲ ਨੂੰ ਸਪੁਰਦ ਕਰਦੇ ਹਾਂ ਔਰ ਸੁਖਬੀਰ ਬਾਦਲ ਨੂੰ ਸਾਰੀ ਤਾਕਤ ਦਿੰਦੇ ਆ। ਸੋ ਜਿਹੜੇ ਬੰਦੇ ਨੂੰ ਬਦਲਣ ਦੇ ਲਈ ਉਹ 100 ਵਿਧਾਨ ਸਭਾ ਹਲਕਿਆਂ ਦੇ ਗੇੜੇ ਲਾਉਂਦੇ ਫਿਰਦੇ ਰਹੇ, ਜਿਹੜੇ ਬੰਦੇ ਨੂੰ ਬਦਲਣ ਦੇ ਲਈ ਉਹ ਪਿਛਲੇ ਦਿਨਾਂ ਤੋਂ ਗਿੱਲ ਸਾਹਿਬ ਸਰਗਰਮ ਨੇ ਵੀ ਖਣੀ ਗੁਨਾਹ ਸਾਡੇ ਤੇ ਪੈ ਜਾਊਗਾ, ਉਸੇ ਬੰਦੇ ਨੂੰ ਸਾਰੀ ਤਾਕਤ ਦੇਤੀ। ਇਹਦਾ ਮਤਲਬ ਸਾਫ਼ ਤੇ ਸਪਸ਼ਟ ਹੈ ਕਿ ਅਕਾਲੀ ਦਲ ਦੇ ਵਿੱਚ ਪ੍ਰਧਾਨ ਨਹੀਂ ਬਦਲਿਆ ਜਾਊ। ਬਾਦਲ ਪਰਿਵਾਰ ਦੇ ਹੱਥੋਂ ਅਕਾਲੀ ਦਲ ਦੀ ਲੀਡਰਸ਼ਿਪ ਮਤਲਬ ਹੀ ਨਹੀਂ ਪੈਦਾ ਹੁੰਦਾ ਕਿ ਛੇਤੀ ਕੀਤਿਆਂ ਖਿੱਚ ਕੇ। ਸੋ ਇਸ ਕਰਕੇ ਸਿਰਫ ਤੇ ਸਿਰਫ ਅੱਜ ਇੱਕ ਰਸਮੀ ਕਾਰਵਾਈ ਹੋਈ ਹੈ। ਮਨਪ੍ਰੀਤ ਸਿੰਘ ਆਲੀ ਨੂੰ ਕਾਰਨਰ ਕਰਨ ਦੀ ਕਾਰਵਾਈ ਹੈ। ਮਨਪ੍ਰੀਤ ਸਿੰਘ ਆਲੀ ਨੂੰ ਮਤਲਬ ਇੱਕ ਤਰੀਕੇ ਦੇ ਨਾਲ ਬੈਕਫੁੱਟ ਦੇ ਉੱਤੇ ਲਿਜਾਣ ਦੀ ਕਾਰਵਾਈ ਜਿਹੜੀ ਅੱਜ ਦੀ ਕੋਰ ਕਮੇਟੀ ਦੀ ਮੀਟਿੰਗ ਹੈ। ਔਰ ਸਥਿਤੀ ਸਾਹਮਣੇ ਆ, ਫਿਰ ਜੇ ਐਂ ਚੱਲਣਗੇ ਫਿਰ ਲੋਕ ਵੀ ਉਸੇ ਹਾਲਤ ਦੇ ਵਿੱਚ ਨੇ। ਸੰਗਰੂਰ ਲੋਕ ਸਭਾ ਸੀਟ ਦੇ ਉੱਤੇ ਦੇਖਿਆ 5ਵੇਂ ਨੰਬਰ ਦੇ ਉੱਤੇ ਗਿਆ ਅਕਾਲੀ ਦਲ। ਸੋ ਇਸ ਕਰਕੇ ਇਹਨਾਂ ਨੇ ਮਤਲਬ ਲੱਗਦਾ ਕੁਛ ਨਹੀਂ ਸਿੱਖਿਆ ਬੀਤੇ ਤੋਂ ਜੀ। ਚਲੋ ਜਿਹਦੀ ਵਿਗੜ ਜਾਊ ਭਾਜਪਾ ਵੱਲ ਨੂੰ ਚਲੇ ਜਾਊ। ਭਾਜਪਾ ਰੱਖੇ ਰਹੀ ਹੈ, ਉਹਨਾਂ ਨੇ ਅਗਲੀਆਂ ਚੋਣਾਂ 24 ਦੀਆਂ ਤੇ 27 ਦੀਆਂ ਲਈ ਟੀਮ ਆਪਣੀ ਬਣਾਉਣੀ ਆ, ਭਾਜਪਾ ਵੱਲ ਚਲੇ ਜਾਣਗੇ। ਹੁਣ ਰੌਲਾ ਹੀ ਇਹ ਗੱਲ ਦਾ ਪਿਆ, ਵਿਗੜਦੇ ਹੀ ਤਾਂ ਨੇ ਬਈ ਜੇ ਨਾ ਹੋ ਭਾਜਪਾ ਸਾਂਭੂ। ਨਾਲੇ ਭਾਜਪਾ ਦੀ ਈਡੀ ਦੀਆਂ ਰੇਡਾਂ ਰੂਡਾਂ ਦਾ ਡਰ ਹੈ। ਉਹ ਮੈਂ ਤੁਹਾਨੂੰ ਦੱਸਿਆ ਸੀ ਕਈ ਕਾਂਗਰਸੀ ਤਾਂ ਸਰੀ 'ਚ ਆ ਬੜੇ, ਉਹ ਕਹਿੰਦੇ ਅਸੀਂ ਨਹੀਂ 5 ਸਾਲ ਮੁੜਦੇ, ਪੱਕਾ ਹੀ ਡੇਰਾ ਲਾਤਾ ਇੱਥੇ। ਪਰਾਲੀ ਦੇ ਪ੍ਰਬੰਧਾਂ ਬਾਰੇ ਪੰਜਾਬ ਸਰਕਾਰ ਦੀ ਕੀ ਯੋਜਨਾ ਜੀ? ਪਰਾਲੀ ਦਾ ਬੜਾ ਰੇੜਕਾ ਪੈਂਦਾ, ਹੁਣ ਫੇਰ ਝੋਨਾ ਵੱਢਿਆ ਜਾਣਾ 2-3 ਮਹੀਨੇ ਨੂੰ ਤੇ ਫੇਰ ਉਹੀ ਗੱਲਾਂ ਫੇਰ ਹੋਣੀਆਂ ਨੇ। ਜੀ ਗਿੱਲ ਸਾਹਿਬ, ਪਰਾਲੀ ਦਾ ਅਸਲ ਦੇ ਵਿੱਚ ਬਹੁਤ ਰੇੜਕਾ ਪੈਂਦਾ ਹੈ, ਪਰ ਮਸਲੇ ਦੀ ਜੜ ਨੂੰ ਸਰਕਾਰਾਂ ਨਹੀਂ ਫੜ ਰਹੀਆਂ। ਸਰਕਾਰਾਂ ਕਹਿੰਦੀਆਂ ਦੇਖੋ ਜੀ, ਉਹ ਦਿੱਲੀ ਵਾਲੇ ਕਹਿੰਦੇ ਨੇ ਇਹ ਧੂੰਆਂ ਤਾਂ ਪੰਜਾਬ ਕਨੀ ਆਉਂਦਾ, ਇਹ ਤਾਂ ਪੰਜਾਬ ਦੇ ਕਿਸਾਨ ਜ਼ਿੰਮੇਵਾਰ ਨੇ। ਸੋ ਪਰਾਲੀ ਦਾ ਮਸਲੇ ਤੋਂ ਇੱਕੋ ਇੱਕ ਇਹਦਾ ਹੱਲ ਹੈ ਵੀ ਨਾ ਅਸੀਂ ਪੰਜਾਬ ਦੇ ਲੋਕ ਚੌਲ ਖਾਂਦੇ ਆ, ਨਾ ਚੌਲ ਸਾਡੇ ਪੰਜਾਬ ਦੇ ਵਾਤਾਵਰਨ ਦੀ ਫਸਲ ਹੈ। ਇਹ ਤਾਂ ਹਰੀ ਕ੍ਰਾਂਤੀ ਦੇ ਨਾਂ ਦੇ ਉੱਤੇ ਥੋਪੀ ਆ ਸਾਡੇ ਤੇ। ਹਰੀ ਕ੍ਰਾਂਤੀ ਦੇ ਨਾਂ ਦੇ ਉੱਤੇ ਸਾਨੂੰ ਝੋਨਾ ਜਿਹੜਾ ਲਾਉਣ ਲਾਇਆ, ਉਹਦੇ ਨਾਲ ਨਾ ਤਾਂ ਸਾਡੀ ਧਰਤੀ ਹੇਠਲਾ ਪਾਣੀ ਬਚਿਆ, ਨਾ ਸਾਡੇ ਰੇਹਾਂ ਸਪਰੇਹਾਂ ਦੇ ਨਾਲ ਵਾਤਾਵਰਨ ਬਚਿਆ, ਔਰ ਪਰਾਲੀ ਦੇ ਮਤਲਬ ਇਹਦਾ ਨਿਪਟਾਰੇ ਦਾ ਕੋਈ ਹੱਲ ਨਹੀਂ ਹੈ। ਅੱਗ ਲਾਉਣ ਦੇ ਨਾਲ, ਧੂਏ ਦੇ ਨਾਲ ਸਾਡਾ ਜਿਹੜਾ ਇਨਵਾਇਰਮੈਂਟ ਆ ਹੋਰ ਵੱਧ ਪਲੀਤ ਹੋ ਗਿਆ।
ਹੁਣ ਇਹਦਾ ਹੱਲ ਤਾਂ ਜਿਹੜਾ ਬੇਸਿਕਲੀ ਇੱਕੋ ਇੱਕ ਹੈਗਾ ਵੀ ਝੋਨਾ ਜਦੋਂ ਸਾਡੀ ਫਸਲ ਹੀ ਨਹੀਂ, ਜਦੋਂ ਅਸੀਂ ਖਾਂਦੇ ਹੀ ਨਹੀਂ, ਬਥੇਰਾ ਅਸੀਂ ਉਗਾ ਲਿਆ ਦੂਜੇ ਸੂਬਿਆਂ ਖਾਤਰ, ਹੁਣ ਝੋਨੇ ਦੀ ਥਾਂ ਦੇ ਉੱਤੇ ਬਦਲਵੀਂ ਫਸਲ ਦੇਣ, ਬਦਲਵੇਂ ਖੇਤੀ ਪ੍ਰਬੰਧ ਹੋਣ। ਪਰ ਇਹ ਉਸੇ ਗੱਲ ਦੇ ਉਸੇ ਲੀਹ ਨੂੰ ਕੁੱਟਣ ਲੱਗੇ ਹੋਏ ਨੇ। ਹੁਣ ਗਿੱਲ ਸਾਹਿਬ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਆ ਪੰਜਾਬ ਦੇ ਵਿੱਚ, ਇਹਨਾਂ ਨੇ ਇੱਕ ਨਵੀਂ ਤਜਵੀਜ਼ ਲਿਆਂਦੀ ਆ। ਤਜਵੀਜ਼ ਇਹ ਲੈ ਕੇ ਆਈ ਆ ਕਿ 2500 ਰੁਪਇਆ ਪ੍ਰਤੀ ਏਕੜ ਕਿਸਾਨ ਨੂੰ ਦੇਣਾ ਚਾਹੀਦਾ, ਔਰ ਕਿਸਾਨ ਆਪੇ ਪਰਾਲੀ ਦਾ ਜੋ ਮਰਜ਼ੀ ਕਰੇ, ਜੇ ਅੱਗ ਨਾ ਲਾਵੇ ਉਹਨੂੰ 2500 ਰੁਪਇਆ ਦੇਣਾ ਚਾਹੀਦਾ। ਉਹਦੇ 'ਚ ਕਹਿੰਦੇ 500 ਰੁਪਇਆ ਦੇਊ ਪੰਜਾਬ ਸਰਕਾਰ ਦੇਵੇ, ਅਜੇ ਤਜਵੀਜ਼ ਹੈ। 500 ਰੁਪਇਆ ਦਿੱਲੀ ਸਰਕਾਰ ਦੇਵੇ 1000, ਤੇ 1500 ਰੁਪਇਆ ਦੇਵੇ ਕੇਂਦਰ ਸਰਕਾਰ। ਇਹ ਤਜਵੀਜ਼ ਹੈਗੀ ਜਿਹੜੀ ਲਿਆਂਦੀ ਹੈ ਵੀ 2500 ਰੁਪਇਆ ਜਿਹੜਾ ਕਿਸਾਨ ਨੂੰ ਉਹ ਦਿੱਤਾ ਜਾਵੇ। ਹੁਣ ਇਸ ਮਸਲੇ ਦੇ ਉੱਤੇ ਇਹਨਾਂ ਨੇ ਜਿਹੜੀ ਤਜਵੀਜ਼ ਹੈ ਗਿੱਲ ਸਾਹਿਬ, ਇਹ ਤਜਵੀਜ਼ ਪੰਜਾਬ ਸਰਕਾਰ ਦੇ ਵੱਲੋਂ ਪ੍ਰਦੂਸ਼ਣ ਬਾਰੇ ਜਿਹੜੀ ਏਅਰ ਕੁਆਲਿਟੀ ਕਮਿਸ਼ਨ ਹੈ ਉਹਨੂੰ ਭੇਜਤਾ ਹੈ ਪ੍ਰਸਤਾਵ। ਹੁਣ ਇਸ ਪ੍ਰਸਤਾਵ ਦੇ ਉੱਤੇ ਦੇਖੋ ਕੀ ਬਣਦਾ। ਹੁਣ ਪ੍ਰਸਤਾਵ ਤਾਂ ਇਹ ਗਿੱਲ ਸਾਹਿਬ ਇਸ ਤਰ੍ਹਾਂ ਦਾ ਗਾ ਵੀ ਇਹ ਕਿਵੇਂ ਡਿਸਾਈਡ ਕਰ ਦੇਣਗੇ 1500 ਰੁਪਇਆ ਕੇਂਦਰ ਸਰਕਾਰ ਦੇਵੇ, ਔਰ ਕੇਂਦਰ ਸਰਕਾਰ ਕਿਹੜਾ ਕੂਲੀ ਆ ਵੀ ਭਗਵੰਤ ਮਾਨ ਮੰਗੂ ਵੀ 1500 ਰੁਪਇਆ ਕਿੱਲੇ ਮਗਰ ਤੁਸੀਂ ਦੇ ਦਿਓ, 500 ਮੈਂ ਦੇ ਦੂੰ, 500 ਕੇਜਰੀਵਾਲ ਦੇ ਦੂ, 2500 ਦੇ ਦਈਏ। ਉਹ ਮੂਹਰੇ ਤਿਆਰ ਕਰੀ ਬੈਠੇ ਨੇ ਵੀ ਆਹ ਲੈ ਜਾ ਚੈੱਕ। ਸੋ ਇਹ ਅਸਲ ਦੇ ਵਿੱਚ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਇਹ ਆਪਦੇ ਦਮ ਦੇ ਉੱਤੇ ਕੁਛ ਕਰਨ। ਕੇਂਦਰ ਪਤਾ ਆਪਾਂ ਨੂੰ, ਉਹਨਾਂ ਦੀ ਤਾਂ ਗਿੱਲ ਸਾਹਿਬ ਕੇਂਦਰ ਸਰਕਾਰ ਦਾ ਰਵੱਈਆ ਇਹ ਰਿਹਾ, ਕਾਂਗਰਸ ਵੇਲੇ ਵੀ ਇਹੀ ਰਿਹਾ, ਬੀਜੇਪੀ ਵੇਲੇ ਵੀ ਇਹੀ ਆ ਵੀ ਜਿਹੜੇ ਸੂਬਿਆਂ ਦੇ ਵਿੱਚ ਤਾਂ ਉਹਨਾਂ ਦੀ ਸਰਕਾਰ ਆ, ਉਹ ਸੂਬਿਆਂ ਕਣੀ ਉਹਨਾਂ ਦਾ ਹੱਥ ਝਾੜਦੇ ਰਹੇ ਨੇ। ਜਿਹੜੇ ਸੂਬਿਆਂ ਦੇ ਵਿੱਚ ਉਹਨਾਂ ਦੀ ਸਰਕਾਰ ਹੈ ਨਹੀਂ, ਉਹਨਾਂ ਸੂਬਿਆਂ ਕਣੀ ਤਾਂ ਉਹ ਨੱਕ ਨਹੀਂ ਕਰਦੇ, ਉੱਥੇ ਤਾਂ ਫਸਲਾਂ ਖਰੀਦਣ ਵਾਲੇ ਪਾਸੇ ਨੂੰ ਹੱਥ ਖਿੱਚ ਲੈਂਦੇ ਨੇ। ਇਹ ਤਾਂ ਗਾਹਲੀਆਂ ਗੱਲਾਂ ਨੇ ਵੀ ਝੋਨੇ ਦੀ ਪਰਾਲੀ ਦੇ ਪੈਸੇ ਦੇ ਦੇਣ ਉਹ। ਦੂਜਾ ਇਹ ਇੱਕ ਤਾਂ ਪੰਜਾਬ ਦੇ ਵਿੱਚ ਹੁਣ ਸਰਕਾਰ ਵਿਰੋਧੀ ਧਿਰ ਦੀ ਆ, ਆਮ ਆਦਮੀ ਪਾਰਟੀ ਦੀ ਆ, ਜਿਹੜੀ ਮਤਲਬ ਬੀਜੇਪੀ ਦੀ ਨਹੀਂ ਹੈਗੀ। ਦੂਜਾ ਇਹ ਕਿ ਪੰਜਾਬ ਪ੍ਰਤੀ ਤਾਂ ਵੈਸੇ ਹੀ ਵਿਗਾਨਗੀ ਰਹੀ ਆ। ਜਦੋਂ ਅਕਾਲੀਆਂ ਦੀ ਪੰਜਾਬ 'ਚ ਹੁੰਦੀ ਸੀ, ਭਾਜਪਾ ਦੀ ਸੈਂਟਰ 'ਚ ਹੁੰਦੀ ਸੀ, ਉਦੋਂ ਵੀ ਨਹੀਂ ਉਹ ਝਾਕੇ। ਜਦੋਂ ਕਾਂਗਰਸ ਦੀ ਪੰਜਾਬ 'ਚ ਵੀ ਹੁੰਦੀ ਸੀ, ਸੈਂਟਰ 'ਚ ਹੁੰਦੀ ਸੀ, ਉਦੋਂ ਨਹੀਂ ਪੰਜਾਬ ਕਣੀ ਝਾਕੇ। ਸੋ ਹੁਣ ਕਿਵੇਂ ਝਾਕ ਪੈਣਗੇ? ਸੋ ਇਸ ਕਰਕੇ ਪੰਜਾਬੀ ਦੇ ਵਿੱਚ ਆਪਣੇ ਇੱਕ ਕਹਾਵਤ ਹੁੰਦੀ ਆ, ਝੋਟਿਆਂ ਵਾਲੇ ਘਰੋਂ ਲੱਸੀ ਲੱਭਣ ਵਾਲੀ ਗੱਲ। ਸੋ ਇਹਨਾਂ ਨੂੰ ਅਸਲ ਦੇ ਵਿੱਚ ਆਪ ਜਿਹੜਾ ਆਪਦੇ ਦਮ ਦੇ ਉੱਤੇ ਕਹਿਣਾ ਚਾਹੀਦਾ ਵੀ ਅਸੀਂ ਇੰਨੇ ਰੁਪਏ ਕਿਸਾਨ ਨੂੰ ਦੇਵਾਂਗੇ। ਮਤਲਬ ਸੈਂਟਰ ਦੇ ਗਲ ਅਸਲ ਦੇ ਵਿੱਚ ਇਹ ਗਲ ਪਾ ਰਹੇ ਨੇ। ਪਹਿਲਾਂ ਕਿਸਾਨਾਂ ਨਾਲ ਵਾਅਦਾ ਕਰ ਲਿਆ ਮੂੰਗੀ ਤੇ MSP ਦੇਵਾਂਗੇ, ਐਲਾਨ ਕਰਤੇ, ਵੱਡੇ ਵੱਡੇ ਇਸ਼ਤਿਹਾਰ ਲਾਤੇ। ਉਦੋਂ ਬਾਅਦ ਜੋ ਕਿਸਾਨ ਕਹਿੰਦੇ ਵੀ ਅਸੀਂ ਤਾਂ ਵੱਢ ਲਿਆ ਮੂੰਗੀ, ਦਿਓ MSP। ਫਿਰ ਭਗਵੰਤ ਮਾਨ ਕਹਿੰਦਾ ਅਸੀਂ ਕੇਂਦਰ ਸਰਕਾਰ ਨੂੰ ਮਿਲ ਕੇ MSP ਯਕੀਨੀ ਬਣਾਉਣ ਦੀ ਗੱਲ ਕਰਦੇ ਆ ਮੂੰਗੀ ਤੇ ਜੀ। ਸੋ ਉਵੇਂ ਜਿਵੇਂ ਦਾ ਇਹ ਪ੍ਰਸਤਾਵ ਹੈ। ਵੈਸੇ ਪਰਾਲੀ ਦਾ ਹੱਲ ਹੋਣਾ ਚਾਹੀਦਾ, ਕਿਸਾਨ ਕੀ ਕਰਨਾ ਜੀ। ਇੱਕ ਬ੍ਰੇਕਿੰਗ ਨਿਊਜ਼ ਦੇ ਦਈਏ ਜੀ, ਸਾਡੇ ਨਿਊਜ਼ ਡਾਇਰੈਕਟਰ ਪਹੁੰਚੇ ਨੇ ਸਮੀਰ ਕੌਸ਼ਲ ਜੀ। ਖਾਸ ਖਬਰ ਇੱਕ ਵੱਡੀ ਆ ਰਹੀ ਹੈ ਕਮਿਊਨਿਟੀ ਚੋਂ। ਕੌਸ਼ਲ ਸਾਹਿਬ ਕੀ ਨਿਊਜ਼ ਹੈ ਜੀ? ਰਿਪੁਦਮਨ ਸਿੰਘ ਮਲਿਕ ਹੋਣਾ ਦੇ ਜਿਹੜਾ ਕਤਲ ਦਾ ਕੇਸ ਸੀ, ਜਿਹੜਾ ਸ਼ੂਟਿੰਗ ਉਹਨਾਂ ਦਾ ਇਨਸੀਡੈਂਟ ਹੋਇਆ ਸੀ, ਉਸ ਕੇਸ ਦੇ ਵਿੱਚ 2 ਵਿਅਕਤੀ, 2 ਯੰਗ ਲੜਕੇ ਇਹ ਚਾਰਜ ਕਰ ਦਿੱਤੇ ਗਏ ਹੈ। ਇਹਨਾਂ ਦੇ ਨਾਂ ਜਿਹੜੇ ਆ ਉਹ ਜਾਰੀ ਕਰ ਦਿੱਤੇ ਗਏ ਹੈ, ਅਰੈਸਟ ਹੋ ਗਈ ਹੈ ਔਰ ਚਾਰਜਸ ਵੀ ਲਾ ਦਿੱਤੇ ਗਏ। ਆਈਹੈਟ ਨੇ ਜਾਣਕਾਰੀ ਦਿੱਤੀ ਹੈ। ਫਸਟ ਡਿਗਰੀ ਮਰਡਰ ਦੇ ਕੇਸ ਦੇ ਅਧੀਨ 21 ਸਾਲ ਦਾ ਟੈਨਰ ਫੌਕਸ ਤੇ 23 ਸਾਲ ਦਾ ਹੋਜ਼ੇ ਲੋਪੇਜ਼, ਇਹਨਾਂ ਦੇ ਉੱਤੇ ਰਿਪੁਦਮਨ ਸਿੰਘ ਮਲਿਕ ਦੇ ਕਤਲ ਕੇਸ ਦੇ ਚਾਰਜਸ ਲਾਏ ਗਏ ਹੈ। ਵਧੇਰੇ ਜਾਣਕਾਰੀਆਂ ਅੱਜ ਸ਼ਾਮੀ 3 ਵਜੇ ਪ੍ਰੈਸ ਕਾਨਫਰੰਸ ਹੋਣੀ ਹੈ, ਉਹਦੇ 'ਚ ਅੱਜ ਪਤਾ ਲੱਗਣਗੀਆਂ। ਰਿਪੁਦਮਨ ਸਿੰਘ ਮਲਿਕ ਦਾ ਜਿਹੜਾ ਕਤਲ ਹੋਇਆ ਸੀ, ਤੁਹਾਡੇ ਯਾਦ ਹੋਣਾ, ਸਵੇਰੇ 9:30 ਵਜੇ ਦੇ ਕਰੀਬ ਹੋਇਆ ਸੀ ਔਰ ਲਗਭਗ 2 ਹਫ਼ਤੇ ਹੋ ਗਏ ਇਸ ਕਤਲ ਨੂੰ ਵੀ। ਔਰ ਇਹਨਾਂ ਦੇ ਮਿੱਥ ਕੇ ਗੋਲੀਆਂ ਮਾਰੀਆਂ ਗਈਆਂ ਸੀ, ਉਦੋਂ ਇਹ ਜਾਣਕਾਰੀ ਆਈ ਸੀ ਔਰ ਇਹਨੂੰ ਲੈ ਕੇ ਕਈ ਕਿਆਸਰਾਈਆਂ ਵੀ ਲੱਗ ਰਹੀਆਂ ਸੀ। ਕਈ ਨਾਮ ਜਿਹੜੇ ਉਹ ਕਮਿਊਨਿਟੀ ਦੇ ਵਿੱਚੋਂ ਵੀ ਉੱਠਣੇ ਸ਼ੁਰੂ ਹੋਏ ਸੀ ਔਰ ਕਈਆਂ ਦੇ ਖਿਲਾਫ ਇਸ ਤਰੀਕੇ ਦੇ ਜਿਹੜੇ ਨੋਸ਼ਨ ਵੀ ਬਣਾਏ ਜਾ ਰਹੇ ਸੀ ਕਿ ਕੋਈ ਇਨਵੋਲਵਮੈਂਟ ਜਿਹੜੀ ਉਹ ਵੀ ਹੋ ਸਕਦੀ ਹੈ। ਲੇਕਿਨ ਹੁਣ ਇਹ ਜਿਹੜੀਆਂ 2 ਗ੍ਰਿਫਤਾਰੀਆਂ ਹੋਈਆਂ ਔਰ ਚਾਰਜ ਇਹਨਾਂ ਦੇ ਲੱਗੇ ਆ, ਇਹਨਾਂ ਕੋਲੋਂ ਕੀ ਪੁੱਛਗਿੱਛ ਸਾਹਮਣੇ ਹੋਈ ਹੈ ਜਾਂ ਕੀ ਇਹਦੇ 'ਚ ਕੋਈ ਹੋਰ ਸ਼ਾਮਲ ਹੈ ਜਾਂ ਨਹੀਂ। ਕਈ ਇਹਦੇ 'ਚ ਬਹੁਤ ਜਿਹੜੀ ਇੱਕ ਗਰਦ ਜੀ ਜੰਮੀ ਹੋਈ ਸੀ, ਜਿਹੜਾ ਇੱਕ ਧੁੰਦਲਾ ਜਿਹਾ ਵਾਤਾਵਰਨ ਲੱਗ ਰਿਹਾ ਸੀ ਕਿ ਕਿਸੇ ਨੇ ਕਿਸ ਤਰੀਕੇ ਨਾਲ ਮਰਵਾਏ ਹੈ ਜਾਂ ਇਹਦੇ ਪਿੱਛੇ ਕੀ ਰੀਜ਼ਨ ਹੈ। ਕਿਉਂਕਿ ਇਹ ਜਿਹੜੇ 2 ਯੰਗਸਟਰ ਦੇਖੇ ਜਾ ਸਕਦੇ, 21 ਔਰ 23 ਸਾਲ ਦੇ, ਪਰ ਇਹਦੇ 'ਚ ਗਿੱਲ ਸਾਹਿਬ ਇਹ ਜ਼ਰੂਰ ਦੇਖਣਾ ਹੋਏਗਾ ਕਿ ਇਹਦੇ ਵਿੱਚ ਇਹਦਾ ਮੋਟਿਵ ਕੀ ਹੈ। ਕਿਉਂਕਿ ਇਹ ਜਿਹੜਾ ਕਹਿ ਰਹੇ ਸੀ ਨਾ ਵੀ ਕਮਿਊਨਿਟੀ ਦੇ ਵਿੱਚ ਉਹਨਾਂ ਦੀਆਂ ਮੁਸ਼ਕਲਾਂ ਨੇ, ਜੇ ਹੈ ਉਹ ਹੈ, ਪਰ ਕਮਿਊਨਿਟੀ ਦੇ ਤਾਂ ਬੰਦੇ ਹੈ ਨਹੀਂ, ਕਮਿਊਨਿਟੀ ਦੇ ਬੰਦੇ ਨਹੀਂ। ਇਹ ਕੀ ਹੈ ਇਹਦੇ ਪਿੱਛੇ ਇਹ ਸਮਾਂ ਦੱਸੇਗਾ। ਪਰ ਇਹ ਇੱਕ ਵੱਡੀ ਖਬਰ ਹੈ ਕਿ ਦੋਨੇ ਵਿਅਕਤੀ ਜਿਹੜੇ ਇਹ ਚਾਰਜ ਕਰ ਲਏ ਗਏ ਔਰ ਗ੍ਰਿਫਤਾਰ ਵੀ ਹੋ ਚੁੱਕੇ ਹਨ। ਸਮੀਰ ਕੌਸ਼ਲ ਜੀ ਬ੍ਰੇਕਿੰਗ ਨਿਊਜ਼ ਦੇ ਰਹੇ ਸੀ, ਧੰਨਵਾਦ ਜੀ, ਥੈਂਕ ਯੂ। ਅੱਛਾ, ਨਵਕਿਰਨ, ਕਈ ਨੇ ਦੇਸੀ ਘਿਓ ਵਾਂਗੂ ਲੱਗਣਾ ਸੀ ਪਰ ਉਹ ਤਾਂ ਡਾਲਡੇ ਵਾਲੀਆਂ ਹਿਚਕੀਆਂ ਆਉਣ ਲੱਗ ਗਈਆਂ। ਰੇੜਕਾ ਕੀ ਆ? ਮੈਨੂੰ ਕੱਲ੍ਹ ਕਈ ਪੋਸਟਾਂ ਆਈਆਂ ਵੀ ਉਹ ਤਾਂ ਬਹੁਤ ਕੇਸ ਇਹੋ ਜਿਹੇ ਨੇ
ਜਿੱਥੇ ਸਿੱਖ ਵਿਰੋਧੀ ਤਾਕਤਾਂ ਦੇ ਨਾਲ ਉਹ ਰਲੇ ਹੋਏ ਨੇ ਤੇ ਉਹ ਕੇਸ ਉਹਨਾਂ ਦੇ ਲੜ ਰਹੇ ਨੇ, ਕੀ ਖਬਰਾਂ ਨੇ? ਜੀ ਗਿੱਲ ਸਾਹਿਬ, ਸੋ ਖਬਰਾਂ ਤਾਂ ਅਸਲ ਦੇ ਵਿੱਚ ਗਿੱਲ ਸਾਹਿਬ ਇਹੀ ਨੇ, ਜਿਵੇਂ ਕਹਿੰਦੇ ਹੁੰਦੇ ਆ, ਜਿਹੜੇ ਰੋਗ ਨਾਲ ਮਰ ਗਈ ਬੱਕਰੀ ਉਹੀ ਰੋਗ ਪਠੋਰੇ ਨੂੰ। ਅਸਲ ਦੇ ਵਿੱਚ ਪੰਜਾਬ ਦੇ ਵਿੱਚ ਜਿਸ ਤਰੀਕੇ ਦਾ ਕਾਰਜਕਾਲ ਅਕਾਲੀ ਭਾਜਪਾ ਸਰਕਾਰ ਦਾ ਰਿਹਾ, ਉਸੇ ਤਰ੍ਹਾਂ ਦਾ ਕਾਂਗਰਸ ਦਾ ਰਿਹਾ। ਹੁਣ ਲੋਕਾਂ ਨੂੰ ਬਦਲਾਅ ਲੱਗਿਆ ਸੀ, ਲੇਕਿਨ ਕਾਰਜਕਾਲ ਹੁਣ ਵੀ ਉਸੇ ਤਰ੍ਹਾਂ ਦਾ ਗਾ। ਹੁਣ ਵੀ ਜਿਹੜੇ ਤਿੰਨ, ਜਿਵੇਂ ਮੈਂ ਦੱਸਿਆ ਗਾ ਕਿ ਕੱਲ ਆਪਾਂ ਜ਼ਿਕਰ ਕੀਤਾ ਸੀ, 3 ਸੀਨੀਅਰ ਅਫਸਰ ਹੁੰਦੇ ਨੇ। ਇੱਕ ਚੀਫ ਸੈਕਟਰੀ BK ਜੰਜੂਆ ਨਵਾਂ ਲਾਇਆ, ਉਹਨੇ ਅੱਜ ਗਿੱਲ ਸਾਹਿਬ ਸਰਕੂਲਰ ਜਾਰੀ ਕੀਤਾ, ਮੈਨੂੰ BK ਜੰਜੂਆ ਨਾ ਕਹੋ, ਕੋਈ ਕਿਤੇ ਵੀ BK ਜੰਜੂਆ ਨਾ ਲਿਖੋ, ਪੂਰਾ ਨਾਂ ਲਿਖੋ ਮੇਰਾ ਵਿਜੇ ਕੁਮਾਰ ਜੰਜੂਆ। ਔਰ ਉਹ ਇਸ ਗੱਲ ਦੇ ਉੱਤੇ ਕੰਸਨਟਰੇਟ ਕਰ ਰਿਹਾ। ਉਹਦੇ ਵੀ ਮਸਲੇ ਖੁੱਲੇ ਨੇ, ਵੀ ਕਰਪਸ਼ਨ ਦੇ ਮਸਲੇ ਉਹਦੇ ਤੇ ਵੀ ਪਿਛਲੇ ਸਮਿਆਂ ਦੇ ਵਿੱਚ ਲੱਗਦੇ ਰਹੇ ਨੇ। DGP ਨਵਾਂ ਲਿਆ ਕੇ ਲਾਇਆ। DGP ਬਾਰੇ ਚਰਚਾ ਚੱਲਦੀ ਹੈ ਕਿ DGP ਪੰਜਾਬ ਵਾਲੀ ਟੀਮ ਦੇ ਇਹਨਾਂ ਦੇ ਘੱਟ ਨੇੜੇ ਆ, ਕੇਜਰੀਵਾਲ ਤੇ ਚੱਡੇ ਦੀ ਵੱਧ ਮੰਨਦਾ ਹੈਗਾ, ਔਰ ਇਸੇ ਕਰਕੇ DGP ਨੂੰ ਲਿਆਂਦਾ। ਹੁਣ ਐਡਵੋਕੇਟ ਜਨਰਲ ਜਿਹੜਾ ਅਨਮੋਲ ਰਤਨ ਸੰਧੂ ਲਾਇਆ ਸੀ, ਅਨਮੋਲ ਰਤਨ ਸਿੱਧੂ ਹੈ ਜਿਹੜਾ, ਇਹ ਭਗਵੰਤ ਮਾਨ ਦੇ ਨੇੜੇ ਦੱਸਿਆ ਜਾਂਦਾ। ਭਗਵੰਤ ਮਾਨ ਨੇ ਖੁਦ ਇਹ ਗੱਲ ਮੰਨੀ ਹੈਗੀ ਔਨ ਰਿਕਾਰਡ ਕਿ ਉਹਨੂੰ ਮਨਾਉਣ ਦੀ ਮੈਂ ਕੋਸ਼ਿਸ਼ ਕੀਤੀ ਸੀ ਕੱਲ ਜਦੋਂ ਉਹਨੇ ਅਸਤੀਫਾ ਦਿੱਤਾ, ਔਰ ਅਸਤੀਫਾ ਤਾਂ ਉਹਨੇ 19 ਜੁਲਾਈ ਨੂੰ ਦਿੱਤਾ ਸੀ। ਭਗਵੰਤ ਮਾਨ ਨੇ ਨਸ਼ਰ ਹੀ ਕੱਲ ਕੀਤਾ ਖੈਰ, ਔਰ ਉਹਨੂੰ ਮਨਾਉਣ ਦਾ ਅੰਦਰ ਖਾਤੇ ਬਹੁਤ ਯਤਨ ਹੋਏ। ਹੁਣ ਜਿਹੜਾ ਨਵਾਂ ਐਡਵੋਕੇਟ ਜਨਰਲ ਆਇਆ, ਉਸ ਦੇ ਉੱਤੇ ਗਿੱਲ ਸਾਹਿਬ ਇਸ ਗੱਲ ਦੀ ਚਰਚਾ ਚੱਲਦੀ ਹੈਗੀ ਕਿ ਡੇਰਾ ਸਿਰਸਾ ਮੁਖੀ ਦੇ ਕੇਸ ਸਮੇਤ ਬਹੁਤ ਸਾਰੇ ਵਿਵਾਦਿਤ ਕੇਸ ਇਹ ਵਿਨੋਦ ਘਈ ਲੜ ਰਿਹਾ ਹੈਗਾ। ਆ ਜਿਹੜਾ ਸ਼ਗਨਪ੍ਰੀਤ ਸਿੱਧੂ ਮੂਸੇਵਾਲੇ ਦਾ ਮੈਨੇਜਰ ਦੀ ਚਰਚਾ, ਉਹਦਾ ਕੇਸ ਵੀ ਤਾਂ ਇਹੀ ਲੜ ਰਿਹਾ। ਆ ਭਾਰਤ ਭੂਸ਼ਣ ਆਸ਼ੂ, ਉਹਦਾ ਕੇਸ ਕੌਣ ਲੜ ਰਿਹਾ? ਇਹੀ ਤਾਂ ਲੜ ਰਿਹਾ ਵਿਨੋਦ ਘਈ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਜਿਹੜੇ ਇਸ ਤਰ੍ਹਾਂ ਦੇ ਕੇਸ, ਜਿਹੜਾ ਬੰਦਾ ਪੰਜਾਬ ਸਰਕਾਰ ਖਿਲਾਫ ਕੇਸ ਲੜਦਾ ਰਿਹਾ, ਹੁਣ ਉਹ ਪਾਲਾ ਬਦਲ ਕੇ ਜਦੋਂ ਪੰਜਾਬ ਸਰਕਾਰ ਵਾਲੀ ਪਾਸੇ ਆਊਗਾ ਤਾਂ ਅਸੀਂ ਕਿਸ ਤਰੀਕੇ ਦੇ ਨਾਲ ਮੰਨ ਸਕਦੇ ਹਾਂ ਕਿ ਉਹ ਪੰਜਾਬ ਸਰਕਾਰ ਦੇ ਕੇਸਾਂ ਦੀ ਸਹੀ ਢੰਗ ਦੇ ਨਾਲ ਪੈਰਵਾਈ ਕਰੂਗਾ ਔਰ ਕੱਲ੍ਹ ਨੂੰ ਛੱਡ ਕੇ ਨਹੀਂ ਜਾਊਗਾ। ਇਹ ਤਾਂ ਫਾਈਲਾਂ ਨੇ ਗਿੱਲ ਸਾਹਿਬ, ਬਹੁਤ ਮਤਲਬ ਇੰਪੋਰਟੈਂਟ ਫਾਈਲਸ ਹੁੰਦੀਆਂ ਨੇ, ਬਹੁਤ ਇੰਪੋਰਟੈਂਟ ਡਾਕੂਮੈਂਟ ਹੁੰਦੇ ਨੇ, ਔਰ ਉਹਦੇ ਤੋਂ ਮਤਲਬ ਪੜ੍ਹ ਕੇ ਤੁਸੀਂ ਦੁਬਾਰੇ ਫਿਰ ਜਾ ਕੇ ਪ੍ਰਾਈਵੇਟ ਪ੍ਰੈਕਟਿਸ ਕਰਨੀ ਹੁੰਦੀ ਆ। ਸੋ ਇਸ ਕਰਕੇ ਪੰਜਾਬ ਦੇ ਵਿੱਚ ਤਾਂ ਐਂ ਲੱਗਦਾ ਗਿੱਲ ਸਾਹਿਬ ਜਿਵੇਂ ਸਰਕਾਰ ਸੁਹਿਰਦਤਾ ਦੇ ਨਾਲ ਚਲਾਈ ਨਹੀਂ ਜਾ ਰਹੀ। ਸਰਕਾਰ ਬਹੁਤ ਸਾਰੇ ਪਲੇਟਫਾਰਮ ਤੋਂ ਚੱਲ ਰਹੀ ਆ। ਉਹਦੇ 'ਚੋਂ ਹੁਣ ਜੇ ਗੱਲ ਇਹ ਸਾਹਮਣੇ ਆ ਜੇ ਕਿ ਕਿਸ ਤਰੀਕੇ ਦੇ ਨਾਲ ਅਫਸਰਸ਼ਾਹੀ ਦੀਆਂ ਬਦਲੀਆਂ ਹੋ ਰਹੀਆਂ, ਕਿਸ ਤਰੀਕੇ ਦੇ ਨਾਲ ਅਫਸਰਸ਼ਾਹੀ ਨੂੰ ਜਿਹੜਾ ਕੰਟਰੋਲ ਕੀਤਾ ਜਾ ਰਿਹਾ ਹੈ, ਉਹਦੇ 'ਚੋਂ ਬਹੁਤ ਕੁਝ ਨਿਕਲ ਸਕਦਾ ਗਾ। ਕਿਉਂਕਿ ਹੁਣ ਭਗਵੰਤ ਮਾਨ ਹੋਰੀ ਤਾਂ ਵਿਆਹ ਕਰਾਉਣ ਤੋਂ ਬਾਅਦ ਉਹ ਤਾਂ ਤਸਵੀਰਾਂ ਹੀ ਉਹਨਾਂ ਦੀਆਂ ਨਸ਼ਰ ਹੁੰਦੀਆਂ ਨੇ ਵੀ ਅੱਜ ਉਹਨਾਂ ਨੂੰ ਫਲਾਨਾ ਮਿਲਣ ਆ ਗਿਆ, ਅੱਜ ਫਲਾਨਾ ਵਧਾਈ ਦੇਣ ਆ ਗਿਆ, ਅੱਜ ਫਲਾਨਾ ਗਿਫਟ ਲੈ ਕੇ ਆ ਗਿਆ, ਅੱਜ ਮਾਨ ਸਾਹਿਬ ਫਲਾਨੇ ਥਾਂ ਚਲੇ ਗਏ। ਇਹ ਜਿਹੜੇ ਕੰਮ ਦੇਖ ਰਿਹਾ, ਇਹ ਕੰਮ ਦੇਖ ਰਿਹਾ ਰਾਘਵ ਚੱਡਾ, ਉਧਰੋਂ ਅਰਵਿੰਦ ਕੇਜਰੀਵਾਲ। ਸੋ ਇਸ ਕਰਕੇ ਸਾਰੀ ਜਿਹੜੀ ਗਿੱਲ ਸਾਹਿਬ ਏਦਾਂ ਦੀ ਟੀਮ ਆ ਗਈ, ਉਹਦੇ ਨਤੀਜੇ ਸਾਡੇ ਸਾਹਮਣੇ ਨੇ। ਸੋ ਇਹ ਤਾਂ ਹੁਣ ਭਗਵੰਤ ਮਾਨ ਨੂੰ ਦਮਖਮ ਦੇ ਨਾਲ ਬਗਾਵਤ ਕਰਨੀ ਚਾਹੀਦੀ ਆ। ਉਹ ਦਮਖਮ ਦੇ ਨਾਲ ਕਹੇ ਕਿ ਭਾਈ ਪੰਜਾਬ ਦੇ ਲੋਕਾਂ ਦੇ ਹਿੱਤ ਨੇ। ਉਧਰੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਵੀ ਗਿੱਲ ਸਾਹਿਬ ਜਿਹੜੇ ਨਵੇਂ ਲਾਏ ਨੇ ਐਡਵੋਕੇਟ ਜਨਰਲ ਵਿਨੋਦ ਘਈ, ਉਸ ਮਸਲੇ ਦੇ ਉੱਤੇ ਆਪਦੀ ਤਿੱਖੀ ਪ੍ਰਤੀਕਿਰਿਆ ਗੀ ਜਿਹੜੀ ਦਿੱਤੀ ਆ। ਉਹਨਾਂ ਨੇ ਤਾਂ ਪੰਜਾਬ ਦੇ ਰਾਜਪਾਲ ਤੋਂ ਮੰਗ ਕੀਤੀ ਆ ਕਿ ਐਡਵੋਕੇਟ ਜਨਰਲ ਘਈ ਦੀ ਨਿਯੁਕਤੀ ਰੱਦ ਕੀਤੀ ਜਾਵੇ। ਉਹ ਕਹਿੰਦੇ ਕਿ ਜਿਸ ਥਾਂ ਦੇ ਉੱਤੇ ਉਹਨੂੰ ਲਾਇਆ ਗਾ ਉਸ ਥਾਂ ਦੇ ਉੱਤੇ ਨਹੀਂ ਹੋਣਾ ਚਾਹੀਦਾ। ਉਹਨਾਂ ਨੇ ਤਾਂ ਇੱਥੋਂ ਤੱਕ ਕਿਹਾ ਗਾ ਕਿ ਐਡਵੋਕੇਟ ਜਨਰਲ ਨਿਰਪੱਖ, ਪੰਜਾਬ ਦੀਆਂ ਤਰਜੀਹਾਂ ਨੂੰ ਸਮਝਣ ਵਾਲਾ, ਖਿੱਤੇ ਦੇ ਹਿੱਤਾਂ ਦੀ ਰਖਵਾਲੀ ਕਰਨ ਵਾਲਾ ਹੋਣਾ ਚਾਹੀਦਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਐਡਵੋਕੇਟ ਜਨਰਲ ਸਿੱਖ ਹੋਣਾ ਚਾਹੀਦਾ ਕਿਉਂਕਿ ਪੰਜਾਬ ਗੁਰੂਆਂ ਦੇ ਨਾਂ ਤੇ ਵਸਦਾ ਗਾ। ਔਰ ਉਹਨਾਂ ਨੇ ਇਸ ਤਰ੍ਹਾਂ ਦੇ ਕਈ ਸਵਾਲ ਨੇ ਜਿਹੜੇ ਉਠਾਏ ਨੇ ਕਿ ਉਹ ਕਿਸ ਤਰ੍ਹਾਂ ਦੇ ਕੇਸ ਪਹਿਲਾਂ ਲੜਦੇ ਸੀ। ਜੀ, ਕੇਜਰੀਵਾਲ ਦਾ ਝੱਗਾ ਬਾਹਰ ਤੇ ਕੋਲਾਪੁਰੀ ਚੱਪਲ ਸਾਊ ਤੇ ਬਈ ਨਹੀਂ ਮੈਂ ਤਾਂ ਆਮ ਆ ਤੇ ਆਮ ਦੇ ਨਾਂ ਤੇ ਹੀ ਸਾਰਾ ਕੁਝ ਲੜਿਆ। Z+ ਸਿਕਿਉਰਿਟੀ ਜਿਹੜੀ ਉਹ ਪੰਜਾਬ ਦੀ ਲਈ ਫਿਰਦੇ ਨੇ, ਹੁਣ ਰੌਲਾ ਕੀ ਪੈ ਗਿਆ? ਤੇ ਪਹਿਲਾਂ ਜਦ 22 ਤੋਂ ਪਹਿਲਾਂ ਵੀ ਉਹ CM ਸਨ ਤੇ 22 ਤੋਂ ਪਹਿਲਾਂ ਵੀ ਪੰਜਾਬ ਆਉਂਦੇ ਰਹੇ, ਜਦ ਕੋਈ ਉਹਨਾਂ ਦੀ ਸੁਰੱਖਿਆ ਤੇ ਕੋਈ ਇਸ਼ੂ ਨਹੀਂ ਸੀ। ਹੁਣ ਇਹ ਫਿਰ ਕਿੰਨੀ ਕੁ ਸਿਕਿਉਰਿਟੀ ਹੈ ਜੀ ਪੰਜਾਬ ਨੇ ਦਿੱਤੀ ਹੋਈ ਹੈ? ਗਿੱਲ ਸਾਹਿਬ ਦੇਖੋ, ਹੁਣ ਦੇਣ ਵਾਲੇ ਵੀ ਇਹੀ ਨੇ, ਚਿੱਠੀਆਂ ਜਾਰੀ ਕਰਨ ਵਾਲੀ ਵੀ ਸਰਕਾਰ ਆ। ਉਦੋਂ ਬਾਅਦ ਇਹ ਮਸਲਾ ਇਹੋ ਜਿਹਾ ਹੁੰਦਾ,
ਸੀਕ੍ਰੇਸੀ ਦੇ ਨਾਂ ਤੇ ਕਹਿੰਦੇ ਨਹੀਂ ਅਸੀਂ ਤਾਂ ਦਿੱਤੀ ਨਹੀਂ, ਉਹਦਾ ਕੋਈ ਜਵਾਬ ਨਹੀਂ। ਫਿਰ ਹੁਣ ਦੇਖੋ ਇਸ ਵਿਸ਼ੇ 'ਚ ਇਹ ਆ, ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਇਹ ਹੈ, ਪ੍ਰਗਟ ਸਿੰਘ ਜਿਹੜੇ ਸਾਬਕਾ ਸਿੱਖਿਆ ਮੰਤਰੀ ਨੇ, ਖਿਡਾਰੀ ਹਾਕੀ ਟੀਮ ਦੇ ਕਪਤਾਨ ਰਹੇ ਨੇ, ਵਿਧਾਇਕ, ਉਹਨਾਂ ਦਾ ਕਹਿਣਾ ਇਹ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਵਾਲੀ ਸੁਰੱਖਿਆ ਦਿੱਤੀ ਹੋਈ ਆ ਔਰ Z+ ਸੁਰੱਖਿਆ ਦਿੱਤੀ ਹੋਈ ਆ। ਪਰ ਪੰਜਾਬ ਪੁਲਿਸ ਕਹਿੰਦੀ ਹੈ ਕਿ ਜਿਹੜਾ ਸਰਕੂਲਰ ਇਹ ਦਿਖਾ ਰਹੇ ਨੇ, ਜਿਹੜਾ ਸਰਕੂਲਰ ਵਾਇਰਲ ਹੋ ਰਿਹਾ ਸੋਸ਼ਲ ਮੀਡੀਆ ਦੇ ਉੱਤੇ ਔਰ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਦੇ ਵਿੱਚ, ਉਹ ਅਥੈਂਟਿਕ ਨਹੀਂ ਹੈ। ਉਹ ਕਹਿੰਦੇ ਅਸੀਂ ਤਾਂ ਦਿੱਤੀ ਨਹੀਂ ਉਹਨੂੰ Z+ ਸੁਰੱਖਿਆ। ਸੋ ਕੁੱਲ ਮਿਲਾ ਕੇ ਗੱਲ ਸਾਹਿਬ ਇਹ ਹੈਗਾ ਕਿ ਪੰਜਾਬ ਦੀ ਪੁਲਿਸ ਹੈਗੀ ਜਿਹੜੀ, ਜਦੋਂ DGP ਉਹ ਲਾਉਂਦੇ ਨੇ ਦਿੱਲੀ ਵਾਲੇ, ਜਦੋਂ ਇਸ ਗੱਲ ਦੇ ਉੱਤੇ ਉਹ ਨੇ ਕਿ ਕਿੱਥੇ ਕਿਹੜਾ ਅਫਸਰ ਲਾਉਣਾ ਗਾ, ਤਾਂ ਪੰਜਾਬ ਦੀ ਪੁਲਿਸ ਦੀ ਸੁਰੱਖਿਆ ਜ਼ਾਹਰਾ ਤੌਰ ਦੇ ਉੱਤੇ ਅਰਵਿੰਦ ਕੇਜਰੀਵਾਲ ਨੂੰ ਕਿਵੇਂ ਨਹੀਂ ਹੋਵੇਗੀ। ਇਹ ਸਵਾਲ ਬੜਾ ਅਹਿਮ ਹੈਗਾ ਔਰ ਇਹ ਸੰਭਵ ਹੈਗਾ ਕਿ ਹੋਵੇਗੀ। ਲੇਕਿਨ ਹੁਣ ਜਿਹੜਾ ਸਰਕੂਲਰ ਜਾਰੀ ਕੀਤਾ ਕਿ ਨਹੀਂ, ਇਹ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਇਹ। ਲੇਕਿਨ ਸੁਖਪਾਲ ਖਹਿਰਾ ਔਰ ਪ੍ਰਗਟ ਸਿੰਘ ਨੇ ਜਿਹੜੀ ਗੱਲ ਕੀਤੀ ਹੈ, ਉਹਨਾਂ ਨੇ ਵੀ ਅਥੈਂਟਿਕ ਢੰਗ ਦੇ ਨਾਲ ਬਾਦਲੀਲ ਹੈ ਜਿਹੜੀ ਗੱਲ ਆਪਣੀ ਰੱਖੀ ਹੈਗੀ। ਸੋ ਇੱਕ ਪਾਸੇ ਤਾਂ ਪੰਜਾਬ ਦੇ ਪਿੰਡਾਂ ਦੇ ਲੋਕਾਂ ਦੀ ਸਿਕਿਉਰਿਟੀ ਹੈ ਨਹੀਂ, ਇੱਕ ਪਾਸੇ ਤਾਂ ਕਹਿੰਦੇ ਸੀ ਗਿੱਲ ਸਾਹਿਬ ਵੀ ਸਾਨੂੰ ਤਾਂ ਸਿਕਿਉਰਿਟੀ ਦੀ ਲੋੜ ਨਹੀਂ ਹੈ। ਪਰ ਹੁਣ ਜਦੋਂ ਭਗਵੰਤ ਮਾਨ ਤੁਰਦਾ ਗਾ ਤਾਂ ਉਦੋਂ ਉਨੀਆਂ ਹੀ ਕਾਰਾਂ ਹੁੰਦੀਆਂ ਜਿੰਨੀਆਂ ਕੈਪਟਨ ਅਮਰਿੰਦਰ ਨਾਲ ਹੁੰਦੀਆਂ ਸੀ, ਉਨੀਆਂ ਹੀ ਕਾਰਾਂ ਹੁੰਦੀਆਂ ਜਿੰਨੀਆਂ ਪ੍ਰਕਾਸ਼ ਸਿੰਘ ਬਾਦਲ ਨਾਲ ਹੁੰਦੀਆਂ ਸੀ। ਜਦੋਂ ਰਾਘਵ ਚੱਡਾ ਤੁਰਦਾ ਉਹਦੇ ਨਾਲ ਉਨੇ ਹੀ ਪੁਲਿਸ ਵਾਲੇ ਹੁੰਦੇ ਨੇ ਜਿੰਨੇ ਸੁਖਬੀਰ ਬਾਦਲ ਨਾਲ ਹੁੰਦੇ ਸੀ। ਜਦੋਂ ਕੇਜਰੀਵਾਲ ਤੁਰਦਾ ਉਹਦੇ ਨਾਲ ਵੀ ਉਨੀ ਸਿਕਿਉਰਿਟੀ ਹੁੰਦੀ ਹੈ। ਸੋ ਇਹ ਜਿਹੜੀ ਸਿਕਿਉਰਿਟੀ ਦਾ ਸਵਾਲ ਹੈਗਾ, ਇਹ ਠੀਕ ਆ, ਤੁਸੀਂ ਮਤਲਬ ਸਿੱਧੂ ਮੂਸੇਵਾਲੇ ਤੋਂ ਤਾਂ ਗਨਮੈਨ ਲੈ ਕੇ ਉਦੋਂ ਬਾਅਦ ਦੇ ਵੀ ਦਿੱਤਾ ਅਖਬਾਰਾਂ ਦੇ ਵਿੱਚ ਕਿ ਦੇਖੋ ਅਸੀਂ ਸਿਕਿਉਰਿਟੀ ਘਟਾਤੀ ਫਲਾਣੇ VVIP ਦੀ, ਲੇਕਿਨ ਆਪਦੀ ਤੁਸੀਂ ਤੀਜੇ ਦਿਨ ਵਧਾ ਰਹੇ ਹੋ। ਕਿਉਂ ਖਜ਼ਾਨੇ ਦੇ ਉੱਤੇ ਬੋਝ ਪਾਇਆ? ਕਿਹੜਾ ਖਤਰਾ ਤੁਹਾਨੂੰ? ਜੀ ਗੱਲ ਸਾਹਿਬ, ਚਲੋ ਸੁਖਬੀਰ ਬਾਦਲ ਨੇ ਡਿਪਟੀ CM ਸੀ, ਰਾਘਵ ਚੱਡੇ ਕੋਲ ਤਾਂ ਕੋਈ ਅਹੁਦਾ ਹੀ ਨਹੀਂ, ਉਹ MP ਹੈ, ਇੱਕ ਸਲਾਹਕਾਰ ਬਣਾ ਕੇ ਤੇ ਨਾਲ ਦੀ ਕੋਠੀ ਉਹਨੂੰ ਹੈ ਤੇ ਉਦੋਂ ਅਗਲੀ ਕੋਠੀ ਕਹਿੰਦੇ ਬਾਲੀ ਨੂੰ ਦਿੱਤੀ ਹੋਈ ਹੈ, ਜਿਹੜਾ ਸਾਰਾ ਮੀਡੀਏ ਦਾ ਜਿਹੜਾ ਹਿਸਾਬ ਕਿਤਾਬ ਕਰਦਾ। ਜੀਰੇ ਦੇ ਵਿੱਚ ਸ਼ਰਾਬ ਦੀ ਫੈਕਟਰੀ ਦੇ ਖਿਲਾਫ ਕਿਸਾਨਾਂ ਨੇ ਧਰਨਾ ਲਾਤਾ ਜੀ। ਜੀ ਗੱਲ ਸਾਹਿਬ, ਇਹ ਬੜਾ ਅਹਿਮ ਮਸਲਾ ਹੈਗਾ। ਇਹ ਸਾਡੇ ਪੰਜਾਬ ਦੀ ਧਰਤੀ ਦੇ ਨਾਲ ਜੁੜਿਆ ਹੋਇਆ ਮਸਲਾ। ਸ਼ਰਾਬ ਫੈਕਟਰੀਆਂ ਦੇ ਵਿੱਚੋਂ ਅਜਾਈ ਬਹੁਤ ਗੰਦਾ ਪਾਣੀ ਆ ਜਿਹੜਾ ਬਾਹਰ ਨਿਕਲਦਾ। ਤੇ ਸਾਡੇ ਵੀ ਬਰਨਾਲੇ ਟਰਾਈਡੈਂਟ ਫੈਕਟਰੀ ਹੈ, ਇੱਥੇ ਵੀ ਕਿਸਾਨਾਂ ਨੇ 5 ਦਿਨ ਫੈਕਟਰੀ ਦਾ ਗੇਟ ਘੇਰੀ ਰੱਖਿਆ, ਧਰਨਾ ਲਾਈ ਰੱਖਿਆ ਔਰ ਆਸ-ਪਾਸ ਦੇ ਜਿਹੜੇ ਕਿਸਾਨ ਨੇ ਜਦੋਂ ਬੋਰ ਚਲਾਉਂਦੇ ਨੇ ਉਹਦੇ ਚੋਂ ਪਾਣੀ ਨਹੀਂ, ਜ਼ਹਿਰ ਨਿਕਲਦਾ। ਇਵੇਂ ਜਿਵੇਂ ਜੀਰਾ ਇਲਾਕੇ ਦੇ ਵਿੱਚ ਹੈ, ਇੱਕ ਧਾਰਮਿਕ ਸਥਾਨ ਦੇ ਉੱਤੇ ਗਿੱਲ ਸਾਹਿਬ 650 ਫੁੱਟ ਦੇ ਉੱਤੇ ਜਦੋਂ ਬੋਰ ਕੀਤਾ, ਥੱਲਿਓਂ ਸ਼ਰਾਬ ਨਿਕਲੇ, ਅਲਕੋਹਲ ਨਿਕਲਣ ਲੱਗ ਗਿਆ। ਔਰ ਉਦੋਂ ਬਾਅਦ ਜਦੋਂ ਲੋਕਾਂ ਨੂੰ ਪਤਾ ਲੱਗਿਆ ਵੀ ਇਹ ਤਾਂ ਨੇੜੇ ਇੱਕ ਫੈਕਟਰੀ ਹੈ ਔਰ ਉੱਥੇ ਜੀਰੇ ਦੇ ਵਿੱਚ ਫਿਰੋਜ਼ਪੁਰ ਜ਼ਿਲ੍ਹੇ 'ਚ ਮਾਲਬਰੋਜ ਮਨਸੂਰਵਾਲ ਇੱਕ ਫੈਕਟਰੀ ਹੈ ਸ਼ਰਾਬ ਦੀ, ਉਸ ਸ਼ਰਾਬ ਦੀ ਫੈਕਟਰੀ ਦੇ ਵੱਲੋਂ ਪਾਣੀ ਪਾਇਆ ਜਾਂਦਾ ਗਿੱਲ ਸਾਹਿਬ ਧਰਤੀ ਦੇ ਵਿੱਚ ਔਰ ਇੱਕ ਡਰੇਨ ਦੇ ਵਿੱਚ ਪਾਣੀ ਪਾਇਆ ਜਾਂਦਾ। ਪਹਿਲਾਂ 18 ਲੱਖ ਲੀਟਰ ਜਿਹੜਾ ਪ੍ਰਦੂਸ਼ਿਤ ਪਾਣੀ ਆ ਉਹ ਇੱਕ ਖੰਡ ਮਿੱਲ ਦੀ ਜ਼ਮੀਨ ਪਈ ਸੀ ਉੱਥੇ ਪਾਤਾ। 100 ਸਾਲ ਪੁਰਾਣੇ ਰੁੱਖ ਸੁੱਕ ਗਏ ਉੱਥੇ ਔਰ ਹੁਣ ਉੱਥੇ ਇਲਾਕੇ 'ਚ ਬਦਬੂ ਫੈਲ ਰਹੀ ਆ, ਮੁਸ਼ਕ ਫੈਲ ਰਿਹਾ, ਪਸ਼ੂ ਬਹੁਤ ਸਾਰੇ ਮਰੇ ਵੀ ਨੇ ਔਰ ਲੋਕ ਮੰਗ ਕਰ ਰਹੇ ਨੇ ਕਿ ਸ਼ਰਾਬ ਫੈਕਟਰੀ ਹੈ ਜਿਹੜੀ ਇਹ ਬੰਦ ਹੋਣੀ ਚਾਹੀਦੀ ਹੈ ਕਿਉਂਕਿ ਇਹ ਜ਼ਹਿਰਾਂ ਬਣ ਰਹੀ ਆ ਆਸ-ਪਾਸ। ਇਹਦਾ ਜ਼ਹਿਰੀਲਾ ਪਾਣੀ ਆ ਜਿਹੜਾ ਉਹ ਸ਼ੁੱਧ ਪਾਣੀ 'ਚ ਮਿਲ ਰਿਹਾ ਹੈਗਾ। ਸੋ ਇਹ ਜਿਵੇਂ ਮੱਤੇ ਵਾਲਾ ਦੇ ਜੰਗਲ ਕੋਲੇ ਇੰਡਸਟਰੀ ਲਾਉਣ ਨੂੰ ਫਿਰਦੇ ਸੀ, ਟੈਕਸਟਾਈਲ ਇੰਡਸਟਰੀ, ਉਹ ਲੋਕਾਂ ਦੇ ਵਿਰੋਧ ਕਰਕੇ ਇਹਨਾਂ ਨੂੰ ਵਾਪਸ ਲੈਣੀ ਪਈ। ਮਿੱਲਾਂ ਹੈਗੀਆਂ ਨੇ ਗਿੱਲ ਸਾਹਿਬ ਜਿਹੜੀਆਂ, ਦੇਖੋ ਜਿਹੜੀ ਤੱਕ ਪੰਜਾਬ ਆ, ਪੰਜਾਬ ਇੱਕ ਖੇਤੀ ਆਧਾਰਿਤ ਸੂਬਾ ਹੈ, ਇੱਥੇ ਖੇਤੀ ਆਧਾਰਿਤ ਸਨਅਤ ਲੱਗਣੀ ਚਾਹੀਦੀ ਆ। ਉਹ ਤਾਂ ਬੰਦ ਕਰਤੀ ਖੇਤੀ ਆਧਾਰਿਤ, ਤਾਂ ਜਿਹੜੀਆਂ ਖੰਡ ਮਿੱਲਾਂ ਲੱਗੀਆਂ ਹੋਈਆਂ ਸੀ ਉਹਨਾਂ ਤਾਂ ਬੰਦ ਕਰਤੀਆਂ ਖੰਡ ਮਿੱਲਾਂ ਤਾਂ, ਔਰ ਲਿਆ ਕੇ ਕਿਤੇ ਸ਼ਰਾਬ ਦੀ ਫੈਕਟਰੀ ਲਾਤੀ, ਕਿਤੇ ਤੌਲੀਏ ਬਣਾਉਣ ਦੀ ਲਾਤੀ, ਕਿਤੇ ਕਾਹਦੀ ਲਾਤੀ। ਉਹ ਪੰਜਾਬ ਨੂੰ ਜ਼ਹਿਰਾਂ ਬਣਾਈ ਜਾਂਦੀਆਂ ਨੇ। ਸੋ ਇਸ ਕਰਕੇ ਇਹ ਵਿਕਾਸ, ਜੀ ਬਹੁਤ ਸਾਰੇ ਲੋਕ ਕਹਿੰਦੇ ਵੀ ਦੇਖੋ ਇੰਡਸਟਰੀ ਨਹੀਂ ਹੋਊ ਤਾਂ ਵਿਕਾਸ ਕਿਵੇਂ ਹੋਊਗਾ। ਪੰਜਾਬ ਖੇਤੀ ਆਧਾਰਿਤ ਸੂਬਾ, ਇੱਥੇ ਖੰਡ ਮਿੱਲਾਂ ਲੱਗਣ, ਇੱਥੇ ਕੋਈ ਮਤਲਬ ਤੇਲ ਕੱਢਣ ਵਾਲੀਆਂ, ਕੋਈ ਪੁਦੀਨੇ ਦਾ ਤੇਲ, ਸਰੋਂ ਦਾ ਤੇਲ, ਕੋਈ ਤੇਲ ਕੱਢਣ ਵਾਲੀਆਂ, ਸੂਰਜਮੁਖੀ ਦਾ, ਇੱਦਾਂ ਦੀ ਕੋਈ ਇੰਡਸਟਰੀ ਲੱਗੇ ਜਿਹੜੀ ਖੇਤੀ ਆਧਾਰਿਤ ਹੋਵੇ ਪਰ ਪ੍ਰਦੂਸ਼ਣ ਫੈਲਾਉਣ ਵਾਲੀ ਨਾ ਲੱਗੇ। ਜੀ ਸ਼ਰਾਬ ਦੀ ਉਹ ਗੱਲ ਕਰ ਲਈ ਹੈ, ਗੁਜਰਾਤ ਡਰਾਈ ਸਟੇਟ ਆ ਤੇ ਉੱਥੇ ਸ਼ਰਾਬ ਪੀ ਬੰਦੇ ਮਰੀ ਜਾਂਦੇ ਆ ਜੀ। ਕਿੱਥੋਂ ਜਾਂਦੀ ਹੈ ਸ਼ਰਾਬ ਉੱਥੇ? ਜੀ ਗਿੱਲ ਸਾਹਿਬ, ਇਹ ਅਸਲ ਦੇ ਵਿੱਚ ਇਹ ਵੀ ਇੱਕ ਮਸਲਾ ਹੈਗਾ। ਮਤਲਬ ਬਹੁਤ ਸਾਰੇ ਸੂਬੇ ਦੇਖੋ ਕਹਿੰਦੇ ਨੇ, ਬਿਹਾਰ ਦੇ ਵਿੱਚ ਵੀ ਆਈਆਂ ਵੀ ਇੱਥੇ ਤਾਂ ਜੀ ਦੇਖੋ ਡਰਾਈ ਸਟੇਟ ਹੈ, ਸਾਡੇ ਤਾਂ ਸ਼ਰਾਬ ਦੇ ਉੱਤੇ ਪਾਬੰਦੀ ਆ, ਸਰਕਾਰਾਂ ਨੇ ਵੋਟਾਂ ਲੈ ਲਈਆਂ। ਜਦੋਂ ਪਾਬੰਦੀ ਹੁੰਦੀ ਹੈ ਨਾ, ਉਦੋਂ ਗਿੱਲ ਸਾਹਿਬ
ਉਹ ਚੀਜ਼ ਆ ਜਿਹੜੀ ਉਹ ਨਜਾਇਜ਼ ਵਿਕਣ ਲੱਗ ਜਾਂਦੀ ਆ। ਬਹੁਤ ਸਾਰੇ ਲੋਕ ਫਿਰ ਨਕਲੀ ਦੇ ਰੂਪ ਦੇ ਵਿੱਚ ਵੇਚਣੀ ਸ਼ੁਰੂ ਕਰਦੇ ਨੇ। ਅਸਲ 'ਚ ਇਹ ਵੀ ਹੁੰਦਾ ਵੀ ਜਦੋਂ ਸਖਤੀ ਹੋ ਜਾਂਦੀ ਆ ਉਦੋਂ ਉਹ ਕੁਛ ਕੁ ਹੱਥਾਂ 'ਚ ਆ ਜਾਂਦੀ ਹੈ ਚੀਜ਼, ਫਿਰ ਨਕਲੀ ਵੀ ਚੱਲਦੀ ਆ। ਹੁਣ ਜੇ ਮੈਂ ਤੁਹਾਨੂੰ ਦੱਸਾਂ ਵੀ ਪੰਜਾਬ ਦੇ ਵਿੱਚ ਜਦੋਂ ਸਖਤੀ ਕੀਤੀ ਭੁੱਕੀ ਫੀਮ ਦੇ ਉੱਤੇ ਵੀ, ਭੁੱਕੀ ਫੀਮ ਹੁਣ ਜਿਹਨੇ ਖਾਣੀ ਆ ਉਹਨੇ ਤਾਂ ਖਾਣੀ ਹੋਈ ਆ, ਔਰ ਉਹ ਮਹਿੰਗੀ ਹੋ ਗਈ। ਮਹਿੰਗੀ ਹੋਣ ਦੇ ਨਾਲ ਉਸ ਤੋਂ ਬਾਅਦ ਗਿੱਲ ਸਾਹਿਬ ਹੁਣ ਉਹ ਹੋਰ ਹੀ ਚੀਜ਼ਾਂ ਖਵਾਈ ਜਾਂਦੇ ਨੇ ਵੀ ਆਹ ਲੈ ਚੁੱਪ ਚਪੀਤੇ। ਸੋ ਅਸਲ ਦੇ ਵਿੱਚ ਪਾਬੰਦੀ ਆ ਜਿਹੜੀ ਚੀਜ਼ਾਂ ਦੇ ਉੱਤੇ, ਇਹਦੇ ਨਾਲ ਚੀਜ਼ਾਂ ਘਟਦੀਆਂ ਨਹੀਂ ਬਲਕਿ ਲੋਕਾਂ ਨੂੰ ਜ਼ਹਿਰਾਂ ਮਿਲਣ ਲੱਗ ਜਾਂਦੀਆਂ। ਗੁਜਰਾਤ ਦੇ ਵਿੱਚ ਇਹੀ ਹੋਇਆ, 40 ਦੇ ਲਗਭਗ ਮੌਤਾਂ ਹੋ ਚੁੱਕੀਆਂ ਨੇ। ਘਰ ਦੀ ਕੱਢੀ ਸ਼ਰਾਬ ਸੀ ਜੀ ਇਹ, ਔਰ ਸ਼ਰਾਬ ਪੀ ਕੇ ਲੋਕ ਆ ਗਏ ਜਿਹੜੇ ਮਰ ਰਹੇ ਆ। ਦਰਅਸਲ ਇਹ ਗਿੱਲ ਸਾਹਿਬ ਕਾਰਨ ਕੀ ਆ? ਕਾਰਨ ਇਹ ਆ ਵੀ ਜਿਵੇਂ ਆਪਾਂ ਘਰ ਦੀ ਸ਼ਰਾਬ ਕੱਢਦੇ ਆ, ਪਿੰਡਾਂ ਦੇ ਵਿੱਚ ਆਮ ਕੱਢੀ ਜਾਂਦੀ ਆ, ਉੱਥੇ ਕੀ ਆ ਜਦੋਂ ਵੇਚਣ ਵਾਲੀ ਬਣਾਉਂਦੇ ਨੇ ਉਹਨੂੰ ਵੱਧ ਜਿਹੜਾ ਗਾ ਉਹ ਨਸ਼ੇ ਵਾਲੀ ਬਣਾਉਣ ਦੇ ਲਈ ਉਹ 'ਚ ਆਕਸੀਟੋਸਿਨ ਮਿਲਾਇਆ ਜਾਂਦਾ ਹੈ। ਇਹ ਇੱਕ ਆਕਸੀਟੋਸਿਨ ਆ ਜਿਹੜਾ ਤਰਲ ਪਦਾਰਥ ਆ, ਉਹਨੂੰ ਜਦੋਂ ਘਰ ਦੀ ਸ਼ਰਾਬ ਦੇ ਵਿੱਚ ਮਿਲਾ ਦਿੰਦੇ ਆ ਤਾਂ ਜਿਵੇਂ ਕਹਿੰਦੇ ਪਹਿਲੇ ਤੋੜ ਵਾਲੀ, ਉਹ ਸਾਰੀ ਪਹਿਲੇ ਤੋੜ ਵਾਲੀ ਤੋਂ ਵੀ ਵੱਧ ਜਿਹੜੀ ਹੈਗੀ ਉਹ ਨਸ਼ੇ ਵਾਲੀ ਬਣ ਜਾਂਦੀ ਆ। ਔਰ ਆਕਸੀਟੋਸਿਨ ਬਾਰੇ ਕਿਹਾ ਜਾਂਦਾ ਕਿ ਆਕਸੀਟੋਸਿਨ ਦੇ ਨਾਲ ਇੱਕ ਤਾਂ ਨਪੁੰਸਕਤਾ ਵੱਧਦੀ ਆ, ਇੱਕ ਦਿਮਾਗੀ ਪ੍ਰਣਾਲੀ ਆ ਜਿਹੜੀ ਉਹ ਖਤਮ ਹੋ ਜਾਂਦੀ ਆ, ਅੱਖਾਂ ਦੀ ਜਿਹੜੀ ਨਿਗਾਹ ਉਹ ਵੀ ਚਲੀ ਜਾਂਦੀ ਆ, ਕਈ ਵਾਰ ਪੇਟ 'ਚ ਜਲਨ ਖੁਜਲੀ ਇਹ ਸਾਰਾ ਕੁਝ ਹੁੰਦਾ ਹੈ। ਔਰ ਉੱਥੇ ਇਹੀ ਹੋਇਆਗਾ, ਘਰ ਦੀ ਕੱਢੀ ਸ਼ਰਾਬ ਦੇ ਵਿੱਚ ਆਕਸੀਟੋਸਿਨ ਮਿਲਾ ਦਿੰਦੇ ਨੇ, ਕੋਈ ਯੂਰੀਆ ਮਿਲਾ ਦਿੰਦੇ ਨੇ, ਔਰ ਉਹ ਮਿਲਾਉਣ ਨਾਲ ਉਹ ਮਿਥਾਈਲ ਅਲਕੋਹਲ ਬਣ ਜਾਂਦਾ ਹੈ। ਮਿਥਾਈਲ ਅਲਕੋਹਲ ਬਣਨ ਦੇ ਨਾਲ ਸਿੱਧੀ ਜ਼ਹਿਰ ਬਣ ਜਾਂਦੀ ਆ ਔਰ ਉਹਦੇ ਨਾਲ ਮੌਤਾਂ ਹੁੰਦੀਆਂ। ਪੰਜਾਬ ਦੇ ਵਿੱਚ ਵੀ ਹੋਈਆਂ ਸੀ ਇਹ ਪਿੱਛੇ ਜੇ, ਜਦੋਂ ਪੰਜਾਬ 'ਚ ਕਹਿੰਦੇ ਜ਼ਹਿਰੀਲੀ ਸ਼ਰਾਬ ਦੇ ਨਾਲ, ਇਹ ਬਿਹਾਰ 'ਚ ਵੀ ਹੋਈਆਂ ਸੀ, ਇਹ ਗੁਜਰਾਤ 'ਚ ਵੀ ਹੋ ਰਹੀਆਂ, ਇਹ ਵੱਖ-ਵੱਖ ਸੂਬਿਆਂ ਦੇ ਵਿੱਚ ਹੋ ਰਹੀਆਂ। ਇਹ ਮਿਥੇਨੋਲ ਜ਼ਹਿਰੀਲੀ ਚੀਜ਼ ਬਣ ਜਾਂਦੀ ਆ ਔਰ ਉਹਦੇ ਨਾਲ ਮੌਤਾਂ ਹੁੰਦੀਆਂ ਨੇ। ਸੋ ਸਰਕਾਰ ਨੂੰ ਚਾਹੀਦਾ ਤਾਂ ਇਹੀ ਹੈ ਜੀ ਕਿ ਸਰਕਾਰ ਲੋਕਾਂ ਨੂੰ ਮਤਲਬ ਜਦੋਂ ਨਹੀਂ ਲੋਕ ਪੀਣੋਂ ਹਟਦੇ, ਘੱਟੋ ਘੱਟ ਉਹਦਾ ਕੋਈ ਪ੍ਰੋਵੀਜ਼ਨ ਬਣਾਵੇ। ਇਸ ਤਰੀਕੇ ਦੇ ਨਾਲ ਤਾਂ ਮੌਤਾਂ ਹੋਣਗੀਆਂ ਜੀ। ਆਖਰੀ ਖਬਰ ਦਿਓ, ਸੰਗਰੂਰ ਜੇਲ੍ਹ 'ਚ ਡੋਪ ਟੈਸਟ ਹੋਇਆ ਜੀ ਕੈਦੀਆਂ ਦਾ। ਜੀ ਗਿੱਲ ਸਾਹਿਬ, ਹੁਣ ਇਹਨਾਂ ਨੇ ਮਤਲਬ ਕਰ ਦਿੱਤਾ ਗਾ ਕਿ ਜੇਲ੍ਹਾਂ ਦੇ ਵਿੱਚ ਡੋਪ ਟੈਸਟ ਹੋਣ। ਸੋ ਜੇਲ੍ਹਾਂ ਦੇ ਵਿੱਚ ਡੋਪ ਟੈਸਟ ਹੋਏ, ਸੰਗਰੂਰ ਜੇਲ੍ਹ 'ਚ ਡੋਪ ਟੈਸਟ ਹੋਇਆ। 966 ਕੈਦੀ ਨੇ ਜੀ, ਔਰ 966 ਕੈਦੀਆਂ ਦਾ ਜਦੋਂ ਡੋਪ ਟੈਸਟ ਹੋਇਆ 340 ਕੈਦੀ ਡੋਪ ਪੋਜ਼ਿਟਿਵ ਪਾਏ ਗਏ। ਜਾਣੀ ਕਿ ਤੀਜਾ ਹਿੱਸਾ ਕੈਦੀ ਆ ਜਿਹੜੇ ਉਹ ਪੋਜ਼ਿਟਿਵ ਪਾਏ ਗਏ। ਜਾਣੀ ਕਿ ਜੇਲ੍ਹ ਦਾ ਹਰ ਤੀਜਾ ਕੈਦੀ ਹੈਗਾ ਜਿਹੜਾ ਉਹ ਨਸ਼ੇ ਦਾ ਆਦੀ ਹੈਗਾ। ਹੁਣ ਉਹ ਨਸ਼ੇ ਕਿੱਥੋਂ ਆਉਂਦੇ ਨੇ, ਕਿਵੇਂ ਕਿੱਥੋਂ ਪਹੁੰਚਦੇ ਨੇ, ਇਹ ਸਵਾਲ ਹੈਗਾ ਜਿਹੜਾ ਉਹ ਸਵਾਲ ਸਭ ਨੂੰ ਪਤਾ ਹੈਗਾ ਕਿ ਜੇਲ੍ਹਾਂ ਨੇ ਜਿਹੜੀਆਂ, ਜਦੋਂ ਲਾਰੈਂਸ ਬਿਸ਼ਨੋਈ ਵਰਗੇ ਜੇਲ੍ਹਾਂ 'ਚ ਬੈਠੇ ਐਂਡਰਾਇਡ ਦੇ ਸੈੱਟ ਲੈ ਕੇ ਕੈਨੇਡਾ ਤੱਕ ਗੱਲਾਂ ਮਾਰਦੇ ਨੇ ਕੌਣ ਚੱਕਣਾ ਹੈ, ਕਿਤੋਂ ਫਰੌਤੀ ਲੈਣੀ ਹੈ, ਜਦੋਂ ਜੇਲ੍ਹਾਂ 'ਚ ਬਹਿ ਕੇ ਸਾਰਾ ਕੁਝ ਹੁੰਦਾ ਹੈਗਾ ਤਾਂ ਉਦੋਂ ਸਥਿਤੀ ਪਤਾ ਲੱਗਦੀ ਹੈ ਕਿ ਜੇਲ੍ਹਾਂ ਤਾਂ ਅੱਡੇ ਬਣੀਆਂ ਹੋਈਆਂ ਨੇ ਨਸ਼ਾ ਵੇਚਣ ਦੇ, ਔਰ ਉੱਥੇ ਨਸ਼ਾ ਤਾਂ ਸੇਫ ਸਾਈਡ ਨੇ, ਸਾਰਾ ਕੁਝ ਸੇਫ ਚੱਲਦਾ। ਸੋ ਇਹ ਜਿਹੜਾ ਸੰਗਰੂਰ ਜੇਲ੍ਹ ਦਾ ਗਿੱਲ ਸਾਹਿਬ ਕੈਦੀਆਂ ਦਾ ਡੋਪ ਕੀਤਾ ਗਿਆ ਉਹ 'ਚੋਂ ਸਾਰੀ ਗੱਲ ਸਾਹਮਣੇ ਆ ਗਈ। ਇਹ ਤੋਂ ਪਹਿਲਾਂ ਅੰਮ੍ਰਿਤਸਰ ਸਾਹਿਬ ਦੀ ਜੇਲ੍ਹ ਦੇ ਵਿੱਚ ਵੀ 1900 ਕੈਦੀਆਂ ਦਾ ਡੋਪ ਟੈਸਟ ਕੀਤਾ ਗਿਆ ਸੀ। 1900 'ਚੋਂ 900 ਕੈਦੀ ਨਸ਼ਾ ਕਰਨ ਦੇ ਆਦੀ ਪਾਏ ਗਏ ਸੀਗੇ, ਔਰ ਜੇਲ੍ਹ 'ਚ 3600 ਕੈਦੀ ਉੱਥੇ ਸਜ਼ਾ ਭੁਗਤ ਰਹੇ ਨੇ, ਔਰ ਉਹਦੇ 'ਚੋਂ ਟੈਸਟ ਦੀ ਰਿਪੋਰਟ ਆ ਗਈ ਜਿਹੜੀ ਤਿਆਰ ਕੀਤੀ ਗਈ ਸੀਗੀ। ਤਾਂ ਇਹਦੇ ਜਿਹੜਾ ਸੰਗਰੂਰ ਜੇਲ੍ਹ ਦੇ ਵਿੱਚੋਂ ਸਥਿਤੀ ਸਾਹਮਣੇ ਆਈ ਹੈ ਕਿ 966 ਕੈਦੀਆਂ 'ਚੋਂ 340 ਦਾ ਡੋਪ ਪੋਜ਼ਿਟਿਵ ਆਇਆ। ਉਹ 'ਚ ਹੁਣ ਜੇਲ੍ਹ ਦੇ ਮੂਹਰੇ ਤਾਂ ਲਿਖਿਆ ਹੁੰਦਾ ਸੁਧਾਰ ਕਰ, ਪਰ ਕੀ ਉਹ ਸੱਚਮੁੱਚ ਸੁਧਾਰ ਕਰ ਨੇ? ਸਰਕਾਰ ਇੱਕ ਵਾਰ ਇਸ ਚੀਜ਼ ਦੇ ਉੱਤੇ ਜ਼ਰੂਰ ਗੌਰ ਕਰੇ। ਅਸਲ 'ਚ ਉਹ ਵਿਗਾੜ ਕਰ ਨੇ। ਆ ਜਿੰਨੇ ਗੈਂਗਸਟਰ ਨੇ ਮਾਵਾਂ ਦੇ ਪੁੱਤਾਂ ਨੂੰ ਪੁੱਛ ਕੇ ਵੇਖੋ, ਉਹ ਸਾਰੇ ਅਸਲ ਦੇ ਵਿੱਚ ਕੋਈ ਛੋਟੇ ਮੋਟੇ ਕ੍ਰਾਈਮ 'ਚ ਜੇਲ੍ਹ 'ਚ ਗਏ ਸੀ, ਜੇਲ੍ਹ 'ਚੋਂ ਜਦੋਂ ਬਾਹਰ ਆਏ ਤਾਂ ਉਹ ਗੈਂਗਸਟਰ ਬਣ ਕੇ ਨਿਕਲੇ ਨੇ। ਤਾਂ ਜੇਲ੍ਹਾਂ ਦੀ ਪ੍ਰਬੰਧ, ਜੇਲ੍ਹਾਂ ਦੇ ਵਿੱਚ ਕਿਵੇਂ ਜੇਲ੍ਹ ਸੁਪਰਡੈਂਟ ਲੱਗਦੇ ਨੇ, ਕਿਵੇਂ ਉੱਥੇ ਮਤਲਬ ਜਿਹੜਾ ਜੇਲ੍ਹ ਦਾ ਸਟਾਫ ਆ ਉਹ ਪੈਸੇ ਲੈ ਕੇ ਸਾਰਾ ਕੰਮ ਕਰਾਉਂਦਾ ਗਾ, ਉਹ ਚੀਜ਼ਾਂ ਸਭ ਦੇ ਸਾਹਮਣੇ ਆ ਰਹੀਆਂ ਨੇ ਹੁਣ ਜੀ। ਲਓ ਜੀ, ਕੱਲ੍ਹ ਨੂੰ ਫੇਰ 10:20 ਤੇ ਸਾਂਝ ਪਵੇਗੀ। ਆਪਣਾ ਖਿਆਲ ਰੱਖਿਓ। ਧੰਨਵਾਦ ਬਹੁਤ ਬਹੁਤ। ਸ਼ੁਕਰੀਆ ਜੀ ਗਿੱਲ ਸਾਹਿਬ, ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ। ਸਰ ਨਵਕਿਨ ਸਿੰਘ ਪੱਤੀ ਸੇਖਵਾਂ ਬਰਨਾਲਿਓਂ ਗੱਲਬਾਤ ਕਰ ਰਹੇ ਸੀ। ਅੱਛਾ, ਜਿਹੜੀ ਅੱਜ ਮੈਂ ਹੁਣ 5-4 ਮਿੰਟ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਉਹ ਇਹ ਹੈ ਬਈ ਸਰੀ ਦੀ ਮਿਊਨਸਿਪਲ ਇਲੈਕਸ਼ਨ ਦੇ ਵਿੱਚ ਇੱਕ ਗੱਲ ਬੜੀ ਉੱਭਰ ਕੇ ਮੁੜ ਕੇ ਆ ਰਹੀ ਹੈ। 2 ਮੇਅਰ ਦੇ ਕੈਂਡੀਡੇਟ ਨੇ ਸਾਡੇ, ਇੱਕ ਸੁਖ ਧਾਲੀਵਾਲ ਹੈ, ਇੱਕ ਜਿੰਨੀ ਸਿਮਜ਼ ਹੈ, ਜਿਹੜੇ MP ਤੇ MLA ਨੇ।
ਜਿਨੀ ਸਿੰਮਜ਼ ਉਹਨਾਂ ਨੇ ਲੀਵ ਆਫ ਐਬਸੈਂਸ ਹਲੇ ਅਫੀਸ਼ੀਅਲ ਕੈਂਪੇਨ ਵੀ ਨਹੀਂ ਸ਼ੁਰੂ ਹੋਈ, ਹੁਣ ਤੋਂ ਹੀ ਲੈ ਲਈ ਕਿ ਮੈਂ ਕੋਈ ਤਨਖਾਹ ਨਹੀਂ ਲੈਣੀ, ਮੈਂ ਬਿਨਾਂ ਤਨਖਾਹ ਤੋਂ ਕੰਮ ਕਰਾਂਗੀ। ਅਤੇ ਉਹ MLA ਹੈਗੇ ਨੇ ਹਲੇ, ਪਰ ਲੀਵ ਆਫ ਐਬਸੈਂਸ ਉਹਨਾਂ ਨੇ ਲਈ ਹੈ। ਸੋ ਸਾਡੇ 'ਤੇ ਉਹਦਾ ਕੋਈ ਬਰਡਨ ਨਹੀਂ। ਸੁਖ ਧਾਲੀਵਾਲ ਉਹਨਾਂ ਨੇ ਲੀਵ ਆਫ ਐਬਸੈਂਸ ਲਈ ਹੈ ਜਾਂ ਨਹੀਂ, ਹਾਲੇ ਤੱਕ ਕਨਫਰਮ ਨਹੀਂ। ਹੁਣ ਇਹ ਭਾਈਚਾਰੇ ਦੇ ਵਿੱਚੋਂ ਜਿਹੜੇ ਨੇ ਦੋ ਕੈਂਡੀਡੇਟ ਨੇ, ਅਤੇ ਭਾਈਚਾਰੇ ਦੇ ਵਿੱਚ ਮੀਡੀਆ ਨੇ ਬੜੇ ਨਸ਼ਤਰ ਤਿੱਖੇ ਕੀਤੇ ਹੋਏ ਨੇ ਇਹਨਾਂ ਨਾਲ। ਸ਼ਾਰਪਨਿੰਗ ਹੋ ਰਹੀ ਹੈ, ਕਮਿਊਨਿਟੀ 'ਚ ਗੱਲ ਚੱਲ ਰਹੀ ਹੈ। ਇਹੀ ਮੀਡੀਆ ਜਦ ਪੀਟਰ ਫਾਸਬੈਂਡਰ ਲੈਂਗਲੀ ਦਾ ਮੇਅਰ ਬਣ ਕੇ MLA ਵੀ ਬਣ ਜਾਂਦਾ ਹੈ ਤਾਂ 6 ਮਹੀਨੇ ਤੱਕ ਮੇਅਰ ਤੋਂ ਰਿਜ਼ਾਈਨ ਨਹੀਂ ਦਿੰਦਾ। ਇਹ ਮੀਡੀਆ ਉਹਨਾਂ ਨੂੰ ਸਵਾਲ ਨਹੀਂ ਪੁੱਛਦਾ ਕਦੇ ਵੀ ਭਾਈ ਤੂੰ 2 ਚੈੱਕ ਲਈ ਜਾਂਦਾ ਹੈ। ਸਿਟੀ ਕੌਂਸਲ ਦੇ ਵਿੱਚੋਂ ਮਾਰਵਨ ਹੰਟ 6 ਮਹੀਨੇ ਕੌਂਸਲਰ ਤੋਂ ਅਸਤੀਫਾ ਨਹੀਂ ਦਿੰਦਾ MLA ਬਣ ਕੇ, ਕਦੇ ਨਹੀਂ ਸਵਾਲ ਪੁੱਛਿਆ ਜਾਂਦਾ। ਉਸ ਤੋਂ ਬਾਅਦ ਬਰੂਸ ਬੌਮੈਨ ਨੇ ਐਬਸਫੋਰਡ ਦੇ ਕੌਂਸਲਰ ਬਣ ਕੇ MLA ਬਣ ਗਏ, ਕੌਂਸਲਰ ਤੋਂ ਅਸਤੀਫਾ ਉਹਨਾਂ ਨੇ ਮਹੀਨਾ 1.5 ਮਹੀਨਾ ਨਹੀਂ ਦਿੱਤਾ ਸ਼ਾਇਦ। ਨਨੈਮੋ ਦੇ ਵਿੱਚ ਨਨੈਮੋ ਦਾ ਮੇਅਰ ਲਿਓਨਾਰਡ ਕ੍ਰੌਕ ਜਿਹੜੇ ਬਣੇ, ਸਿਟਿੰਗ MLA ਸੀ, ਕਾਕਸ ਚੇਅਰ ਸੀ, ਮੇਅਰ ਲਈ ਨਨੈਮੋ 'ਚ ਰਨ ਕੀਤਾ, MLA ਵੀ ਰਹੇ ਅਤੇ ਅਕਤੂਬਰ 'ਚ ਜਦ ਇਲੈਕਟ ਹੋਏ ਤਾਂ ਮਹੀਨੇ ਬਾਅਦ ਉਹਨਾਂ ਨੇ ਅਸਤੀਫਾ ਦਿੱਤਾ। ਇਹ ਫਿਰ ਸਾਨੂੰ ਇਹ ਡਿਸਕ੍ਰਿਮੀਨੇਸ਼ਨ ਦਾ ਅਸੀਂ ਬੜਾ ਰੌਲਾ ਪਾਉਂਦੇ, ਸਾਡੇ ਨਾਲ ਧੱਕਾ ਜੀ ਰੰਗ ਦੇ ਨਾਲ। ਕੀ ਅਸੀਂ ਆਪਣੇ ਰੰਗਦਾਰ ਇਹਨਾਂ ਕੈਂਡੀਡੇਟਸ ਦੇ ਬਾਰੇ ਸਾਡੀ ਕੀ ਪਹੁੰਚ ਹੈ? ਕੀ ਪੀਟਰ ਫਾਸਬੈਂਡਰ ਦਾ ਨਾਂ ਜਦ ਇਹਨਾਂ ਦਾ ਲਿਆ ਜਾਂਦਾ ਵੀ ਉਹ 6 ਮਹੀਨੇ ਨਾਲ ਹੀ ਮੇਅਰ ਬਣਿਆ ਰਿਹਾ, ਮੇਅਰ, ਕੌਂਸਲਰ ਨਹੀਂ, ਮੇਅਰ। ਕੀ ਬਰੂਸ ਬੌਮੈਨ ਦਾ ਕਦੇ ਕਿਹਾ ਜਾਂਦਾ, ਮਾਰਵਨ ਹੰਟ ਦਾ ਕਿਹਾ ਜਾਂਦਾ ਵੀ 6 ਮਹੀਨੇ ਉਹ ਕਹਿੰਦਾ ਮੈਂ ਕਿਉਂ ਕੌਂਸਲ ਦੀ ਨੌਕਰੀ ਛੱਡਾਂ ਬਈ, ਮੈਂ MLA ਵੀ ਰਹੂੰ, ਮੈਂ ਜਿਹੜਾ ਉਹ ਕੌਂਸਲਰ ਵੀ ਰਹੂੰ। ਡਿਸਕ੍ਰਿਮੀਨੇਸ਼ਨ ਦੀ ਗੱਲ ਅਸੀਂ ਬਹੁਤ ਕਰਦੇ ਹਾਂ। ਕੀ ਇਹ ਸਵਾਲ ਜਾਇਜ਼ ਨਹੀਂ ਹੈ ਬਈ ਸਾਡਾ ਹੀ ਮੀਡੀਆ, ਮੇਨ ਸਟਰੀਮ ਦੇ ਮੀਡੀਆ 'ਚੋਂ ਇਹ ਗੱਲ ਨਹੀਂ ਹਾਲੇ ਤੱਕ ਆਈ ਬਈ ਦੋਨਾਂ ਨੂੰ ਇਹ ਪੁੱਛਿਆ ਜਾਵੇ ਤੁਸੀਂ ਰਿਜ਼ਾਈਨ ਨਹੀਂ ਕੀਤਾ ਜਾਂ ਕੀ ਨਹੀਂ ਕੀਤਾ? ਕਿਉਂਕਿ ਲੋਕਤੰਤਰ ਦੇ ਥੱਲੇ, ਕਾਨੂੰਨ ਦੇ ਥੱਲੇ ਰਹਿ ਕੇ ਜੇ ਕਾਨੂੰਨ ਉਹਨਾਂ ਨੂੰ ਅਲਾਓ ਕਰਦਾ ਹੈ ਤਾਂ ਉਹ ਆਪਣਾ ਚਾਂਸ ਲੈਣਾ ਚਾਹੁੰਦੇ ਨੇ। ਬਾਕੀ ਨਿੱਜੀ ਤੌਰ 'ਤੇ ਐਥੀਕਲੀ ਜਿਹੜੀਆਂ ਗੱਲਾਂ ਨੇ ਉਹ ਤੇਰੀਆਂ, ਸਾਡੀਆਂ, ਮੇਰੀਆਂ, ਤੁਹਾਡੀਆਂ ਗੱਲਾਂ ਨੇ ਜਿਹਨੂੰ ਅਸੀਂ ਬਹਿ ਕੇ ਗੱਲ ਕੀਤੀ ਜਾ ਸਕਦੀ ਹੈ। ਔਰ ਇਸ ਤੋਂ ਵੱਡਾ ਗੁਨਾਹ ਇਹ ਹੁੰਦਾ ਹੈ ਕਿ ਕੋਈ ਮੈਂਡੇਟ ਲੈ ਕੇ ਕੌਂਸਲਰ ਬਣ ਕੇ ਉਸ ਮੈਂਡੇਟ ਤੋਂ ਪਿੱਠ ਕਰ ਲੈਣੀ, ਉਹ ਸਭ ਤੋਂ ਵੱਡਾ ਵਿਸਾਘਾਤ ਹੈ ਲੋਕਾਂ ਦੀਆਂ ਵੋਟਾਂ ਦੇ ਨਾਲ, ਜਿਹੜਾ ਕਿ ਪਿਛਲੀ ਮੇਅਰ ਦੀ ਇਲੈਕਸ਼ਨ 'ਚ, ਕੌਂਸਲਰ ਦੀ ਇਲੈਕਸ਼ਨ ਦੇ ਵਿੱਚ ਸਰੀ 'ਚ ਹੋਇਆ। ਜਿਹੜੀਆਂ ਮੁੱਦਿਆਂ 'ਤੇ ਚੋਣਾਂ ਲੜੀਆਂ ਗਈਆਂ, ਉਹਨਾਂ ਮੁੱਦਿਆਂ ਤੋਂ ਪਿੱਠ ਕਰ ਲੈਣੀ ਅਤੇ ਹੁਣ ਦੁਬਾਰਾ ਫੇਰ ਮੇਅਰ ਅਤੇ ਕੌਂਸਲਰ ਦੀਆਂ ਚੋਣਾਂ ਲੜਨੀਆਂ, ਕੀ ਇਹ ਐਕਸੈਪਟੇਬਲ ਹੈ? ਸਿਟੀ ਦੇ ਇੰਪਲਾਈਆਂ ਵੱਲੋਂ, ਵਰਦੀਆਂ ਵਾਲੇ ਨੌਕਰਾਂ ਵੱਲੋਂ ਸਿੱਧੇ ਤਰੀਕੇ ਨਾਲ ਕੌਂਸਲ ਦੀ ਇਲੈਕਸ਼ਨ ਦੇ ਵਿੱਚ ਹਿੱਸਾ ਪਾਉਣਾ ਹੈ, ਕੀ ਇਹ ਐਕਸੈਪਟੇਬਲ ਹੈ? ਇਹ ਜਿਹੜੀ ਨਾ ਗੱਲ ਚੱਲੂ, ਜ਼ਰੂਰ ਚੱਲੇ, ਕਮਿਊਨਿਟੀ ਇਸ 'ਤੇ ਐਕਟ ਕਰੇ, ਪਰ ਸੇਮ ਟੋਕਨ 'ਤੇ ਅਸੀਂ, ਸਾਡਾ ਮੀਡੀਆ ਸਾਡਿਆਂ ਨੂੰ ਕਿਉਂ ਚਿੰਬੜਦਾ ਹੈ? ਜਾਂ ਦੂਜੇ ਆਉਂਦੇ ਨੇ ਕਦੇ ਸਵਾਲ ਪੁੱਛਿਆ ਅਸੀਂ? ਉਹ ਤਾਂ ਸਾਡੇ ਪਿਆਰੇ ਨੇ ਬਿਲਕੁਲ, ਅਤੇ ਉਹ ਕਰਦੇ ਨੇ, ਦਫ਼ਤਰਾਂ 'ਚ ਸਾਨੂੰ ਸੱਦਦੇ ਹੈ, ਚੈਰਿਟੀਆਂ ਦੇ ਚੈੱਕ ਮਿਲਦੇ ਆ, ਅਤੇ ਉਹਨਾਂ ਨਾਲ ਸਾਡਾ ਕੋਈ ਰੌਲਾ ਨਹੀਂ ਹੈ। 6 ਮਹੀਨੇ ਫਾਸਬੈਂਡਰ ਹੋਣੀ ਨਾਲ ਮੇਅਰ ਵੀ ਰਹੇ ਅਤੇ MLA ਵੀ ਰਹੇ। ਸੌਫਟ ਬੋਲਣ ਵਾਲੇ, ਸਾਊ ਸੁਭਾਅ। ਅਤੇ ਇਸੇ ਤਰ੍ਹਾਂ ਹੀ ਨਨੈਮੋ ਦੇ ਮੇਅਰ ਦੀ ਮੈਂ ਗੱਲ ਕੀਤੀ ਹੈ, ਇਸੇ ਤਰ੍ਹਾਂ ਹੀ ਮਾਰਵਨ ਹੰਟ ਹੈ,
ਇਸੇ ਤਰ੍ਹਾਂ ਹੀ ਮੈਂ ਇਹ ਲੋਕਾਂ ਦੀ ਕਚਹਿਰੀ 'ਚ ਗੱਲ ਛੱਡਦਾ, ਜਿਹੜੀ ਇਹ ਗੱਲ ਚੱਲ ਰਹੀ ਆ ਬਾਹਰ ਰਿਜ਼ਾਈਨ, ਤਾਂ ਇਹਦੇ 'ਤੇ ਮੇਰੇ ਖਿਆਲ ਕਮਿਊਨਿਟੀ ਇਹ ਵੀ ਸਵਾਲ ਪੁੱਛੇ ਜਦੋਂ ਮੀਡੀਆ ਕੋਈ ਵੀ ਇਸ ਨੂੰ ਰੇਜ਼ ਕਰੇ ਵੀ ਭਾਈ ਜਦ ਉਹ ਲੜਦੇ ਨੇ, ਮੇਨ ਸਟਰੀਮ ਦੇ ਬੰਦੇ ਲੜਦੇ ਨੇ, ਕਿ ਉਹਨਾਂ ਨੂੰ ਅਸੀਂ ਸਵਾਲ ਪੁੱਛਿਆ ਵੀ ਭਾਈ ਤੁਸੀਂ 6-6 ਮਹੀਨੇ ਮੇਅਰ ਵੀ ਬਣਿਆ ਫਿਰਦਾ ਲੈਂਗਲੀ, ਤਾਂ ਨਾਲੇ ਤੂੰ MLA ਬਣਿਆ ਫਿਰਦਾ। ਮਾਰਵਨ ਹੰਟ ਨੂੰ ਕਿਸੇ ਨੇ ਪੁੱਛਿਆ ਵੀ 6 ਮਹੀਨੇ ਤੂੰ ਕੌਂਸਲਰ ਭਾਈ ਸਾਹਿਬ ਬਣਿਆ, ਨਾਲ ਹੀ MLA। ਬਰੂਸ ਬੌਮਨ ਨੂੰ ਪੁੱਛਿਆ ਵੀ ਤੂੰ ਰਿਜ਼ਾਈਨ ਕਿਉਂ ਨਹੀਂ ਕੀਤਾ, ਰਿਜ਼ਾਈਨ ਬਣ ਗਏ ਤਾਂ MLA ਨਹੀਂ ਸਿਟੀ ਕੌਂਸਲਰ ਅਸੀਂ ਹੈਗੇ ਆ। ਸੋ ਇਹ ਸਾਨੂੰ ਜਿਹੜਾ ਡਿਵਿਡਾ ਅਸੀਂ ਜੋੜਿਆ ਹੋਇਆ ਨਾ, ਇਹਦੇ ਤੋਂ ਥੋੜ੍ਹਾ ਜਿਹਾ ਗਰੇਜ਼ ਕਰਨਾ ਚਾਹੀਦਾ ਬਈ ਅਸੀਂ ਘੱਟੋ ਘੱਟ ਜੇ ਅਸੀਂ ਨਹੀਂ ਕੁਛ ਖੁਦ ਬਣ ਸਕੇ, ਜਿਹੜਾ ਕੋਈ ਕਮਿਊਨਿਟੀ 'ਚੋਂ ਬਣਦਾ ਜਿਹਦੀ ਲਿਆਕਤ ਹੈ, ਜਿਹੜਾ ਡਿਜ਼ਰਵ ਕਰਦਾ ਹੈ, ਜਿਹਨੂੰ ਲੋਕ ਚੁਣਦੇ ਨੇ, ਉਹਦੇ 'ਤੇ ਅਸੀਂ ਉਂਗਲ ਨਾ ਖੜੇ ਕਰੀਏ। ਇਹ ਬਹੁਤ ਜ਼ਰੂਰੀ ਹੈ। ਇਹ ਕਾਲਰ ਲੈ ਕੇ ਮੈਂ ਖਬਰਾਂ ਨੂੰ ਸੁਣਾਉਣਾ ਤੁਹਾਨੂੰ। ਹਰਦੀਪ ਸਿੰਘ ਜੀ। ਹੈਲੋ ਜੀ ਬਾਈ, ਤੂੰ ਤੜੈਕ ਕਰਕੇ ਗੱਲ ਕਰੂੰਗਾ, ਪਰ ਨਾ ਦਿਲ ਛੂ ਲਿਆ ਤੁਸੀਂ ਅੱਜ ਮੇਰਾ। ਮਤਲਬ ਜਿਹੜੀ ਗੱਲ ਕਰੀ ਆ ਨਾ, ਬੜਾ ਮਤਲਬ ਤੁਹਾਡੇ ਤੇ ਮਤਲਬ ਪਿਆਰ ਆ ਰਿਹਾ ਵੀ ਯਾਰ ਤੁਹਾਡੇ ਵਰਗਾ ਬੰਦਾ ਸਾਨੂੰ ਚਾਹੀਦਾ ਸਾਡੇ ਰੇਡੀਓ ਨੂੰ। ਠੀਕ ਹੈ, ਝੂਠ ਨਹੀਂ ਕਹਿੰਦਾ। ਜਿਹੜਾ ਬੰਦਾ ਆਪਣੇ ਆਪ ਨੂੰ ਛੱਡ ਕੇ ਕਿ ਮੇਰੇ ਕਿਸੇ ਨਾਲ ਕੀ ਰਿਲੇਸ਼ਨ ਨੇ ਨਿੱਜੀ, ਜਾਂ ਮੇਰੇ ਰਿਲੇਸ਼ਨ ਕਿਸੇ ਨਾਲ ਵਿਰੋਧਤਾ ਏ, ਉਹ ਛੱਡ ਕੇ ਜਿਹੜਾ ਬੰਦਾ ਏਦਾਂ ਦੀ ਗੱਲ ਕਰੂਗਾ ਨਾ, ਉਹ ਸਾਡੀ ਕਮਿਊਨਿਟੀ ਲਈ ਮਤਲਬ ਵਰਦਾਨ ਹੈ। ਠੀਕ ਹੈ, ਨੰਬਰ 1। ਨੰਬਰ 2, ਆਪਣੇ ਹੀ ਪੰਜਾਬੀ ਰੇਡੀਓ ਤੇ ਇੰਨਾ ਕੁ ਭੰਡਿਆ ਜਾਂਦਾ ਆਪਣੇ ਬੰਦਿਆਂ ਨੂੰ, ਇੰਨਾ ਕੁ ਭੰਡਿਆ, ਦੁੱਖ ਬਹੁਤ ਹੁੰਦਾ ਕਿ ਯਾਰ ਠੀਕ ਆ, ਉਹ ਜੇ ਮਾੜੇ ਨੇ ਤਾਂ ਤੁਸੀਂ ਨਾ ਬਣਾਓ, ਜੇ ਬਣਾਏ ਨੇ ਤਾਂ ਆਪਾਂ ਕੁਛ ਨਾ ਕਰੀਏ। ਜੇ ਅਨਾਊਂਸ ਕਰਤਾ ਤੁਸੀਂ ਅਨਾਊਂਸਮੈਂਟ ਪਿੱਛੇ ਹੀ ਇੰਨਾ ਭੰਡੀ ਜਾਂਦੇ ਆ ਬਾਈ। ਠੀਕ ਹੈ, ਮਤਲਬ ਬਹੁਤ ਗਲਤ ਗੱਲ ਹੈ। ਤੁਸੀਂ ਨਾ ਬਹੁਤ ਵਧੀਆ ਗੱਲ ਕੀਤੀ ਹੈ, ਮਤਲਬ ਬਹੁਤ ਜ਼ਿਆਦਾ ਵਧੀਆ। ਲੋਕਾਂ ਦੀ ਆਵਾਜ਼ ਹੈ ਇਹ, ਅਸਲੀ ਲੋਕਾਂ ਦੀ ਆਵਾਜ਼ ਹੈ ਇਹ। ਲੋਕ ਬਹੁਤ ਤੰਗ ਨੇ ਜੀ ਇਹ ਗੱਲ ਤੋਂ। ਧੰਨਵਾਦ ਵੀਰ ਜੀ। ਕਿਉਂਕਿ ਜੇ MP ਸੁਖ ਧਾਲੀਵਾਲ ਨੂੰ ਨਹੀਂ ਬਣੇ ਨੇ, ਉਹ ਵੀ ਵੋਟਾਂ ਨਾਲ ਬਣੇ ਨੇ। ਜਿੰਨੀ ਸਿਮਜ਼ ਬਣੀ ਹੈ ਉਹ ਵੀ ਵੋਟਾਂ ਨਾਲ ਬਣੀ ਹੈ। ਡੈਮੋਕ੍ਰੈਟਿਕ ਤਰੀਕੇ ਨਾਲ ਬਣੇ ਨੇ। ਉਹ ਲੋਕਤੰਤਰ ਦਾ ਇੱਕ ਹਿੱਸਾ ਨੇ। ਲੋਕਤੰਤਰ ਦੇ ਤਹਿ ਦੇ ਥੱਲੇ ਹੀ ਜਿਹੜਾ ਸਿਸਟਮ ਉਹਨਾਂ ਨੂੰ ਅਲਾਉ ਕਰਦਾ ਵੀ ਤੁਹਾਨੂੰ ਰਿਜ਼ਾਈਨ ਨਹੀਂ ਕਰਨਾ ਪੈਣਾ। ਜੇ ਲਾਅ ਇਹ ਕਹਿੰਦਾ ਹੋਵੇ ਤੁਸੀਂ ਰਿਜ਼ਾਈਨ ਕਰਨਾ, ਉਹ ਰਿਜ਼ਾਈਨ ਕਰਕੇ ਆਉਣਗੇ, ਫਿਰ ਲੜੇ ਨਹੀਂ ਸਕਦੇ। ਅਤੇ ਦੂਜੇ ਬੰਨੇ 6-6 ਮਹੀਨੇ ਅਗਲੇ ਡਿਵਿਡਾ ਜੋੜੀ ਫਿਰਦੇ ਨੇ, ਉਹਨਾਂ ਨੂੰ ਸਵਾਲ ਨਹੀਂ, ਕਿਉਂਕਿ ਇਹ ਸਾਡੇ ਨੇ ਬਈ, ਤਾਂ ਇਹਨਾਂ ਦੇ ਅਸੀਂ ਹੱਥ ਛੱਡਵੀਆਂ ਕੈਂਚੀਆਂ ਮਾਰੀਏ। ਇਹਦਾ ਖਿਆਲ ਰੱਖਣ ਦੀ ਲੋੜ ਹੈ। ਮੇਰੇ ਨਿੱਜੀ, ਮੈਂ ਉਹਨਾਂ ਚੋਣ ਲੜੀ ਆ, ਹਾਰੇ ਜਿੱਤ ਸਾਡਾ ਕੋਈ ਵੀ ਇਸ਼ੂ ਹੈ। ਇਹ ਨਹੀਂ ਕਹਾਣੀ ਹੈ। ਗੱਲ ਸਹੀ ਜਿਹੜੀ ਹੈ, ਗੱਲ ਸਹੀ ਹੋਣੀ ਚਾਹੀਦੀ ਹੈ। ਮੈਰਿਟ 'ਤੇ ਜਾਵੇ, ਲੋਕਾਂ ਦੀ ਕਚਹਿਰੀ 'ਚ ਸੱਚ ਗੱਲ ਜਾਵੇ। ਫਿਰ ਜਿਹਨੂੰ ਤੁਸੀਂ ਵੋਟ ਪਾ ਕੇ ਮੇਅਰ ਬਣਾਓ, ਕੌਂਸਲਰ ਬਣਾਓ, ਤੁਹਾਡੀ ਮਰਜ਼ੀ ਹੈ। ਅਸੀਂ ਕਿਉਂ ਗੱਲ ਲੁਕੋ ਕੇ ਗੱਲ ਕਰੀਏ ਵੀ ਅਸੀਂ ਕਿਉਂ ਨਾ ਬਰੂਸ ਬੌਮਨ ਦੀ ਗੱਲ ਕਰੀਏ, ਕਿਉਂ ਨਾ ਅਸੀਂ ਕਰੌਕ ਦੀ ਗੱਲ ਕਰੀਏ, ਕਿਉਂ ਅਸੀਂ ਮਾਰਵਨ ਹੰਟ ਦੀ ਨਾ ਕਰੀਏ। ਕੀ ਫਾਸਬੈਂਡਰ ਨੂੰ ਅਸੀਂ ਪੁੱਛਿਆ ਸਾਡੇ ਮੀਡੀਆ ਵਾਲੇ ਨੇ ਵੀ ਭਾਈ 6 ਮਹੀਨੇ ਤੂੰ ਮੇਅਰ ਬਣਿਆ ਫਿਰਦਾ? ਅਸੀਂ ਤਾਂ ਉਹਨਾਂ ਦੇ ਦਫ਼ਤਰਾਂ 'ਚ ਜਾ ਕੇ ਕੌਫੀਆਂ ਪੀਂਦੇ ਹਾਂ ਉਹਦੇ। ਇੱਕ ਮੈਂ ਸੋਧ ਕਰਨੀ ਚਾਹੁੰਦਾ ਜੀ, ਮਾਫੀ। ਬਰੂਸ ਬੈਨਮੈਨ ਉਹਨਾਂ ਦਾ ਨਾਂ ਹੈ, ਮੇਰੇ ਤੋਂ ਕਿਤੇ ਬਨਮੈਨ ਕਿਹਾ ਗਿਆ ਕੁਛ, ਅਸਲ ਬਰੂਸ ਬੈਨਮੈਨ ਹੈ ਉਹਨਾਂ ਦਾ ਨਾਂ। ਸੋ ਇਹਦੇ 'ਤੇ ਭਾਈਚਾਰਾ ਖਿਆਲ ਕਰੇ, ਆਪਾਂ ਖਿਆਲ ਕਰੀਏ ਕਿ ਅਸੀਂ ਕੋਈ ਅਜਿਹਾ ਸਮਾਂ ਨਾ ਆ ਜਾਵੇ ਕਿ ਅਸੀਂ ਆਪਣਿਆਂ ਦੀ ਵਿਰੋਧਤਾ ਕਰਦੇ ਕਰਦੇ MLA ਅਤੇ MPਆਂ ਦੇ ਕੋਟੇ ਦੇ ਵਿੱਚ ਸਾਡਾ ਕੋਈ ਬੰਦਾ ਹੀ ਨਾ ਦਿਖੇ। ਫਿਰ ਕੋਈ ਸਮਾਂ ਆ ਜਾਵੇ, ਇਹ ਬਹੁਤ ਔਖਾ ਕੰਮ ਜਿਹੜਾ ਹੈ ਕੀਤਾ। ਅਤੇ ਇੱਕ ਹੋਰ ਜਾਣਕਾਰੀ ਮੈਂ ਦੇਣੀ ਚਾਹੁੰਦਾ। ਪਿਛਲੇ ਦਿਨੀਂ ਵਿਸਲਰ ਦੇ ਵਿੱਚ ਮਨਿੰਦਰ ਧਾਲੀਵਾਲ ਦਾ ਜਿਹੜਾ ਕਤਲ ਹੋਇਆ, ਬ੍ਰਦਰਸ ਕੀਪਰਸ ਵਾਲੇ ਇਸ ਗਰੁੱਪ ਦਾ ਇਹ ਮੁੰਡਾ ਸੀ, ਧਾਲੀਵਾਲ ਭਰਾ ਲੋਪੋਂ ਦਾ ਪਰਿਵਾਰ ਹੈ। ਬਹੁਤ ਰਿਪਿਊਟਡ ਅਤੇ ਵਧੀਆ ਪਰਿਵਾਰ ਹੈ। ਮਾਪਿਆਂ ਨੇ ਬਹੁਤ ਮਿਹਨਤ ਕੀਤੀ। ਮਾਪਿਆਂ ਦੇ ਗਾਂਹ ਨਾਨਕੇ ਚੂੜ ਚੱਕ ਨੇ, ਉਹ ਵੀ ਬਹੁਤ ਵੱਡਾ ਨੋਨ ਪਰਿਵਾਰ ਹੈ ਚੂੜ ਚੱਕ ਦਾ। ਜਾਇਦਾਦ ਉੱਥੇ ਵੀ ਅਤੇ ਇੱਥੇ ਵੀ ਬਹੁਤ ਹੈ। ਤਿੰਨੇ ਮੁੰਡੇ ਇਹ ਭਲਵਾਨੀ ਕਰਦੇ ਸੀ ਅਤੇ ਭਲਵਾਨੀ ਕਰਦੇ ਕਰਦੇ ਕਿੱਧਰ ਨੂੰ ਗੱਲ ਚਲੇ ਗਈ ਇਹ ਰੱਬ ਜਾਣਦਾ ਹੈ। ਅਤੇ ਉੱਥੇ ਨਾਲ ਜਿਹੜੀ ਸੈਟ ਗਿੱਲ ਦੀ ਗੱਲ ਮੁੰਡੇ ਦੀ ਚੱਲ ਰਹੀ ਹੈ, ਸਤਿੰਦਰਾ ਗਿੱਲ ਦੀ, ਰਿਚਮੰਡ ਦੀ,
ਉਹਦਾ ਜਦ ਦੋਨਾਂ ਦੀ ਗੱਲ ਆਪਾਂ ਕਹਿੰਦੇ ਹਾਂ ਅਤੇ ਦੋਨਾਂ ਦੇ ਮਰਨ ਦੀ ਗੱਲ ਕਹਿੰਦੇ ਹਾਂ, ਉਸ ਸਮੇਂ ਕਮਿਊਨਿਟੀ ਦੇ ਵਿੱਚ ਇਹ ਪ੍ਰਭਾਵ ਜਾਂਦਾ ਹੈ ਕਿ ਸਤਿੰਦਰਾ ਗਿੱਲ ਵੀ ਸ਼ਾਇਦ ਇਸ ਗੈਂਗ ਦੀ ਦੁਨੀਆ ਦੇ ਵਿੱਚ ਸੀ, ਪਰ ਇਹੋ ਜਿਹੀ ਕੋਈ ਗੱਲ ਨਹੀਂ ਸੀ। ਉਹਨਾਂ ਦੇ ਚਾਚਾ ਜੀ ਨੇ ਪਰਮਜੀਤ ਸਿੰਘ ਗਿੱਲ, ਉਹਨਾਂ ਨੇ ਕੱਲ੍ਹ ਗੱਲ ਕੀਤੀ ਕਿ ਉਹ ਬਰਥਡੇ ਸੈਲੀਬ੍ਰੇਟ ਕਰਨ ਲਈ ਦੋਸਤਾਂ ਦੇ ਨਾਲ ਉੱਥੇ ਗਿਆ ਹੋਇਆ ਸੀ ਅਤੇ ਪਲੇਅਰ ਮੁੰਡਾ ਹਾਕੀ ਖੇਲਦਾ, 2 ਨੌਕਰੀਆਂ ਕਰਦਾ, ਇੱਕ ਲੌਂਗ ਸ਼ੋਰ 'ਤੇ 6 ਦਿਨ ਉਹ ਕੰਕਰੀਟ ਦਾ ਆਪਣਾ ਟਰੱਕ ਚਲਾਉਂਦਾ, ਸਵੇਰੇ 5 ਵਜੇ ਤੋਂ ਰਾਤ ਨੂੰ 9 ਵਜੇ ਤੱਕ ਕੰਮ ਕਰਦਾ ਅਤੇ ਬਸ ਅੰਦਰੋਂ ਨਿਕਲਦੇ ਹੀ ਜਦ ਉਹ ਬਾਹਰ ਨਿਕਲ ਰਹੇ ਸੀ, ਜਦ ਸ਼ੂਟਰ ਨੇ ਜਿਹੜੇ 2 ਮੁੰਡੇ ਖੱਖ ਅਤੇ ਸੋਤਾ ਫੜੇ ਗਏ, ਇੱਕ 20 ਵਰ੍ਹਿਆਂ ਦਾ, ਇੱਕ 24 ਵਰ੍ਹਿਆਂ ਦਾ, ਸਕੋਮਿਸ਼ ਕੋਰਟ ਫੜ ਲਏ ਜਾ, ਉਹਨਾਂ ਨੇ ਗੋਲੀਆਂ ਚਲਾਈਆਂ। ਜਦ ਉਹਨਾਂ ਨੇ ਮਨਿੰਦਰ ਧਾਲੀਵਾਲ 'ਤੇ ਗੋਲੀਆਂ ਚਲਾਈਆਂ, ਇਹ ਪਿੱਛੇ ਨਾਲ ਇਹ ਮੁੰਡਾ ਸਤਿੰਦਰ ਗਿੱਲ ਸੀ, ਇਹਦੇ ਢਿੱਡ 'ਚ ਗੋਲੀ ਲੱਗੀ। 3 ਘੰਟੇ ਡਾਕਟਰ ਕੋਸ਼ਿਸ਼ ਕਰਦੇ ਰਹੇ, ਪਰ ਉਹ ਵੀ ਇਸ ਫਾਨੀ ਸੰਸਾਰ ਤੋਂ ਕੂਚ ਕਰ ਗਿਆ। ਤਾਂ ਪਰਿਵਾਰ ਨੂੰ ਇਸ ਗੱਲ ਦਾ, ਕਿਉਂਕਿ ਖੈਰ ਉਹਨਾਂ ਨੇ ਕਿਸੇ ਨੇ ਮੀਡੀਆ ਨੇ ਇਹ ਤਾਂ ਨਹੀਂ ਗੱਲ ਕਹੀ ਕਿ ਉਹਦਾ ਵੀ ਗੈਂਗ ਨਾਲ ਰਿਲੇਸ਼ਨ ਸੀ, ਪਰ ਮਰਨ ਵਾਲਿਆਂ ਦੀ ਜਦ ਦੋਨਾਂ ਦੀ ਗੱਲ ਕਰਦੇ ਸੀ ਤਾਂ ਸੋਚਦੇ ਸੀ ਵੀ ਦੋਨੇ ਇਕੱਠੇ ਨੇ, ਵੀ ਇਕੱਠੇ ਹੀ ਦੋਸਤ ਹੋਣੇ ਨੇ। ਅਜਿਹਾ ਕੁਛ ਨਹੀਂ। ਪਰਿਵਾਰ ਪਰਮਜੀਤ ਸਿੰਘ ਗਿੱਲ ਉਹਨਾਂ ਨੇ ਕੱਲ੍ਹ ਮੇਰੇ ਨਾਲ ਗੱਲ ਕੀਤੀ, ਉਹ ਕਹਿੰਦੇ ਅਸੀਂ ਬਹੁਤ ਦੁੱਖ 'ਚ ਹਾਂ ਬਾਈ ਜੀ, ਸਾਡਾ ਪੁੱਤਰ ਦੀ ਮੌਤ ਹੋ ਗਈ ਅਤੇ ਪਰ ਉਸ ਨੂੰ ਗੈਂਗ ਦੇ ਨਾਲ ਜੋੜਿਆ ਜਾ ਰਿਹਾ, ਇਹ ਗੱਲ ਗਲਤ ਹੈ। ਕਹਿੰਦੇ ਇਸ ਤਰ੍ਹਾਂ ਨਹੀਂ ਸੀ ਮਰਨ ਦੀ। ਤਾਂ ਗੱਲ ਜੇ ਗੈਂਗ ਵਾਲੇ ਨਾਂ 'ਤੇ ਵੀ ਜੇ ਮੌਤ ਹੁੰਦੀ ਹੈ, ਉਹ ਵੀ ਸਾਡੇ ਪੁੱਤ ਨੇ, ਕਿਸੇ ਵੀ ਧਿਰ 'ਚ ਨੇ, ਸਾਡਾ ਕੋਈ ਧਿਰ ਨਾਲ ਮਤਲਬ ਨਹੀਂ। ਉਹਨਾਂ ਨੂੰ ਵੀ ਘਰੇ ਮੁੜਨ ਦੀ ਬੇਨਤੀ ਕਰਦੇ ਹਾਂ, ਗਰਜਾਂ ਛੱਡ ਦਿਓ, ਜਿਹੜੀਆਂ ਨੇ ਦੁਸ਼ਮਣੀਆਂ ਛੱਡ ਦਿਓ, ਜੇ ਘਰੇ ਬਹਿ ਜਾਵੋ ਤਾਂ ਸੌਖਾ ਹੋ ਜਾਵੇ। ਕਿਸੇ ਨੂੰ, ਕਿਸੇ ਇੱਕ ਬੰਦੇ ਨੂੰ ਇਹਦੀ ਸ਼ੁਰੂਆਤ ਕਰਨੀ ਪੈਣੀ ਹੈ ਜਿਹਦਾ ਨੁਕਸਾਨ ਹੋਇਆ, ਵੀ ਯਾਰ ਛੱਡੋ ਇਹ। ਹੁਣ ਧਾਲੀਵਾਲ ਪਰਿਵਾਰ ਦਾ ਕੋਈ ਹੁਣ ਹੀਲਾ ਕੀ ਹੈ? 3 ਪੁੱਤ ਗਾਡਰਾਂ ਵਰਗੇ ਵੱਡੇ ਜੁੱਸਿਆਂ ਵਾਲੇ ਜਵਾਨ ਮੁੰਡਿਆਂ ਦਾ, 2 ਦਾ ਮਰ ਜਾਣਾ, ਇੱਕ ਦਾ ਵੱਡਾ ਜਿਹੜਾ ਬਰਿੰਦਰ ਹੈ, ਜਿਹਨੂੰ ਸ਼ਰਕ ਕਹਿੰਦੇ ਨੇ, ਜਵਾਨ ਕਰਕੇ ਹੀ ਉਹਦਾ ਨਾਂ ਹੈ, ਅਤੇ ਉਹ ਜਾਂ ਗਰੇਵਾਲ ਭਰਾ ਜਾਂ ਕੰਗ ਭਰਾ ਜਾਂ ਕਾਲਕਟ ਭਰਾ, ਜਿੰਨੇ ਵੀ, ਇਹ ਸਾਡਾ ਕਿਸੇ ਗਰੁੱਪ ਨਾਲ ਨਹੀਂ। ਸੰਧੂ ਗਰੁੱਪ, ਉਹ ਸਿੱਧੂ ਦਾ ਕਤਲ ਮੁੰਡੇ ਦਾ ਹੋਇਆ ਐਡਮਿੰਟਨ 'ਚ, ਸੰਧੂ ਦਾ ਕਤਲ ਥਾਈਲੈਂਡ 'ਚ ਹੋ ਗਿਆ, ਜਾਂ ਹੋਰ ਸਾਰੇ ਕਰਮਨ ਗਰੇਵਾਲ, ਬਰਿੰਦਰਪਾਲ, ਧਾਲੀਵਾਲ, ਕਿੰਨਿਆਂ ਦਾ ਨਾਂ ਆਪਾਂ ਲਈਏ। ਬਹੁਤ ਜਿਹੜੀ ਦੁੱਖ ਦੀ ਕਹਾਣੀ ਹੈ। ਅਤੇ ਸੋ ਇਹਦੇ 'ਤੇ ਹੁਣ ਆਪਾਂ ਇਹੀ ਕਹਿ ਸਕਦੇ ਹਾਂ ਬਈ ਇਸ ਦੀ ਸ਼ੁਰੂਆਤ ਕਿਤੋਂ ਹੋਵੇ, ਕੋਈ ਇਹਨੂੰ ਰੋਕਣ ਦਾ ਯਤਨ ਕਰੇ। ਜਸਵਿੰਦਰ ਸਿੰਘ ਵਿਦੇਸ਼ਾ ਮੇਰੇ ਨਾਲ ਨੇ, ਕੋਈ ਗੱਲਬਾਤ ਕਰਨੀ ਚਾਹੁੰਦੇ? ਵਿਦੇਸ਼ਾ ਸਾਹਿਬ, ਤੁਹਾਡਾ ਸਵਾਗਤ ਜੀ, ਲਾਈਨ ਨੰਬਰ 1। ਹਾਂਜੀ, ਸਰਦਾਰ ਹਰਜੀਤ ਸਿੰਘ ਜੀ, ਤੁਹਾਨੂੰ ਤੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਪਹਿਲਾਂ ਤਾਂ ਧੰਨਵਾਦ ਜੀ ਤੁਹਾਡਾ। ਆਹ ਜਿਹੜਾ ਤੁਸੀਂ ਮੁੱਦਾ ਛੇੜਿਆ, ਇਹਦੇ ਤੇ ਹੀ ਤੁਸੀਂ ਮੋਹਰੇ ਸੀ ਉਦੋਂ ਤੁਹਾਡੇ ਨਾਲ ਗੁਰਪ੍ਰੀਤ ਸਿੰਘ, ਹੋਰ ਸਾਰੇ ਸੱਜਣਾ ਨੇ, ਉਦੋਂ ਬੇਕਅਪ ਸਰੀ ਇੱਥੋਂ ਹੀ ਸ਼ੁਰੂ ਹੋਈ ਸੀ। ਆ ਜਿਹੜਾ ਮਸਲਾ ਸੀ ਜੀ ਜੀ, ਜਦੋਂ ਸਿਟੀ ਆਫ ਸਰੀ ਦੀ ਮੈਨੇਜਮੈਂਟ ਚੇਂਜ ਹੋਈ, ਉਹ ਵੱਡੇ ਮੁੱਦੇ ਚਲੋ ਪੋਲੀਟੀਕਲ ਪਾਰਟੀਆਂ ਨੇ ਚੱਕ ਲਏ, ਬਾਕੀ ਸਾਰੇ ਤਾਂ ਵਲੰਟੀਅਰ ਹੀ ਕੰਮ ਕਰਦੇ। ਮੁੱਦੇ ਤਾਂ ਉੱਥੋਂ ਹੀ ਉੱਠੇ ਸੀ ਜੀ। ਹਾਂਜੀ, ਉਹ ਚਲੋ ਜਿਨ੍ਹਾਂ ਨੇ ਲਾਹਾ ਲੈਣਾ ਸੀ ਲਾਹਾ ਲੈ ਗਏ ਜੀ। ਬਿਲਕੁਲ। ਹੁਣ ਗੱਲ ਇਹ ਆ ਜੀ ਵੀ ਇੱਕ ਤਾਂ ਆਹ ਜਿਹੜੀ ਗੱਲ ਆ, ਦੇਖੋ ਭਾਈਚਾਰੇ ਦੇ ਨਿਆਣੇ ਇੱਧਰ ਨੂੰ ਜਾ ਰਹੇ, ਚੰਗੇ ਚੰਗੇ ਪਰਿਵਾਰਾਂ ਦੇ, ਇਹਦਾ ਕੋਈ ਹੱਲ ਨਹੀਂ ਨਿਕਲਿਆ ਜੀ, ਔਰ ਨਾ ਹੀ ਇਸ ਹੱਲ ਵੱਲ ਨੂੰ ਕੋਈ ਧਿਆਨ ਦਿੰਦਾ ਜੀ। ਇਹਨੂੰ ਗੱਲਾਂ ਨਾਲ ਹੀ ਹੁਣ 4 ਸਾਲ ਲੰਘ ਗਏ ਹਰਜੀਤ ਸਿੰਘ ਜੀ, ਉਦੋਂ ਤੋਂ 4 ਸਾਲ ਲੰਘ ਗਏ ਉਸ ਗੱਲ ਤੋਂ। ਬਿਲਕੁਲ। ਉਹ ਕੋਈ ਕਰੈਕਸ਼ਨ ਨਹੀਂ ਹੋਈ। ਦੇਖੋ ਹੈ ਨਾ, ਇਹਦੇ ਵਿੱਚ ਇਸ ਚੀਜ਼ ਨੂੰ ਨੱਥ ਪਾਉਣ ਲਈ ਕੁਛ ਨਹੀਂ ਹੋਇਆ। ਲੱਲੇ ਭੱਬੇ ਸਾਰੇ ਕਰਕੇ ਆਪਣਾ ਟਾਈਮ ਪਾਸ ਕਰਕੇ ਅਗਲੀ ਇਲੈਕਸ਼ਨ ਫੇਰ ਆ ਗਈ ਜੀ। ਹੁਣ ਬਿਲਕੁਲ, ਹੁਣ ਅਗਲੀ ਇਲੈਕਸ਼ਨ ਆ ਗਈ ਜੀ। ਦੇਖੋ ਅਗਲੀ ਇਲੈਕਸ਼ਨ ਦੇ ਵਿੱਚ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਜੀ, ਇਹੀ ਬਾਹਰ ਸੁਣਨ ਨੂੰ ਮਿਲਦਾ ਹੁਣ, ਬਈ ਆਪਣੇ ਬੰਦੇ ਨਾਲ ਯਾਰ ਬਣਾਇਓ, ਆਪਣੇ ਐ ਕਰਦੇ, ਆਪਣੇ ਉਹ ਕਰਦੇ, ਹਨਾ। ਕੀ ਆਪਣੇ ਭਾਈਚਾਰੇ 'ਚ ਜਿਹੜਾ ਸੀ ਏਡਾ ਵੱਡਾ ਇੱਥੇ ਭਾਈਚਾਰਾ ਰਹਿੰਦਾ, ਆਪਣੇ ਭਾਈਚਾਰੇ 'ਚ ਇਮਾਨਦਾਰ ਬੰਦੇ ਹੀ ਹੈ ਨੀ ਗੇ ਨਾ। ਬਿਨਾਂ ਰਿਪਰਜੈਂਟੇਸ਼ਨ ਤੋਂ ਭਾਈਚਾਰਾ ਕਿੱਥੇ ਖੜੂਗਾ ਫਿਰ, ਜਦ ਕੋਈ ਬੰਦਾ ਹੀ ਨਹੀਂ ਹੋਊਗਾ। ਇਹ ਆਪਾਂ ਨੂੰ ਇਹ ਇੱਕ ਹਵਾ ਬੰਨੀ ਜਾ ਰਹੀ ਆ, ਕਿਸੇ ਵੀ ਸਲੇਟ 'ਚ ਆਪਾਂ ਨੂੰ ਪ੍ਰੋਪਰ ਰਿਪਰਜੈਂਟੇਸ਼ਨ ਨਹੀਂ ਮਿਲਦੀ ਇਹਨਾਂ ਗੱਲਾਂ ਕਰਕੇ। ਔਰ ਇਹ ਹਵਾ ਬੰਨਣ ਵਾਲੇ ਵੱਡੇ ਝੋਲਿਆਂ ਵਾਲੇ ਆ, ਕਮਿਊਨਿਟੀ ਦੇ ਫੰਕਸ਼ਨਾਂ 'ਚ ਤੁਰੇ ਫਿਰਦੇ ਆ, ਵੱਡਿਆਂ 'ਚ ਉੱਥੇ ਹਰੇਕ ਨੂੰ ਕੰਨਾਂ 'ਚ ਫੂਕ ਮਾਰੀ ਜਾ। ਆਪਣੇ ਰਹਿਣ ਦਿਓ ਯਾਰ, ਬਿਲਕੁਲ ਆਪਣੇ ਨਹੀਂ ਚਾਹੀਦੇ। ਬਿਲਕੁਲ, ਗੱਲ ਆਪਣਿਆਂ ਦੀ ਨਹੀਂ, ਬੰਦੇ ਇਮਾਨਦਾਰ ਚੁਣੋ ਜਿਹੜੇ ਤੁਹਾਡੇ ਲਈ ਕੰਮ ਕਰਨ। ਆਪਣੀ ਰਿਪਰਜੈਂਟੇਸ਼ਨ ਜ਼ਰੂਰੀ ਚਾਹੀਦੀ ਆ। ਉੱਥੇ ਕਈ ਵਾਰੀ ਇਹੋ ਜਿਹੀਆਂ ਗੱਲਾਂ ਆ ਜਾਂਦੀਆਂ ਜਿੱਥੇ ਭਾਈਚਾਰੇ ਦੇ ਜਿਹੜੇ ਸਾਡੇ ਕਈ ਮਸਲੇ ਹੁੰਦੇ, ਦੂਜੀ ਕਮਿਊਨਿਟੀ ਵਾਲਿਆਂ ਨੂੰ ਪਤਾ ਹੀ ਨਹੀਂ ਹੁੰਦੇ ਵੀ ਇਹ ਹੈ ਕੀ ਅਸਲੀਅਤ। ਬਿਲਕੁਲ।
ਹਾਂਜੀ, ਉਹਨਾਂ ਬਾਰੇ ਉੱਥੇ ਕੋਈ ਦੱਸਣ ਵਾਲਾ ਵੀ ਤੁਹਾਡੇ ਚਾਹੀਦਾ ਜਿਹੜਾ ਤੁਹਾਡੇ ਲਈ ਸਟੈਂਡ ਲੈ ਸਕੇ। ਸੋ ਇਹਦਾ ਇਵੇਂ ਨਾ ਸੋਚੋ, ਦੇਖੋ ਕੈਲਗਰੀ ਤੇ ਐਡਮਿੰਟਨ 'ਚ ਵੀ ਮੇਅਰ ਆਪਣੇ ਬਣ ਗਏ, ਉੱਥੇ ਦੇ ਲੋਕ ਤਾਂ ਆਪਾਂ ਨਹੀਂ ਮੈਜੋਰਟੀ 'ਚ ਉੱਥੇ ਬੈਠੇ, ਉੱਥੇ ਚੁਣੇ ਹੀ ਆ ਉਹਨਾਂ ਨੇ। ਨਾਲੇ ਖੁਸ਼ ਨੇ, ਕੋਈ ਕੰਪਲੇਂਟ ਨਹੀਂ ਅੱਜ ਤੱਕ। ਐਗਜ਼ੈਕਟਲੀ, ਉਦੋਂ ਪਹਿਲਾਂ ਕੈਲਗਰੀ ਦਾ ਮੇਅਰ ਵੀ ਹਰਜੀਤ ਸਿੰਘ ਜੀ ਇੱਦਾਂ ਹੀ ਚੋਣ ਹੋਇਆ ਸੀ, ਘੱਟ ਗਿਣਤੀ 'ਚ। ਬਿਲਕੁਲ। ਸੋ ਇੱਦਾਂ ਇਸ ਪ੍ਰਚਾਰ 'ਚ ਨਾ ਆਓ, ਦੇਖੋ ਵਧੀਆ ਬੰਦਿਆਂ ਦੀ ਟੀਮ ਚੁਣੋ, ਵਧੀਆ ਚੁਣੋ। ਜੇ ਸਾਰੀਆਂ ਇੱਕ ਸਲੇਟ ਨੂੰ ਨਹੀਂ ਚੁਣਨਾ, ਸਾਰੀਆਂ ਸਲੇਟਾਂ 'ਚ ਦੇਖੋ ਵਧੀਆ ਬੰਦੇ ਕਿਹੜੇ ਆ। ਸਾਨੂੰ ਸਿਟੀਆਂ ਦਾ ਪ੍ਰਬੰਧ ਵਧੀਆ ਚਾਹੀਦਾ। ਦੇਖੋ ਵਾਰਡ ਸਿਸਟਮ ਬਣ ਨਹੀਂ ਦਿੱਤਾ ਜਾ ਰਿਹਾ ਜੀ ਸਾਡੇ ਵੱਡੇ ਸ਼ਹਿਰਾਂ 'ਚ, ਸਭ ਤੋਂ ਵੱਡੀ ਜ਼ਰੂਰਤ। ਇਹਦੇ ਪਿੱਛੇ ਵੀ ਇਹੀ ਥਿਊਰੀ ਚੱਲ ਰਹੀ ਆ ਜੀ, ਵੀ ਉੱਥੇ ਫਿਰ ਰਿਪਰਜੈਂਟੇਸ਼ਨ ਸਾਡੀ ਆ ਜਾਣੀ ਆ ਘੱਟ ਗਿਣਤੀਆਂ ਦੀ। ਸੋ ਇਹਨੂੰ ਸਮਝੋ ਸਾਰੇ ਜਣੇ। ਦੂਸਰੇ ਪਾਸੇ ਜਿਹੜੀ ਢਿੱਲ ਵਰਤ ਰਹੇ ਜੀ ਸਾਰੇ ਜਣੇ ਇਸ ਵਾਰ ਫੇਰ ਸਕੂਲ ਬੋਰਡ ਲਈ ਸਾਰੇ ਚੁੱਪ ਕਰਕੇ ਬੈਠੇ ਆ। ਸਕੂਲ ਬੋਰਡ ਦਾ ਕੋਈ ਨਾਂ ਨਹੀਂ ਲੈਂਦਾ। ਸਾਡੀ ਸਾਰਿਆਂ ਨਾਲੋਂ ਵੱਡੀ ਜ਼ਰੂਰਤ ਸਕੂਲ ਬੋਰਡ ਦੇ ਵਿੱਚ ਕੋਈ ਪ੍ਰਬੰਧ ਸੁਧਾਰਨ ਦੀ ਆ। ਸਾਡੇ ਬੱਚਿਆਂ ਨੂੰ ਸਕੂਲਾਂ 'ਚ ਮੁਸ਼ਕਲਾਂ ਆ ਰਹੀਆਂ, ਉਹਦੇ ਬਾਰੇ ਵੀ ਜ਼ਰੂਰ ਸੋਚੋ। ਮੈਂ ਇਹੀ ਬੇਨਤੀ ਕਰੂੰ ਸਾਰੇ ਸਰੋਤਿਆਂ ਨੂੰ, ਭਾਈ ਗੱਲਾਂ 'ਚ ਨਾ ਆਓ ਜਿਹੜਾ ਬਾਹਰ ਪ੍ਰਚਾਰ ਕੀਤਾ ਜਾ ਰਿਹਾ। ਆਪ ਸੋਚੋ, ਆਪ ਦੇਖੋ ਕੀ ਹੋਣ ਡਿਆ, ਕਿਹੜਾ ਬੰਦਾ ਤੁਹਾਡੇ ਫਿੱਟ ਬਹਿੰਦਾ, ਕਮਿਊਨਿਟੀ ਦੇ ਜਿਹੜਾ ਇਮਾਨਦਾਰ ਆ ਉਹਨਾਂ ਨੂੰ ਚੁਣੋ ਜੀ। ਧੰਨਵਾਦ ਜੀ। ਧੰਨਵਾਦ ਜੀ, ਬਹੁਤ ਬਹੁਤ। ਸਰ ਜਸਵਿੰਦਰ ਸਿੰਘ ਬਦੇਸ਼ਾ ਜਿਨ੍ਹਾਂ ਨੇ ਪਿਛਲੀ ਵਾਰ ਇੰਡੀਪੈਂਡੈਂਟ ਹੋ ਕੇ ਸਕੂਲ ਬੋਰਡ ਦੀ ਚੋਣ ਲੜੀ ਸੀ। ਦੇਖੋ ਕੱਲ੍ਹ ਨੂੰ ਫਿਰ ਅਸੀਂ ਦਰੇਕ ਕਰਨਾ ਬਈ ਆ ਯਾਰ ਮਿਲੀਅਨ ਦੀ 1 ਮਿਲੀਅਨ ਲੋਕ ਨੇ, ਉਹਦੇ 'ਚੋਂ ਅਸੀਂ 2.5 ਲੱਖ ਹੈ, 70% ਸਾਡੀਆਂ ਪ੍ਰੋਪਰਟੀਆਂ ਨੇ, ਸਾਡਾ ਇਹ 'ਚ ਬੰਦਾ ਹੀ ਹੈ ਨਹੀਂ ਕੋਈ। ਫਿਰ ਤੁਸੀਂ ਇਹ ਕਹਿਣਾ, ਇਹ ਨਹੀਂ ਗੱਲ ਹੈ। ਆਪਣੇ ਪਰਾਏ ਦੀ ਨਹੀਂ ਗੱਲ ਇਮਾਨਦਾਰ ਚਾਹੀਦੀ ਆ। ਕਿਸੇ 'ਤੇ ਦਾਗ ਨਾ ਹੋਵੇ, ਨਾ ਉਹ 'ਤੇ ਪਰਿਵਾਰਵਾਦ ਨਾ ਹੋਵੇ, ਆਪਣਾ ਕੋਈ ਕਿਸੇ ਤੋਂ ਫਾਇਦਾ ਨਾ ਲਿਆ ਹੋਵੇ। ਸਿਟੀ ਹਾਲ ਤਾਂ ਸਿਟੀ ਹਾਲ ਹੀ ਹੈ। ਸਿਟੀ ਹਾਲ ਦੇ ਵਿੱਚ ਜਿਹੜੇ ਬੰਦੇ ਬੈਠਣਗੇ ਉਹ ਕੰਮ ਕਰਨਗੇ, ਉਹ ਕਮਿਊਨਿਟੀ ਲਈ ਕੰਮ ਕਰਨਗੇ। ਇਹਦਾ ਵੀ ਫਾਇਦਾ ਨਹੀਂ ਕੋਈ ਵੀ ਬੰਦੇ ਮੂਹਰੇ ਕੋਈ ਹੋਣ ਅਤੇ ਪਿੱਛੇ ਟੂਟੀ ਕੋਈ ਹੋਰ ਕਮਾਉਂਦਾ ਹੋਵੇ, ਉਹ ਵੀ ਖਤਰਨਾਕ ਹੈ। ਬੰਦੇ ਹੀ ਮੂਹਰੇ ਹੋਣ, ਉਹ ਬੰਦੇ ਹੀ ਡਿਸੀਜ਼ਨ ਲੈਣ ਅਤੇ ਉਹ ਭਾਈਚਾਰੇ ਦੀ ਰਿਪਰਜੈਂਟੇਸ਼ਨ ਹੋਵੇ। ਅਤੇ ਆਹ ਜਿਹੜੀਆਂ ਤੁਹਾਨੂੰ ਗੱਲਾਂ 4 ਦੱਸੀਆਂ ਨੇ, ਬਰੂਸ ਬੈਨਮਨ ਦੀ, ਪੀਟਰ ਫਾਸਬੈਂਡਰ ਦੀ, ਉਸ ਤੋਂ ਬਾਅਦ ਮਾਰਬਨ ਹੰਟ ਦੀ ਅਤੇ ਮਿਸਟਰ ਕ੍ਰੌਕ ਦੀ ਜਿਹੜੀ ਨੈਮੋ ਵਾਲੀ, ਚਾਰੇ ਬੰਦਿਆਂ ਨੇ ਇੱਕ ਅਹੁਦਾ ਰੱਖ ਕੇ ਦੂਜੇ ਅਹੁਦੇ ਲਈ ਜਿਹੜੀ ਆ ਚੋਣ ਲੜੀ ਸਾਰਿਆਂ ਨੇ। ਕੋਈ ਕੌਂਸਲਰ ਸੀ ਉਹ MLA ਬਣ ਗਿਆ, ਉਹ ਕੌਂਸਲਰ MLA ਬਣ ਗਿਆ। 6 ਮਹੀਨੇ ਮਿਸਟਰ ਪੀਟਰ ਫਾਸਬੈਂਡਰ ਨੇ 6 ਮਹੀਨੇ ਮੇਅਰ ਤੋਂ ਅਸਤੀਫਾ ਨਹੀਂ ਦਿੱਤਾ ਸੀ। ਸਵਾਦ ਆ। ਅਤੇ ਜਦ ਉਹਨਾਂ ਨੂੰ ਪੁੱਛਦੇ ਹੁਣ ਇਹਨਾਂ ਲਈ ਦੋਨਾਂ ਲਈ ਇਹ ਜੀ ਰਿਜ਼ਾਈਨ ਕਰਨ ਜੀ, ਇਹ ਕਮਿਊਨਿਟੀ 'ਚ ਗੱਲ ਚੱਲ ਰਹੀ ਹੈ ਜੀ। ਕਿਹੜੀ ਕਮਿਊਨਿਟੀ 'ਚ ਗੱਲ ਚੱਲਦੀ ਹੈ ਅਤੇ ਕੋਈ ਕਾਰਨ ਹੈ ਉਹ ਕਮਿਊਨਿਟੀ 'ਚ ਗੱਲ ਚੱਲਣ ਦਾ? ਇਹਨਾਂ ਨੂੰ ਦੂਜਿਆਂ ਨੂੰ ਅਸੀਂ ਕਿਵੇਂ ਮਾਫੀ ਦਿੰਦੇ ਹਾਂ? ਵੀ ਫਿਰ ਵਪਾਰਕ ਸੰਦੇਸ਼ਾਂ ਤੋਂ ਬਾਅਦ ਰੋਜ਼ਮਰੀ ਪੌਲਿਕ ਦੇ ਨਾਲ ਗੱਲਬਾਤ ਹੋਏਗੀ। ਜਿਸ ਤਰ੍ਹਾਂ ਸ਼ੁਰੂ 'ਚ ਤੁਹਾਨੂੰ ਦੱਸਿਆ ਸੀ ਕਿ ਸਾਡਾ ਜਿਹੜਾ ਮੈਡੀਕਲ ਕ੍ਰੈਡੈਂਸ਼ੀਅਲ ਸਿਸਟਮ ਹੈ, ਜਿਹਦੇ ਵਿੱਚ ਮੈਡੀਕਲ ਜਿਹੜੇ ਇੰਟਰਨੈਸ਼ਨਲ ਮੈਡੀਕਲ ਗ੍ਰੈਜੂਏਟਸ ਨੇ ਅਤੇ ਉਸ ਤੋਂ ਬਾਅਦ ਕੈਨੇਡੀਅਨ ਮੈਡੀਕਲ ਗ੍ਰੈਜੂਏਟਸ ਨੇ। ਕੈਨੇਡੀਅਨ ਮੈਡੀਕਲ ਗ੍ਰੈਜੂਏਟਸ ਉਹਨਾਂ ਨੂੰ ਕਿਹਾ ਜਾਂਦਾ ਜਿਹੜੇ ਕੈਨੇਡੀਅਨ ਅਤੇ ਅਮਰੀਕਨ ਮੈਡੀਕਲ ਸਕੂਲ ਦੇ ਵਿੱਚੋਂ ਪੜ੍ਹੇ ਨੇ। ਅਤੇ ਜਿਹੜੇ ਕੈਨੇਡੀਅਨ ਬਾਹਰਲੇ ਕਿਸੇ ਦੇਸ਼ ਦੇ ਵਿੱਚੋਂ ਸਾਡੇ ਜੰਪਲ ਇੱਥੇ ਦੇ ਬੱਚੇ ਜਿਹੜੇ ਸਿਟੀਜ਼ਨ ਨੇ ਜਾਂ PR ਨੇ, ਅਤੇ ਜਦ ਉਹ ਬਾਹਰ ਕਿਤੇ ਪੜ੍ਹ ਕੇ ਆਉਂਦੇ ਨੇ ਉਹਨੂੰ ਇੰਟਰਨੈਸ਼ਨਲ ਮੈਡੀਕਲ ਗ੍ਰੈਜੂਏਟਸ ਕਿਹਾ ਜਾਂਦਾ ਹੈ। ਜਦ ਉਹ ਮੁੜ ਕੇ ਆਉਂਦੇ ਨੇ, ਰੈਜ਼ੀਡੈਂਸੀ ਦੀਆਂ ਜਿਹੜੀਆਂ ਉਹਨਾਂ ਨੂੰ ਬਹੁਤ ਘੱਟ ਪੋਜੀਸ਼ਨਸ ਮਿਲਦੀਆਂ ਨੇ। ਐਗਜ਼ਾਮਸ ਨੇ ਉਹਨਾਂ ਦੇ, ਜਿਹੜਾ ਪਹਿਲਾ ਐਗਜ਼ਾਮ ਹੈ ਮੈਡੀਕਲ ਕੌਂਸਲ ਆਫ ਕੈਨੇਡਾ, ਜਿਹਨੂੰ MCCQE1 ਕਹਿੰਦੇ ਨੇ, ਉਹ ਦੋਨਾਂ ਨੂੰ ਕਰਨਾ ਪੈਂਦਾ। ਕੈਨੇਡੀਅਨ ਮੈਡੀਕਲ ਗ੍ਰੈਜੂਏਟਸ ਆਪਣੀ ਰੈਜ਼ੀਡੈਂਸੀ ਸ਼ੁਰੂ ਕਰ ਸਕਦਾ ਚਾਹੇ ਉਹ ਫੇਲ ਵੀ ਹੋਵੇ। ਇੱਕ ਡਾਕਟਰ ਜਿਹੜਾ ਮੈਡੀਕਲ ਕੌਂਸਲ ਦਾ ਐਗਜ਼ਾਮ ਹੈ ਉਹਦੇ 'ਚ ਫੇਲ ਵੀ ਹੋਵੇ ਤਾਂ ਵੀ ਉਹ ਰੈਜ਼ੀਡੈਂਸੀ ਕਰ ਸਕਦਾ, ਜਿਹੜਾ ਕੈਨੇਡੀਅਨ ਗ੍ਰੈਜੂਏਟ ਹੈ। ਇੰਟਰਨੈਸ਼ਨਲ ਮੈਡੀਕਲ ਗ੍ਰੈਜੂਏਟਸ ਨੂੰ ਇਹ ਵੀ ਸ਼ੁਰੂ ਕਰਨਾ ਪੈਣਾ। ਉਸ ਤੋਂ ਬਾਅਦ ਜਿਹੜਾ ਨੈਕੋਸਕੇ ਹੈ, ਜਿਹਦੇ 'ਤੇ ਨੈਸ਼ਨਲ ਅਸੈਸਮੈਂਟ ਹੈ, ਜਿਹੜੀ ਕੋਲੈਬੋਰੇਸ਼ਨ ਅਬਜ਼ਰਵਡ ਸਟਰਕਚਰਡ ਕਲੀਨਿਕਲ ਐਗਜ਼ਾਮੀਨੇਸ਼ਨ ਹੈ, ਜਿਹਨੂੰ ਨੈਕੋਸਕੇ ਕਹਿੰਦੇ ਨੇ, ਉਹ ਵੀ ਉਹਨੂੰ ਕਰਨਾ ਪੈਂਦਾ। ਉਸ ਤੋਂ ਬਾਅਦ ਰੈਜ਼ੀਡੈਂਸੀ ਦੀਆਂ ਪੋਜੀਸ਼ਨ ਤਾਂ ਘੱਟ ਨੇ। ਰੈਜ਼ੀਡੈਂਸੀ ਦੀਆਂ ਪੋਜੀਸ਼ਨ ਘੱਟ ਹੋਣ ਤੋਂ ਬਾਅਦ ਜਿਹੜੇ ਡਿਸਪਲਿਨਸ ਨੇ ਅੱਗੇ, ਉਹਨਾਂ ਦੇ ਵਿੱਚ 58 ਜਿਹੜੀਆਂ ਪੋਜੀਸ਼ਨ ਦੇ ਵਿੱਚੋਂ 52 ਜਿਹੜੀਆਂ ਉਹਦੇ ਵਿੱਚੋਂ ਜਿਹੜੀਆਂ 29 ਡਿਸਪਲਿਨਸ ਨੇ, ਉਹਦੇ 'ਚੋਂ 4 ਜਿਹੜੇ ਨੇ ਉਹ ਸਿਰਫ IMG ਨੂੰ ਦਿੱਤੇ ਜਾਂਦੇ ਨੇ, ਫੈਮਿਲੀ ਮੈਡੀਸਨ, ਇੰਟਰਨਲ ਮੈਡੀਸਨ, ਪੀਡੀਆਟ੍ਰਿਕਸ ਅਤੇ ਸਾਈਕੈਟਰੀ 'ਚ। ਸੋ ਇਸ ਦੇ ਬਾਰੇ ਰੋਜ਼ਮਰੀ
ਰੋਜ਼ਮੈਰੀ ਪੌਲਿਕ ਜਿਹੜੇ ਸਕੈਜ਼ਮਾ ਦੇ ਨਾਲ ਕੰਮ ਕਰਦੇ ਨੇ, ਸੁਸਾਇਟੀ ਆਫ ਕੈਨੇਡੀਅਨਸ ਸਟੱਡੀਇੰਗ ਮੈਡੀਕਲ ਅਬਰੋਡ, ਉਹ ਬਹੁਤ ਲੰਮੇ ਸਮੇਂ ਤੋਂ ਇਹਦੀ ਐਡਵੋਕੇਸੀ ਕਰ ਰਹੇ ਨੇ ਕਿ ਸਾਡੇ ਇਹ ਜਿਹੜੇ ਇੰਟਰਨੈਸ਼ਨਲ ਮੈਡੀਕਲ ਗ੍ਰੈਜੂਏਟਸ ਜਿਨ੍ਹਾਂ ਨੂੰ ਕਿਹਾ ਜਾਂਦਾ ਸਾਡੇ ਕੈਨੇਡੀਅਨ ਬੌਰਨ ਬੱਚੇ ਜਿਨ੍ਹਾਂ ਨੂੰ ਲੋਕਲ ਸਾਡੇ ਮੈਡ ਸਕੂਲ ਦੇ ਵਿੱਚ ਐਡਮਿਸ਼ਨ ਨਹੀਂ ਮਿਲਦੀ, ਉਹ ਬਾਹਰ ਜਾਂਦੇ ਨੇ, ਉਹਨਾਂ ਨੂੰ ਆ ਕੇ ਡਾਕਟਰ ਬਣਨ ਦੇ ਵਿੱਚ ਬਹੁਤ ਮੁਸ਼ਕਲਾਂ ਆਉਂਦੀਆਂ ਨੇ। ਸੋ ਫਿਰ ਆਪਾਂ ਅੱਜ ਰੋਜ਼ਮੈਰੀ ਨਾਲ ਗੱਲਬਾਤ ਕਰਦੇ ਹਾਂ। ਰੋਜ਼ਮੈਰੀ, ਗੁੱਡ ਮਾਰਨਿੰਗ, ਥੈਂਕ ਯੂ ਅਗੇਨ ਫॉर ਜੁਆਇਨਿੰਗ ਅਸ। Thank you for having me. So I was telling all the listeners in Punjabi that what it is all about. Last when we concluded our conversation, I forgot to ask, there are some countries in Gulf region, when they are coming here, they are not considered as IMG. Who are they and how they get in direct in residency? Yes, you're talking about what we call visa trainees. And these are people, medical graduates who are from Saudi Arabia and other oil-rich Gulf countries. Mm-hmm. And what the universities, faculties of medicine, and the ministries of health have agreed on is that these people can come into Canada and train in the specialties that they choose. And then at the end of their training, they go home to where they came from, because they have to work in the countries that they came from. Mm-hmm. So basically, it's oil-rich corporations and governments that are paying for these people to be trained here. Mm-hmm. And what's very interesting about the point that you raise is that when the Liberal government in 2010, 2011 was concerned about the fact that Canadian children could not come home, and there were way more visa trainees than there were Canadians studying training in Canada. They sent out minister called Moira Stilwell to do an assessment around British Columbia and see what the story was. And she found that because they were saying we can't afford to train more residents, we just don't have the money. And what she found is that large corporations and municipalities and ethnic communities were so desperate for doctors that they were prepared to pay the cost. And she brought this information back. And at that point, the ministries of health and the universities, the faculties of medicine said, oh, we don't have the manpower to train more doctors, when these training resources are being used for visa trainees that have to leave the country. But I said this last time, and I think I need to say it again, that the faculties of medicine, and particularly the Ministry of Health, are disingenuous. They are not straightforward with the Canadian people. The reason that the fundamental fiscal management policy is about controlling the number of doctors. If you control the number of doctors, you control public access to health care, and this controls health care spending. And so what Dr. Stilwell found when she did her investigation is it didn't matter what solution she came up with. The answer was no to training more doctors. The answer was no to licensing more doctors. And the fundamental reason for that is the fiscal management policy. If you control the number of doctors, I'm repeating myself, but it's really important that your listeners understand this, that if you control the number of doctors, you control public access to health care, you ration public health care, and that controls health care spending. So the visa trainees are okay to train here because they displace Canadians who studied medicine abroad. No doubt about it. But that's the intention. It's not about lack of training resources. It's not about public need. There is a huge need for resident physicians.
It's about this fiscal management policy which brought us to the crisis that we're in. And if your listeners listen critically when politicians are speaking, you will see that there is never a concrete plan to put in and license more physicians. They talk about medical schools, which means that they'll get to the problem in about 10 years. It'll be 10 years before a person can actually provide healthcare services. So that's the context that your listeners need to understand. Okay, another point I got in my mind, these politicians, the governments, say the BC NDP is in power now in BC, and if they don't want to give more doctors to the communities, and there will be concerns in community, backlash will be there, they won't get enough votes in next election. So what they are achieving out of it? Controlling fiscal management, not giving doctor the money they are getting from us. They don't put money from their pockets. In fact, they are also taxpayers for what they are achieving here. What this, sadly, very sadly, this fiscal management policy isn't governed by the party. So the Liberals practice the same fiscal management policy as the NDP does. So what needs to happen is there has to be leadership. There has to be politicians who are prepared to say to the bureaucracy, you've got to stop hiring administrators and start hiring doctors and nurses. Because currently, this fiscal management policy, the solution is to say, we're going to study that. We're going to study that. So they hire more administrators to the point where we now have one administrator per 1,400 British Columbian to Canadian. And so what we have is 10 times as many health administrators as Germany. Which is 10 times as many administrators, because it's about this policy that we're talking about is not NDP policy or Liberal policy or whatever. It's nationwide policy that is across all the parties. And what listeners need to do, because you raise a very important point in my opinion, what listeners need to do is to say to politicians, stop it. Stop rationing healthcare. Last week, 2 elderly women died because they couldn't get to emergency. And people are dying. And this is a very serious matter that needs strong. It's kind of like we have to. Our national anthem says "Stand on guard." It's time for us to stand on guard and hold our politicians accountable, and make sure that that healthcare and breaking this fiscal management policy, which harms Canadians, which has brought our healthcare system down, has to change. We have to stop. So, Rosemary, in this all issues, what role does College of Physician and Surgeon have in this? What they are seeing? What is their take on it? The College of Physicians and Surgeons takes a position wrongly, and in my opinion, as a lawyer, illegally, that they don't have a role in this. They simply say, we don't get involved in residency training, which is nonsense, because residents have to make life and death decisions sometimes. They practice under a supervisor, but the supervisor isn't there. And so basically what College of Physicians and Surgeons said is hands off. We're going to let the Ministry of Health. One of the things that you have to understand is that
there's an undercurrent in that the College of Physicians and Surgeons is a self-regulatory body. Yes. But the government can take away self-regulation at any point. Mm-hmm. And there is a tension between the Ministry of Health and the College of Physicians and Surgeons, so that if the College of Physicians and Surgeons misbehaves and doesn't toe the line where the Ministry of Health needs it to toe the line, mm-hmm. their ability to self-regulate, their ability to exist falls away. And there are countries where self-regulation has been taken away in governments because of the conflict of interest that is viewed in self-regulation. Mm-hmm. So that's the problem that exists. The power, when you're dealing with a universal healthcare system where there's a monopoly by the Ministry of Health, there are all kinds of problems that, all kinds of power that goes with having a monopoly that affects all kinds of things. Mm-hmm. Let's get to some statistics. How many Canadians, our local kids, Canadian-born kids, going for international colleges, international schools every year? How many Canadians are going for medicine abroad? We don't know the answer to that question because there's no real interest by government to collect that data. Yeah. SCASMA tries to collect that data, and it changes from year to year. But we would expect that, based on our calculations, probably about between 600 and 800 Canadians go to study medicine every year to other countries. And that's likely, that is not an accurate number. That's an estimate based on where we look at the various factors involved. So about 600 or 700, and how much it will cost them to get a medical degree? About 200 to 300,000 per student? It depends on where they go. So, for instance, Cuba, if you have excellent credentials, Cuba will accept, and they've got an excellent medical system. They'll accept you for free, so you won't have to pay any tuition fees, just your living expenses. Poland used to be less expensive than Canada in terms of the tuition fees, although that's gone up. Ireland, Australia, the United Kingdom are substantially more expensive. So there is no one answer how much it costs, but you can bet your bottom dollar that the average Canadian, the average British Columbia who goes overseas comes back with a debt of between $250,000 and some even higher, some $350,000. It's very expensive. So if we get 200,000 per student, 600 student means $120 million in a year. In a year. Yes. So once they come back, how long do you have some data that how many of them get residency in Canada? We don't. The association, the organization, used to release that information up until 2015, and then they stopped releasing it. So we don't know how many Canadians studying medicine abroad actually get positions, because Canadians, whether they're permanent immigrant physicians or whether they're the people that we represent, Canadians who were born or raised here and go overseas to study, they're all restricted in accessing the training that's necessary to get licensed. And so we don't know how many go to immigrant physicians, how many go to Canadians studying medicine abroad. What we do know is that
90% of the positions, the residency training positions, they are forbidden from applying for, even after demonstrating themselves qualified. So this is a very serious matter. We have a requirement by the colleges that a person has to have residency training before they can be licensed. Yes. Canadians prove themselves qualified to do those jobs. And if you wear the IMG tag, the International Medical Graduate tag, you are forbidden from competing for 90%, almost 3,000, well, more than 3,000 positions for which you are qualified to compete for. And another, I would like to ask, when they come back, IMG, they have to sit for exam for medical council and NACOSK. So after appearing in that exams and clear that exams, does it guarantee them to get in the residency, and how long these exams are valid? Absolutely not. There are more than 1,300 IMGs every year. They sit an exam. Who have passed those exams, who've proven themselves qualified, who are not given residency training positions. And technically, the question of how long is this exam good for is hard to answer because it varies from province to province. Mostly they're supposed to be, in some provinces they're technically valid, but if they're dated, like if you haven't matched within 2 or 3 years, the chances of you being looked at are not good. So it's not. The system is not transparent. When you ask the question, how long are the exams good for? Yes. Technically, it may be one thing, but realistically, it may be something else, because the further away you are from your degree, the harder it becomes to get a residency position. And it's hard to begin with because, as I said, there are like 300 positions for almost 2,000 IMG applicants. And another thing that your viewers might be interested in knowing is when the governments tell you that they're adding more residency positions, they typically, certainly in British Columbia, add them to the stream where graduates of Canadian and American schools compete. And what that means is that we end up, like, it's already oversaturated. There are already more positions in that stream than there are applicants. And so across Canada, as they keep adding the positions to that stream where it's oversaturated, the number of unfilled positions goes up. So in 2020 across Canada, there were 56 unfilled positions. So there were 56 funded residency positions that were not filled. In 2021, that increased to 94. In 2022, that increased to 115. So I'm asking your viewers to be critical, to think critically about what the government is telling you when they tell you that they're trying to solve this problem, because they say they're adding residency positions, but they're adding it to a stream that Canadians who studied medicine abroad and immigrant physicians cannot access. And so they're adding it to a place where there aren't enough people to fill it. So it's a bit of a little shell game, an appearance game, in my opinion. Okay. Another thing, I'm going through some data. There's about 3,397 total residency positions in Canada. Out of that, only IMG can get 325 positions out of that. So who will decide that? Who can
are these 325s? Who is the regulatory body to decide which IMG can fit in a residency? What is the basis of that? Well, what they have is, as you said, that there is a segregation where if you're from a Canadian or American medical school, then you're basically guaranteed a position with positions left over. If you're from an international medical school, then you're restricted to these numbers. And what they have is they have a selection committee. Well, first of all, in British Columbia, they have what they call a clinical assessment program, where they discard literally hundreds and hundreds of applicants without even looking at their expertise. But if you're able to get this assessment and you can apply for a residency position, you then have a selection committee. So the selection committee then decides who they're going to interview, and after they then interview the person, all the people, and then they rank them. And it's fed through a computer at what's called CARMS, and that's how the selection process takes place. Okay. So to answer your question concisely, a selection committee decides who will be accepted as an IMG into residency training. So that selection committee is national level, or every province have that selection committee? It's not. The selection committee is per program. So, for instance, UBC Family Medicine would have a selection committee. UBC Psychiatric would have a selection committee. And so it's very specific. So, how about this another? I'm trying to get in the residency as a IMG. That's why I'm asking these questions. How about this one IMG wanted to get residency in America. Once completing their residency in American school, can they get in Canada on pretty much as a CMG? That's a very good question. The training, the residency is about getting your experience, so that you get the experience, so that you have, in addition to your degree, the hands-on experience, so that you can practice safely. American training is recognized in Canada, but it's not that simple. There are barriers set up to prevent Canadians, who studied in America to come back to Canada. Yes. So, for instance, if you studied in Canada, you have to pass what are called MCCQE. You have to pass. You have to pass the MCCQE one, but that's not a problem. Okay. I mean, that's an easy exam for IMGs who've already trained. As a matter of fact, most Canadians take the MCCQE1 at the same time that they write the same exams that they need for the states. And so that's rarely a barrier. The barrier is the national exams if you're a specialist. And when you take, this is another thing that is not, I would say it is corrupt. So, but what happens is you have to pass the certification exams of the Royal College of Physicians and Surgeons. The Royal College of Physicians and Surgeons has a rule that says you cannot use past exams. You can't use past exam questions. You can't share them. It has to stay confidential. In fact, everybody who trains in Canada has years of these exams. And they study from these exams, even though it's not allowed by the Royal College. It's how it's done. And they have a pass rate in the 90 percentile. People who study who trained in the United States don't have access to these exams. And therefore, when I've asked the Royal College, what is the pass rate? We know it's very low. We know that people who passed the American board exams in the 90th, 95th, 99th percentile have failed these
Canadian certification exams. And the reason for that is that the examinations system is not fair. People who trained in Canada have access to the past exams, which makes it easy to study. Yes. People who trained elsewhere do not have access to these exams unless they can know somebody who has access to these exams and is prepared to share with them. So you see, there are barriers at every level. It's not that easy. And the data that we have, I don't have current data, and the government, again, was not keeping data. But when I asked in 2015, 2016, Health Canada and Health Match BC, what is the percentage of people who train in the U.S. who actually come back home? And the answer was 5 to 20%. I should just qualify my answer to you that if you're a family physician, the National College does not put up the same restrictions. You don't have to pass these certification exams. So it is easier if you're a family physician who trained in the U.S. to come back to Canada, but very difficult if you're a specialist. So the National Family Physicians College, recognizing that there is a barrier and we need family physicians, has brought down some of the barriers, but they remain up for specialists. I would like to conclude today's talk to salute you, Rosemary, to fighting for this from years and years. After 2 interviews, 2 talks, I'm feeling that I'm at a roller coaster. I'm getting out of my mind. We are blowing millions of our dollars, sending our near and dear, our kids to out of country. Once they got their degrees, they can't work as a doctor. The same token, our elders dying without medical care, and there's big issue here. The bureaucracy is controlling it, and government don't want to get this burden on their shoulders. They go with the fiscal management, whatever they are having money for health care, they get those positions, those positions to get those doctors in the line that no one can say we are shortage of doctors. So are you free next Wednesday? I am. Okay. Let us start from where we are leaving, because I'm running out of time. I have to run my 3 remaining advertisements blocks. So thank you so very much again from bottom of my heart that you are working so hard for all Canadians and for all our kids. And we will go from here again on Wednesday. Thank you very much. Thank you so much. Bye-bye. ਰੋਜ਼ਮਰੀ ਪੌਲਿਕ ਪ੍ਰੈਜ਼ੀਡੈਂਟ ਨੇ ਜਿਸ ਕੈਜ਼ਮਾ ਦੇ ਜਿਹੜੀ ਅੱਜ ਦੀ ਗੱਲ ਦਾ ਅੰਕੜਾ ਇਹ ਆ ਵੀ ਤੁਸੀਂ ਕਿਸੇ ਪਾਸੇ ਵੀ ਨਿਕਲ ਨਹੀਂ ਸਕਦੇ। ਮੈਂ ਸਾਰੇ ਉਹਨੂੰ ਸਵਾਲ ਕਰ ਲਏ ਵੀ ਅਮਰੀਕਾ 'ਚ ਜੇ ਸਾਡੇ ਬੱਚੇ ਪੜ੍ਹ ਕੇ ਆ ਜਾਣ ਉੱਥੋਂ ਕੋਈ ਹੀਲਾ ਨਹੀਂ, ਇੱਥੋਂ ਸਿੱਧਾ ਹੀਲਾ ਨਹੀਂ। 3000 ਦੇ ਵਿੱਚੋਂ ਜੇ 3000 ਰੈਜ਼ੀਡੈਂਸੀ ਦੀਆਂ ਪੋਜੀਸ਼ਨਸ ਨੇ ਉਹ 'ਚੋਂ 325 ਪੋਜੀਸ਼ਨਾਂ ਨੇ ਜਿਹੜੇ ਇੰਟਰਨੈਸ਼ਨਲ ਮੈਡੀਕਲ ਗ੍ਰੈਜੂਏਟਸ ਨੇ। ਮੈਂ ਇਹ ਉਹਨਾਂ ਦੀ ਗੱਲ ਕਰ ਰਿਹਾ ਜਿਹੜੇ ਤੁਹਾਡੇ ਇੱਥੇ ਦੇ ਜੰਪਲ ਬੱਚੇ ਜਿਨ੍ਹਾਂ ਨੂੰ ਇੱਥੇ ਮੈਡੀਸਨ 'ਚ ਐਡਮਿਸ਼ਨ ਨਹੀਂ ਮਿਲਦੀ, ਉਹ ਯੂਰਪ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਮਿਡਲ ਈਸਟ 'ਚ ਜਾ ਕੇ ਜਾਂ ਅਮਰੀਕਾ ਵਾਲੇ ਪਾਸੇ ਜਾ ਕੇ ਵਾਪਸ ਆਉਣ ਦਾ ਸਿਸਟਮ ਦੇ ਵਿੱਚ ਕੋਸ਼ਿਸ਼ ਕਰਦੇ ਆ। ਉਹ 'ਚੋਂ 300 ਨੇ। 29 ਡਿਸਿਪਲਿਨਸ ਦੇ ਵਿੱਚੋਂ 29 MDs ਦੇ ਵਿੱਚੋਂ ਸਿਰਫ 4 ਜਿਹੜੀਆਂ ਨੇ IMG ਇੰਟਰਨੈਸ਼ਨਲ ਮੈਡੀਕਲ ਗ੍ਰੈਜੂਏਟਸ ਸਿਰਫ 4 'ਚ ਜਾ ਸਕਦੇ ਨੇ। ਫੈਮਿਲੀ ਮੈਡੀਸਨ 'ਚ, ਇੰਟਰਨਲ ਮੈਡੀਸਨ 'ਚ, ਬੱਚਿਆਂ 'ਚ ਪੈਡੀਆਟ੍ਰਿਕਸ ਦੇ ਵਿੱਚ ਅਤੇ ਸਾਈਕੈਟਰੀ ਦੇ ਵਿੱਚ। ਕੌਣ ਐਗਜ਼ਾਮ ਦੇਖਦਾ, ਕੌਣ ਉਸ ਨੂੰ ਮੋਨੀਟਰ ਕਰਦਾ, ਕਿੱਥੇ ਉਹਦੇ ਰਿਜ਼ਲਟ ਪਏ ਨੇ, ਕੁਛ ਨਹੀਂ ਹੈ। ਹੈਰਾਨੀ ਦੀ ਗੱਲ ਹੈ। ਇਹ ਤਾਂ ਯਾਰ ਜੰਗਲ ਦਾ ਰਾਜ ਹੈ। ਇਹ ਤਾਂ ਤੰਦ ਛੂ ਹੀ ਨਹੀਂ ਆਪਾਂ। ਇਹ ਅਸੀਂ ਫਿਰ ਕਾਹਦੇ ਲਈ $3-3 ਲੱਖ ਆਪਣੇ ਜਵਾਕਾਂ 'ਤੇ ਲਾ ਕੇ ਅਸੀਂ ਉਹਨਾਂ ਨੂੰ ਡਾਕਟਰ ਬਣਾਉਣਾ ਜੇ ਉਹਨਾਂ ਨੇ ਡਾਕਟਰ ਦੇ ਤੌਰ 'ਤੇ ਕੰਮ ਹੀ ਨਹੀਂ ਕਰਨਾ। ਜਿਹੜੇ 2 ਐਗਜ਼ਾਮ ਨੇ ਇੰਟਰਨੈਸ਼ਨਲ ਮੈਡੀਕਲ ਗ੍ਰੈਜੂਏਟਸ ਨੂੰ MCCQE 1 ਐਗਜ਼ਾਮ ਆ ਜਿਹੜਾ ਮੈਡੀਕਲ ਕੌਂਸਲ ਦਾ,
ਉਸ ਤੋਂ ਬਾਅਦ ਜਿਹੜਾ ਨੈਕੋਸਕੇ ਆ, ਜਿਹੜਾ ਨੈਸ਼ਨਲ ਅਸੈਸਮੈਂਟ ਹੈ, ਉਹਦੇ ਕਰਨ ਤੋਂ ਬਾਅਦ ਉਹ ਕਿੰਨਾ ਚਿਰ ਵੈਲਿਡ ਹੈ, ਅਗਲੇ ਸਾਲ ਉਹਨੂੰ ਰੈਜ਼ੀਡੈਂਸੀ ਮਿਲੂ ਜਾਂ ਨਹੀਂ ਮਿਲੂ। $3 ਲੱਖ ਬੰਦਾ ਖਰਚ ਕੇ ਜਵਾਕ ਬੈਠਾ ਝਾਕ ਰਿਹਾ ਤੁਹਾਡੇ ਕੋਲ, ਨਾ ਉਹ ਡਾਕਟਰ ਬਣ ਸਕਦਾ ਅਤੇ ਨਾ ਉਹ ਪਲੰਬਰ ਬਣ ਸਕਦਾ, ਉਹ ਕਿੱਧਰ ਨੂੰ ਜਾਊਗਾ? ਕਦ ਜ਼ਿੰਦਗੀ ਸ਼ੁਰੂ ਕਰੂ? ਜੇ ਇੱਥੋਂ ਬੱਚਾ ਅਸੀਂ ਗ੍ਰੇਡ 12 ਤੋਂ ਬਾਅਦ ਜਾਂ 2 ਸਾਲ ਕਾਲਜ ਦਾ ਪੜ੍ਹਾ ਕੇ ਜੇ ਬੱਚਾ 20 ਸਾਲ ਦਾ ਭੇਜਿਆ, 24-25 ਸਾਲ ਦਾ ਮੁੜ ਕੇ ਆਇਆ ਅਤੇ 5-4 ਸਾਲ ਇਹਨਾਂ ਦੇ ਧੱਕੇ ਧੌਲੇ ਖਾਂਦਾ ਫਿਰ ਗਿਆ, 30 ਸਾਲ ਦਾ ਕਾਦੋਂ ਡਾਕਟਰ ਬਣੂ, ਕਾਦੋਂ ਵਿਆਹ ਕਰਾਊ, ਕਾਦੋਂ ਆਪਣੀ ਜ਼ਿੰਦਗੀ ਸ਼ੁਰੂ ਕਰੂ, ਕਦ ਅਸੀਂ ਰਿਟਾਇਰ ਹੋਵਾਂਗੇ? ਇਹ ਤਾਂ ਸਵਾਲ ਤੁਹਾਨੂੰ ਸਾਰਿਆਂ ਨੂੰ ਮੈਂ ਚਾਹੁੰਦਾ ਸੀ ਕੋਈ ਪੰਜਾਬੀ ਇਸ 'ਤੇ ਮਿਲੇ ਅਤੇ ਜੇ ਇਸ ਨੂੰ ਮੈਂ ਖੋਲ੍ਹ ਕੇ ਸਮਝਾ ਦੇਵਾਂ। ਬਹੁਤ ਚੀਜ਼ਾਂ ਰਹਿ ਜਾਂਦੀਆਂ ਨੇ, ਜਿਹੜੇ ਕੋਈ ਡਾਕਟਰ ਇਹ 'ਚ ਮਦਦ ਕਰਦੇ ਨੇ, ਉਹ ਇੱਥੇ ਡਾਕਟਰ ਦੇ ਤੌਰ 'ਤੇ ਕੰਮ ਕਰਦੇ ਨੇ, ਉਹ ਕਹਿੰਦੇ ਅਸੀਂ ਇਹਦੇ 'ਚ ਆ ਨਹੀਂ ਸਕਦੇ। ਪਰ ਮੇਰੇ ਖਿਆਲ ਕੋਸ਼ਿਸ਼ ਤਾਂ ਅਸੀਂ ਕਰ ਰਹੇ ਹਾਂ, ਮੈਂ ਅਤੇ ਰੋਜ਼ਮਰੀ ਪੌਲਿਕ, ਸਭ ਤੋਂ ਵੱਧ ਆਨਸਰ ਤੁਹਾਨੂੰ ਦੇਣ ਦੀ, ਅਤੇ ਇੱਕ ਦਿਨ ਉਹਨਾਂ ਦੇ ਤੁਹਾਡੇ ਵੀ ਸਾਰਿਆਂ ਦੇ ਸਵਾਲ ਰੱਖਾਂਗਾ। ਅਗਲੇ ਬੁੱਧਵਾਰ ਫਿਰ ਇਸ 'ਤੇ ਗੱਲ ਕਰਾਂਗੇ। ਜੱਗੀ ਗੁੱਸੇ ਦੀ ਕਹਾਣੀ, ਟੁੱਟੇ ਤਾਰੇ ਦੀ ਲੀਕ, ਆਥਣ ਹੋ ਗਿਆ, ਪਰਛਾਵੇਂ ਅਖੀਰ ਕੰਧਾਂ ਨੇ ਘਨੇੜਿਆਂ 'ਤੇ ਚੱਕ ਲਏ, ਤਾਰਿਆਂ ਦੀ ਬਹਾਰ ਖਿੜਨੀ ਸ਼ੁਰੂ ਹੋਈ ਅਤੇ ਇੱਕ ਪਾਸੇ ਕਟੇ ਨੌ ਵਰਗਾ ਚੰਦ ਨਿਕਲਿਆ ਸੀ। ਦਿਨ ਦੇ ਤਪਾਣ ਨੇ ਲੋਕਾਂ ਨੇ ਸਾਹ ਮਸਾਂ ਦਵਾਇਆ। ਬੁੱਕਣ ਸਿਓ ਹਨੇਰੀ ਤੇਜ਼ੀ ਨਾਲ ਦਾਰੂ ਪੀ ਰਿਹਾ ਸੀ। ਸੰਤਰੀ ਬੋਤਲ ਬਰੂਦ ਬਣਦੀ ਜਾਂਦੀ ਸੀ। ਨਸ਼ਾ ਨਹੀਂ ਸੀ ਚੜ੍ਹਿਆ, ਉਹਦੀਆਂ ਲਾਲ ਅੱਖਾਂ 'ਚ ਭੇਦ ਸੀ। ਸੂਣ ਵਾਲੀ ਮੱਝ ਵਾਂਗੂ ਵੱਟ ਜੇ ਲੈਂਦਾ। ਗਹਿਰੀਆਂ ਸਕੀਮਾਂ ਸੀ ਵੀ ਕਿੱਥੇ ਚੁਆਤੀ, ਕਿੱਥੇ ਸਕੀ। ਅਖੀਰ ਉਹਨੇ ਆਖਰੀ ਪੈਗ ਸੁੱਟਿਆ। 2 ਦਿਨ ਪਹਿਲਾਂ ਉਹਦੇ ਤਾਏ ਦੀ ਨੂੰਹ ਕੁਲਵਿੰਦਰ ਨੇ ਜ਼ਹਿਰ ਖਾ ਲਈ, ਨਾਲ 3 ਕੁੜੀਆਂ ਨੂੰ ਜ਼ਹਿਰ ਦੇਤੀ। ਅਖੀਰ ਆਖਰੀ ਬਸ ਕੁਲਵਿੰਦਰ ਦੇ ਪੇਕਿਆਂ ਨੂੰ ਚੜ੍ਹ ਗਿਆ ਅਤੇ ਦਿਮਾਗ 'ਚ ਉਹਦੇ 'ਚ ਮੁੜ ਖੜਕ ਰਿਹਾ ਸੀ ਇੱਕ ਝੂਠ 'ਤੇ ਪਰਦਾ ਪਾਉਣ ਵਾਸਤੇ 100 ਝੂਠ ਹੋਰ ਬੋਲਣਾ ਪੈਂਦਾ। ਗੁਰਦੁਆਰੇ ਵਾਲੇ ਭਾਈ ਦੀ ਗੱਲ ਆ ਗਈ ਯਾਦ। ਬਦਲਾ ਲੈਣਾ ਮਰਦਾਂ ਦਾ ਕੰਮ ਆ, ਇਹ ਵੀ ਕੰਨਾਂ 'ਚ ਬੋਲਦੇ ਸੀ। ਤਾਏ ਦੇ ਮੁੰਡਿਆਂ ਨਾਲ ਸ਼ਰੀਕਾ ਸੀ ਅਤੇ ਚੁਗਲੀ ਜਿਹੜੀ ਸੀ ਬੁੱਕਣ ਸਿਓ ਹਨੇਰੀ ਕਰਦਾ ਪੂਰੀ। ਤਿੱਖਾ ਨੱਕ, 5 ਫੁੱਟ 1 ਇੰਚ ਕੱਦ, ਚੁੰਨੀਆਂ ਅੱਖਾਂ, ਅਤੇ ਜਦ ਪਰਨਾ ਬੰਨ੍ਹਦਾ ਤਾਂ ਅੱਖਾਂ ਦੇ ਪਿੱਫਣਾ 'ਤੇ ਬੰਨ੍ਹਦਾ, ਅਤੇ ਝੋਲੀ ਵਾਲਾ ਪਜਾਮਾ ਪਾਉਂਦਾ, ਲੰਮਾ ਕੁੜਤਾ ਪਾਉਂਦਾ, ਦਖੱਲੀ ਜੁੱਤੀ ਪਾਉਂਦਾ, ਛਾਟਵਾਂ ਸਰੀਰ, ਅਤੇ ਹੌਲੀ ਬੋਲਦਾ, ਕੰਨ 'ਚ ਬੋਲਦਾ, ਅਤੇ ਗੱਲ ਕਰਕੇ ਹੱਸਦਾ, ਪਰਲੇ ਪਾਸੇ ਨੂੰ ਮੂੰਹ ਕਰਕੇ ਨਾਲ ਨੱਕ ਨੂੰ ਫੜਦਾ ਜਦ ਵੀ ਗੱਲ ਕਰਦਾ। ਉਹਦਾ ਨਾਂ ਪਿੰਡ 'ਚ ਹਨੇਰੀ ਰੱਖਿਆ। ਜਿੱਧਰ ਨੂੰ ਲੰਘ ਜਾਂਦਾ ਬਸ ਸਿਆਪਾ ਪਾਉਂਦਾ ਹੀ ਤੁਰਿਆ ਜਾਂਦਾ। ਆਥਣ ਹੋ ਗਿਆ, ਸਿੱਧਾ ਕੁਲਵਿੰਦਰ ਦੇ ਪੇਕੇ ਜਾ ਵੜਿਆ। ਬਰਾਂਡੇ 'ਚ ਬਜ਼ੁਰਗ ਮੰਜੀ 'ਤੇ ਬੈਠਾ ਮੁਰਕੜੀ 'ਚ, ਅਤੇ ਡਿਮ ਲਾਈਟ 'ਚ ਬਜ਼ੁਰਗ ਹਨੇਰੀ ਨੂੰ ਰਿੱਛ ਵਾਂਗੂ ਲੱਗਿਆ। ਉਹਨੇ ਮੰਜੀ ਕੋਲ ਇੱਕ ਥਾਲੀ ਗਲਾਸ ਅਤੇ ਕੌਲੀ ਰੋਟੀ ਖਾ ਕੇ ਹਟਿਆ ਸੀ। ਤਕੜਾ ਮਾਸੜਾ, ਹਨੇਰੀ ਦਾ ਪੈਰ ਭਾਂਡਿਆਂ 'ਚ ਵੱਜਿਆ, ਠਾਹ ਦਾ ਕੇ ਭਾਂਡਿਆਂ ਨੇ ਖਲਾਰਾ ਪਾ ਦਿੱਤਾ, ਕਾਮਾ ਰੌਲੀ ਮਚਾਤੀ। ਹਵਾ ਵੇ ਬੁੱਕਣ ਸਿਆ ਬਜ਼ੁਰਗ ਦੀ ਹੱਥ ਅਤੇ ਸ਼ਾਮ ਮੱਥੇ 'ਤੇ ਪਾ ਕੇ ਹਨੇਰੀ ਨੂੰ ਪਛਾਣਿਆ। ਮੂਹਰੇ ਬਲਬ ਜਗਦਾ ਸੀ। ਕਿਵੇਂ ਕਵੇਲੇ ਆਉਣੇ ਹੋਏ? ਬਜ਼ੁਰਗ ਨੇ ਪੁੱਛਿਆ। ਕਾਹਦੇ ਆਉਣੇ ਮਸਲਾ, ਆਪਣਾ ਦਾ ਦੁਸ਼ਮਣਾਂ ਨੇ ਘਰ ਉਜਾੜਤਾ, ਕਹਿ ਕੇ ਹਨੇਰੀ ਨੇ ਭੁੱਬ ਮਾਰੀ। ਉਹਨੂੰ ਪਤਾ ਸੀ ਵੀ ਖੇਖਣਾ ਬਿਨਾਂ ਨਹੀਂ ਗੱਲ ਕਰਨੀ। ਮੱਝ ਨੂੰ ਅੜਾ ਖੋੜ ਦੇ ਵਿੱਚ ਦੇਣਾ ਪੈਣਾ ਜੇ ਦੁੱਧ ਪੀਣਾ ਸਾਲ। ਉੱਚੀ ਉਹਦਾ ਰੌਲਾ ਸੁਣ ਕੇ ਬੁੜੀਆਂ ਇਕੱਠੀਆਂ ਹੋ ਗਈਆਂ, ਬਿਟਰ ਝਾਕਣ। ਇਹ ਕੀ ਹੋ ਗਿਆ? ਕੀ ਗੱਲ ਹੋ ਗਈ ਬੁੱਕਣ ਸਾਹਿਬ? ਬੋਲ ਤਾਂ ਸਹੀ ਯਾਰ, ਦੱਸ ਤਾਂ ਸਹੀ। ਜਵਾਕਾਂ ਵਾਂਗੂ ਰੋਣ ਕਾਹਨੂੰ ਲੱਗ ਗਿਆ? ਆਪਾਂ ਜਮਾਂ ਹੀ ਲੁੱਟੇ ਹੀ ਗਏ ਮਸਲਾ, ਬਸ ਰਿਹਾ ਹੀ ਕੱਖ ਨਹੀਂ। ਲੇਰ ਮਾਰੀ ਕਬੀਸ਼ਰਾਂ ਵਾਂਗੂ ਉੱਚੀ ਰੌਲਾ। ਹੁਣ ਉਹਦੇ ਅੰਦਰ ਰਸ ਭਰੀ ਹੁਣ ਖਿੜੀ ਸੀ। ਪੁੱਤ ਬੋਲ ਕੇ ਤਾਂ ਦੱਸ, ਹੋਇਆ ਕੀ? ਕੁਲਵਿੰਦਰ ਨੇ ਮਾਂ ਨੇ ਪਿੱਠ ਥਾਪੜੀ। ਪਿੱਠ ਕਾਹਦੀ ਥਾਪੜੀ? ਬੁੱਕਣ ਸਿਓ ਹਨੇਰੀ ਸਾਰਾ ਹੀ ਹਿਲ ਗਿਆ ਜਦ ਦੁਰਮਟ ਵਰਗਾ ਹੱਥ ਬੇਬੇ ਦਾ ਪਿੱਠ 'ਤੇ ਪਿਆ। ਜਬੇ ਵਾਲੀ ਔਰਤ ਸੀ, ਕੱਦ ਕਾਠ, ਚਗਾਠਾ ਪੂਰਾ ਕੈਮ, ਬਾਲੀਆਂ ਹਲੇ ਵੀ ਪਾਈਆਂ ਕੰਨਾਂ 'ਚ ਦੱਸਦੀਆਂ ਸੀ ਬਈ ਬੇਬੇ ਜਵਾਨੀ ਵੇਲੇ ਬਹੁਤ ਤਕੜੀ ਸੀ। ਮਾਸੀ ਆਪਣੇ ਨਾਲ ਤਾਂ ਜੱਗੋਂ 13ਵੀਂ ਹੋ ਗਈ, ਕਹਿ ਕੇ ਉਹਨੇ ਮਾਸੀ ਨੂੰ ਜੱਫੀ ਪਾ ਲਈ। ਜੱਫੀ ਪਾਉਂਦਾ ਤੁਰ ਲਿਆ ਪਰਲੇ ਪਾਸੇ ਨੂੰ ਜਾ ਕੇ।
ਨੱਕ ਜਿਹੜਾ ਬਹੁਤ ਘੁੱਟ ਕੇ ਹੱਸਿਆ ਵੀ ਤੇ ਸਣਕਿਆ ਨੱਕ। ਨੱਕ ਕਾਹਦਾ ਸਣਕਿਆ? ਥੱਲੇ ਕੱਟਾ ਬੈਠਾ ਸੀ, ਕੱਟੇ ਤੇ ਸਣਕਿਆ, ਉੱਪਰੋਂ ਚੰਦ ਤੇ ਉੱਪਰ ਕੱਟਾ ਤੇ ਨੱਕ ਦੋਨੇ ਹੀ ਲਿਸ਼ਕੇ। ਹੱਸਦਾ ਹੱਸਦਾ ਨੇਰੀ ਨੇ ਮਸਾਂ ਕੰਟਰੋਲ ਕੀਤਾ, ਫੇਰ ਮੁੜਿਆ ਆ ਕੇ ਫੇਰ ਗੱਲ ਤਾਂ ਦੱਸ ਪੁੱਤ, ਕੁਲਵਿੰਦਰ ਦਾ ਭਰਾ ਜਾਂਟਾ ਬੋਲਿਆ। ਉਹ ਮੂੰਹ ਸੰਘਣ ਨੂੰ ਤਿਆਰ ਸੀ, ਨੇਰੀ ਅੰਗ ਜਾਂਟਾ ਵੀ ਫਿੱਟਣੀਆਂ ਦਾ ਫੇਟ ਸੀ। ਠਾਣਾ ਉਹਨੂੰ ਘਿਓ ਵਾਂਗੂ ਲੱਗਦਾ, ਪੁਲਿਸ ਦੀ ਕੁੱਟ ਤੇ ਗਾਲਾਂ ਦੇ ਨਾਲ ਨਿਖਰਦਾ। ਉਹ ਭਾਈ ਕੰਜਰਾਂ ਨੇ ਕੁਲਵਿੰਦਰ ਮਾਰਤੀ, ਤੇਜ਼ੀ ਨਾਲ ਦੱਸ ਕੇ ਉਹਨੇ ਸਾਰੇ। ਹਾਂ ਸਾਰੇ ਹੀ ਬੋਲੇ। ਕਿਵੇਂ? ਜਾਂਟੇ ਨੇ ਬਹੁਤ ਕਣਕ 'ਚ ਪਾਉਣ ਵਾਲੀ ਦਵਾਈ ਪਿਲਾਤੀ, ਕੀ ਨਵਾਂ ਸਾਲੀ ਦਾ ਕੋਈ ਕਫਾਸ। ਸਿਰ ਫੜ ਕੇ ਪੈਰਾਂ ਭਾਰੇ ਬਹਿ ਗਿਆ। ਹਾਲਾਂਕਿ ਨੇਰੀ ਨੂੰ ਪੈਰਾਂ ਭਾਰ ਬੈਠਣਾ ਔਖਾ ਲੱਗਦਾ ਵੀ ਬਹਿ ਗਿਆ। ਮੈਨੂੰ ਪਹਿਲਾਂ ਹੀ ਪਤਾ ਸੀ ਬਈ ਕਹਾਣੀ ਕੋਈ ਸਿਰ 'ਤੇ ਟੁੱਟਣ ਵਾਲੀ ਹੈ, ਬਜ਼ੁਰਗ ਨੇ ਪੀੜ ਚੁੱਕਿਆ। ਜਾਂਟੇ ਦੀ ਭੈਣ ਨੇ ਰੋਣਾ ਸ਼ੁਰੂ ਕਰਤਾ। ਆਂਢਣਾ ਗੁਆਂਢਣਾ ਆ ਗਈਆਂ। ਜੰਟ ਨੇ ਨੇਰੀ ਕੋਲੋਂ ਪੂਰੀ ਵਿਸਥਾਰ 'ਚ ਸੁਣੀ। ਐਨ ਗੱਪਾਂ ਨੂੰ ਨੇਰੀ ਨੇ ਸੈਂਡਲ ਪਵਾ ਤੇ ਮੋਰ ਵਾਂਗੂ ਪੈਲ ਪਾਈ। 4 ਕਤਲ ਜਿਹੜੇ ਸਾਬਤ ਕਰਤੇ। ਜੰਟ ਨੇ ਆਪਣਾ ਗੱਲ ਕੀਤੀ। ਲਿਆ ਬੇਬੇ ਪੈਸੇ ਕੱਢ ਕੇ, ਪੈਸੇ ਬਿਨਾਂ ਜੱਟ ਕੁੱਤੇ ਸੁੱਕੀ ਦੇ ਪੱਤਣ ਨਾ ਲੰਘ ਜਾਣ। ਜੰਟ ਨੇ ਦੰਦ ਪੀਹੇ। ਦੰਦ ਕਾਹਦੇ ਪੀਹੇ? ਜਿਵੇਂ ਬੋਤੇ ਨੇ ਕਿਸੇ ਨੇ ਦੰਦ ਪੀਹੇ ਹੋਣ। ਚਾਹੇ ਲੱਖ ਚੱਕ ਪੁੱਤ ਪਰ ਜੱਟਾਂ ਦੇ ਗਲੀ ਰਾਸੇ ਪਾ ਦੇ, ਉਹ ਨਾ ਹੁਣ ਸੁੱਕੇ ਨਾ ਜਾਣ ਮੇਰੇ ਪਿਓ ਦੇ ਸਾਲੇ। ਚੰਦ ਕੌਰ ਨੇ ਗੱਲ ਨੂੰ ਵਾਢਾ ਪਾਇਆ। ਧੱਪ ਧੱਪ ਕਰਦਾ ਜਾਂ ਛਾਤੀ ਤੇ ਹੱਥ ਮਾਰਿਆ ਚੰਦ ਕੌਰ ਦਾ। ਬੁੜੇ ਨੇ ਉੱਪਰ ਨੂੰ ਝਾਕਿਆ, ਬਈ ਇਹ ਤਾਂ ਹੁਣ ਟੱਬਰ ਪੁੱਠਾ ਹੋ ਗਿਆ। ਬਹਿਸ ਨਾ ਕਰ, 4 ਸਿਵੇ ਨਾ ਮੱਚੇ, ਮੈਨੂੰ ਕਪਟਨ ਦਾ ਪੋਤਾ ਨਾ ਆਖੀ। ਜੰਟ ਨੇ ਬੜਕ ਮਾਰੀ। ਬੁੜੀ ਨੇ ਨੋਟਾਂ ਦਾ ਥੱਬਾ ਜਾਂਟੇ ਅੱਗੇ ਸੁੱਟਿਆ ਲਿਆ ਕੇ। ਸੁੱਟੇ ਨਹੀਂ, ਇਉਂ ਜਿਵੇਂ ਪਸ਼ੂ ਨੂੰ ਕਿਸੇ ਨੂੰ ਚਾਰਾ ਪਾਈਦਾ। ਸਾਹ ਦੇ ਬਰਸੀਨ ਦੀ ਭਰੀ ਸੁੰਘਣਾ। ਨੇਰੀ ਨੇ ਨੋਟ ਸੁੰਘੇ ਹੀ ਸੀ ਇੱਕ ਕਿਸਮ ਦੇ। ਭੈਣ ਦੇ ਕਤਲ ਦੇ ਵਿੱਚੋਂ ਹੁਣ ਉਹਨੇ 6 ਮਹੀਨੇ ਦਾ ਦਾਰੂ ਦੱਪੇ ਦਾ ਖਰਚਾ ਕੱਢਣਾ ਸੀ। ਲੈ ਪੁੱਤ ਹੁਣ ਕਮੀ ਨਾ ਰਹਿ ਜਾ ਕੋਈ। ਜੰਟ ਦੇ ਯਾਰ ਮਿੱਤਰ ਆ ਗਏ। ਡਿਮ ਲਾਈਟ ਚਲ ਗਈ, ਦੀਵੇ ਜਾਗੇ, ਕੁੜੀਆਂ ਰੋ ਰਹੀਆਂ ਸੀ। ਚੰਦ ਕੌਰ ਖਮੋਸ਼ ਹੋਈ ਬੈਠੀ ਗਟਰ ਗਟਰ ਝਾਕਦੀ ਸੀ। ਗੁਆਂਢੀਆਂ ਆ ਗਈਆਂ। ਲੋੜਾ ਆ ਗਿਆ ਅੰਮਾ ਜੀ, ਦੂਜੀ ਨੇ ਆ ਕੇ ਕਿਹਾ। ਤੀਜੀ ਨੇ ਆ ਕੇ ਕਹਿੰਦਾ ਭਾਈ ਦਿਨ ਦਿਹਾੜੇ ਨੇਰ ਆ, ਮੈਨੂੰ ਵੀ ਜੱਟ ਦਾ ਨਾ ਕਹੀਂ, ਕਿਸੇ ਵਿਹੜੇ ਵਾਲੀ ਕਹੀਂ ਜੇ ਜੱਟਾਂ ਨੂੰ ਫਾਹੇ ਨਾ ਲਵਾਤਾ। ਚੰਦ ਕੌਰ ਨੇ ਫਿਰ ਤੱਪ ਤੱਪ ਕਰਦਾ ਹੱਥ ਮਾਰਿਆ। ਲਾਈਟ ਆ ਗਈ, ਚਾਨਣ ਆ ਗਿਆ। ਜੁੰਡੇ ਦੇ ਜਾਂਟੇ ਦੇ ਜੁੰਡੀ ਦੇ ਯਾਰ ਆ ਗਏ। ਬੋਤਲ ਘੁੱਕ ਰਹੀ ਸੀ ਪੂਰੀ, ਬੋਲਾਂ 'ਚ ਸ਼ਰਾਬ ਦਿਖਾਈ ਦੇ ਰਿਹਾ। ਅੱਧੀ ਰਾਤ ਹੋ ਗਈ। ਸੰਤਰਾ ਸ਼ਰਾਬ ਉੱਪਰ ਦੀ ਦੇਸੀ ਦਾਰੂ ਉਹਨਾਂ ਦੇ ਫਿੱਟ ਨਹੀਂ ਬੈਠੀ। ਤੇ ਨੇਰੀ ਨੇ ਬਾਹਲੀ ਪੀਲੀ। ਨੇਰੀ ਨਾਲੀ ਕੋਲ ਬੈਠਾ ਉਲ ਕਰ ਰਿਹਾ ਸੀ। ਦੋਨੇ ਬੱਖੀਆਂ ਫੜੀ ਬੈਠਾ ਸੀ। ਬਜ਼ੁਰਗ ਗੱਲਾਂ ਸੁਣ ਰਿਹਾ ਸੀ ਵੀ ਇਹ ਨਾ ਆਥਣੇ ਜਦ ਅੱਧੀ ਰਾਤ ਹੋ ਗਈ। ਲੈ ਬਈ ਤੁਰੋ ਕੇ ਨਾ, ਜੰਟੇ ਨੇ ਕਿਹਾ। ਹੁਣ ਤੁਸੀਂ ਕਿੱਥੇ ਨੂੰ ਤੁਰ ਪਏ ਅੱਧੀ ਰਾਤ ਨੂੰ ਆਕਾ? ਬਜ਼ੁਰਗ ਨੇ ਕਿਹਾ। ਥਾਣੇ ਚੱਲਿਆ ਬਾਪੂ, ਜੰਟੇ ਨੇ ਕਿਹਾ। ਉਹਨੇ ਬੈਠ ਕੇ ਦਰਵਾਜ਼ੇ ਜੜਿਆ ਖੜਾ ਹੀ, ਨਸ਼ੇ ਦਾ ਆਦੀ ਹੋਣ ਕਰਕੇ ਫਿੱਟਿਆ ਮੂੰਹ ਉਹਦਾ ਬੰਦੂਕ ਤੇ ਵਰਗਾ ਲੱਗਦਾ ਸੀ। ਕਬੇਲੇ ਨਹੀਂ ਜਾਣਾ ਸ਼ੇਰੇ, ਨਾਕੇ ਵਾਲੀ ਕਰਕੇ ਪੈਂਦੇ ਨੇ। ਇੱਕ ਤੁਹਾਡੀ ਪੀਤੀ ਵੀ ਹੈ, ਹੋਰ ਨਾ ਬੰਦਾ ਨੁਕਸਾਨ ਕਰਾ ਲਿਓ ਕੋਈ, ਬਜ਼ੁਰਗ ਨੇ ਕਿਹਾ। ਜਾਂਟਾ ਬਾਪੂ ਤੋਂ ਕੰਨ ਭੰਦਾ ਸੀ। ਇਉਂ ਕਰੋ ਫਿਰ ਹੁਣ ਬੈਠ ਕੇ ਗਰਮੀ ਕੱਢਣ ਲੱਗੇ। 1-2 ਨੂੰ ਤਾਂ ਕਰਾਓ ਅੰਦਰ, ਬਾਕੀਆਂ ਨੂੰ ਲੈ ਲਓ ਲੰਬੇ ਹੱਥੀ। ਜੱਗਰ ਨੇ ਪੈਗ ਪੀਣ ਮੰਗੋ। ਅਚਾਰੀ ਔਲਾ ਮੂੰਹ 'ਚ ਪਾਇਆ। ਔਲੇ ਦੀ ਗਿੱਟ ਕੜਕ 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 ਕਰਕੇ ਦੰਦਾਂ 'ਚ ਕੜਕਦੀ ਸੀ। ਅੱਬਲ ਦਾ ਤੱਥੇ ਘਾਹ ਇੱਕ ਅੱਧੇ ਦੀ ਲੱਥ ਬਾਂਹ ਵੱਢ ਕੇ ਪਰਾਂ ਕਰੋ, ਜੰਗੀਰਾ ਬੋਲਿਆ। ਦਾਰੂ ਨੇ ਉਹਨੇ ਜੀਭ ਪਛਦੀ। ਉਹਨੇ ਕੌੜੀ ਮਿਰਚ ਘੜਚ ਦੇ ਕੇ ਮੂੰਹ 'ਚ ਪਾਈ। ਤੂੰ ਮੰਜਾ ਲਾ ਕੇ 2 ਘੰਟੇ ਆਰਾਮ ਕਰ ਲੈ, ਕੱਲ ਨੂੰ ਪਤਾ ਨਹੀਂ ਕਿਹੜੇ ਪਤਨੀ ਹੋਵਾਂਗੇ, ਸ਼ੇਰੂ ਬੋਲਿਆ। ਉਹਨੇ ਬਣਿਆ ਬਣਾਇਆ ਅਚਾਰੀ ਤੁੱਕਾ ਮੂੰਹ 'ਚ ਪਾ ਲਿਆ ਸੀ। ਮੂੰਹ ਦੇ ਵਿੱਚ ਅਚਾਰੀ ਤੁੱਕਾ ਕੋੜ ਕਿੱਲੇ ਦੀ ਪੂੰਛ ਵਾਂਗੂ ਉੱਪਰ ਥੱਲੇ ਹੋ ਰਿਹਾ ਸੀ। ਫਿਕਰ ਨਾ ਕਰ ਬਾਈ, ਮੈਂ ਤਾਂ ਪਾ ਦੂੰਗਾ ਘਾਟ। ਨੇਰੀ ਕਾਲੋ ਬੈਠਾ ਬੋਲਿਆ। ਤੇਰੇ ਦਾਰੂ ਭੱਜਦੀ ਨਹੀਂ, ਘਾਟ ਕਿਹੜੇ ਪਾਸਿਓ ਪਾਉਣਾ? ਖੁੰਡੇ ਨੇ ਉਹਨੂੰ ਕਿਹਾ। ਸਮਝ ਨਹੀਂ ਲੱਗਦੀ ਬਈ ਤੁਹਾਡੇ ਢਿੱਡਾ ਘਟੋਏ ਸਮੇਂ ਸਿਰ ਸਹੀ ਗੱਲ ਨਾ ਸੁਝੀ ਕਰਕੇ। ਨੇਰੀ ਨੇ ਇਹੀ ਕਹਿਤਾ। ਅਜੇ ਤਾਂ ਜਾ ਕੇ ਲਾਇਆ, ਪੀਣ ਲੱਗੀ ਹੈ, ਡਰਮ ਖਤਮ ਕਰਦੀ ਹੈ। ਜੱਗਰ ਨੇ ਪੈਗ ਪੀ ਕੇ ਘੁੱਟਕ ਪਾਣੀ ਪੀਤਾ। ਕੁਰਲ ਕੁਰਲ ਕਰਕੇ ਡੋਲ ਕੇ ਜੀਭ ਤੇ ਬੁੱਲਾਂ ਤੇ ਗਿੱਲੀ ਉਂਗਲ ਫੇਰੀ। ਜਿਵੇਂ 5 ਸਿੱਖਾਂ ਨੂੰ ਪ੍ਰਸ਼ਾਦਾ ਸਿਖਾਈਦਾ ਨਾ, ਆਰਾਮ ਨਾਲ ਹੱਥ ਧੋ ਕੇ ਤੇ ਮੁੱਛਾਂ 'ਤੇ ਹੱਥ ਫੇਰਦੇ ਨੇ। ਉਹਨੇ ਪੁੱਠਾ ਹੱਥ ਕਰਕੇ ਮੁੱਛਾਂ ਨੂੰ ਪਿੱਛੇ ਨੂੰ ਗੱਲ ਨਾਲ ਲਾਤਾ। ਕੁਰਬ ਕੁਰਬ ਕਰਕੇ ਨੇਰੀ ਦੇ ਪਾਸਿਓਂ ਵੱਜਦੀ ਕੁਰਲੀ ਉਹਨੇ ਨੇਰੀ ਦੇ ਬੈਠੇ ਦੇ ਨੇਰੀ ਦੀ ਮੋਢੇ ਦੇ ਉੱਪਰ ਦੀ ਪਰਲੇ ਬੰਨੇ ਨਾਲੀ 'ਚ ਮਾਰੀ। ਵਾਲਾ
ਨੇਰੀ ਨੂੰ ਲੱਗਿਆ ਵੀ ਕਿੱਥੇ ਫਸ ਗਿਆ, ਦਿਨ ਚੜ੍ਹ ਗਿਆ। ਉੱਠ ਖੜ੍ਹੇ, ਧਾਲੇ ਚਾਹ ਆ ਗਈ, ਤੁਰਨੇ ਤਿਆਰ, ਅਤੇ ਜੀਪ ਕੱਢ ਲਈ। ਚੰਦ ਕੌਰ ਪਹਿਲਾਂ ਥਿਆੜੀ, ਜੈਪੁਰ ਦਾ ਸੂਟ ਸਿਰ 'ਤੇ ਪੱਟ ਦਾ ਕੱਢਿਆ, ਬਾਗ ਲਿਆ, ਪੈਰਾਂ 'ਚ ਕੱਢਵੀਂ ਜੁੱਤੀ, ਮੇਲਣ ਬਣੀ ਖੜੀ ਜਿਵੇਂ ਕੁੜੀ ਦੇ ਮਰਨੇ 'ਤੇ ਨਹੀਂ ਵਿਆਹ 'ਤੇ ਜਾਣਾ। ਜੱਟਾ ਕਹਿੰਦਾ ਬੇਬੇ ਤੂੰ ਕੀ ਕਰਨਾ, ਰੜਕਾਂ ਤਾਂ ਮੈਂ ਹੀ ਕੱਢਣੀਆਂ, ਮੈਂ ਤੁਹਾਡੀ ਬਰੋਬਰ ਦੀ ਬਾਂਹ ਪਾਈ, ਜੇ ਨਾ ਜੱਟ ਜੰਗਲ ਪਾਣੀ ਬੈਠਣ ਲਾ ਤੇ ਮੈਨੂੰ ਨਾ ਕਹੀਂ। ਬੇਬੇ ਹੈਂਕੜ 'ਚ ਖੜੀ ਸੀ। ਬੇਬੇ ਨੂੰ ਆਇਆ ਸੀ ਵੀ ਸ਼ਹਿਰ ਜਾਣਾ, ਥਾਣੇ ਜਾਣਾ, ਤਿਆਰ ਹੋਈ ਖੜੀ। ਅਸੀਂ ਹੈਗੇ ਤਾਈ, ਜੱਗਰ ਨੇ ਰਾਤ ਦੀ ਹਲੇ ਥੋੜ੍ਹੀ ਜਿਹੀ ਤੰਗੀ ਸੀ। ਮੋਢਿਆਂ 'ਤੇ ਨਾਲ ਖੜੇ ਨੇਰੀ ਦੇ ਮੋਢੇ 'ਤੇ ਹੱਥ ਰੱਖੀ ਖੜਾ ਸੀ, ਉਹ ਜਿਵੇਂ ਵਜਨ 'ਤੇ ਹੀ ਖੜਾ ਹੋਵੇ। ਨੇਰੀ ਥੱਲੇ ਨੂੰ ਅਸੀਂ ਤੁਸੀਂ ਦਾ ਪੁੱਤ ਨਿਆਣੇ ਹੋ, ਹਲੇ ਤੁਹਾਨੂੰ 20 ਸਲਾਹਾਂ ਦਊ ਮੈਂ। ਕੁੜੀਆਂ ਕੋਲ ਕੌਣ ਰਹੂ ਬੇਬੇ, ਸਿਆਣੀ ਬੁੜੀ ਦਾ ਘਰੇ ਜ਼ਰੂਰਤ ਹੈ। ਬੇ ਜਸਮੇਲ ਕੋਲ ਹੈਗੀ। ਚੰਦ ਕੌਰ ਨੇ ਜਾਂਟੇ ਦੀ ਬਹੂ ਦਾ ਬੇਰਵਾ ਪਾਇਆ, ਪੜਾਕੀ ਮਾਰ ਕੇ ਜੀਪ 'ਚ ਮੂਹਰਲੀ ਸੀਟ 'ਤੇ ਬਹਿ ਗਈ। ਨਾਲ ਜਾਂਟਾ ਸਟੇਅਰਿੰਗ 'ਤੇ ਬਹਿ ਗਿਆ। ਜੀਪ ਉੱਜੜ, ਜੀਪ ਸਿੱਧੀ ਪਿੰਡ ਨੇਰੀ ਦੇ ਜਾਂਦੇ ਚੰਦ ਕੌਰ ਭੱਜ ਕੇ ਆਪਣੀ ਕੁੜਮਣੀ ਨੂੰ ਪੈ ਗਈ। ਨਹੀਂ ਤੂੰ ਨਾ ਟਲੀ ਬਹੇਲੇ, ਕਰਾਤੇ ਕਾਰੇ ਮੂੰਹੋਂ ਅੱਗ। ਹਰਕਤ ਨੂੰ ਝਟਕਾ ਲੱਗਿਆ। ਕੁੜਮਣੀਏ ਪਹਿਲਾਂ ਹੀ ਮੈਂ ਤਾਂ ਪੱਟੀ ਗਈ, ਲੋਕਾਂ ਨੂੰ ਤਮਾਸ਼ਾ ਨਾ ਦਿਖਾ। ਹਾਏ ਮੈਂ ਤੇਰੀ ਕਾਹਦੀ ਕੁੜਮਣੀ ਰਹਿ ਗਈ, ਨਹੀਂ ਫੱਫੇ ਕੁੱਟਣੀ ਹੈ, ਜਿਹਦੇ ਨਾਲ ਸੀਗੀ ਉਹ ਤੁਸੀਂ ਮਾਰਤੀ। ਹਾਏ ਵੇ ਰੱਬਾ ਅਸੀਂ ਕਾਹਨੂੰ ਮਾਰੀ ਐ, ਤਮਾਸ਼ਾ ਨਾ ਬਣਾਓ ਭਾਈ। ਇੱਕ ਬੀਬੀ ਦਾੜੀ ਵਾਲਾ ਅਫਸੋਸ ਨੂੰ ਆਇਆ ਤੀ, ਬਸ ਕਿਵੇਂ ਕਰਦੀ ਹੈ ਬਾਬਾ, ਇਹਨੇ ਪਾਲੀ ਪੋਸੀ ਵੀ ਮਿੰਟਾਂ 'ਚ ਮਾਰਤੀ। ਭਾਈ ਲਟਕੀ ਆਪ ਕੁਛ ਖਾ ਕੇ ਮਰੀ ਐ, ਆਪ ਹੀ ਲਟਕੇ ਤੇ ਉਹਨੇ ਆਪ ਹੀ ਲਟਕੀਆਂ ਮਾਰੀਆਂ, ਤੈਨੂੰ ਕਿੱਥੇ ਭਾਉਂਦੀਆਂ। ਪਰਸੋਂ ਮੇਰੀ ਕੁੜੀ ਦਾ ਟੈਲੀਫੋਨ ਆਇਆ ਬਾਪੂ, ਉਹਨੇ ਦੱਸਿਆ ਮੇਰੀ ਜਾਨ ਨੂੰ ਖਤਰਾ। ਮੈਂ ਉਦਣੇ ਦੇਖ ਲਿਆ ਸੀ ਵੀ ਮਾਰਨਗੇ ਭਾਈ। ਲਓ ਜੀ ਉੱਥੋਂ ਗਾਲਾਂ ਗੱਪਣਾ ਕੱਢਦੇ ਗੱਡੀ ਬਣੀ ਬਣਾਈ ਜੀਪ ਥਾਣੇ ਜਾ ਪਹੁੰਚੀ। ਸੰਤਰੀ ਨੇ ਬਾਹਰੋਂ ਦੇਖ ਲਿਆ ਕਿ ਆ ਗਿਆ ਨੇਰੀ ਮੁੱਕਣ, ਕਿਉਂਕਿ ਪਹਿਲਾ ਦਿਨ ਜਾ ਕੇ ਆਇਆ ਸੀ। ਨਮਸਤੇ ਜੀ, ਉਹਨੇ ਪਹਿਲਾਂ ਸਤਿ ਸ੍ਰੀ ਅਕਾਲ ਤੋਂ ਨਮਸਤੇ ਬੋਲੀ ਤਾਂ ਅੜਬ ਸੰਤਰੀ ਜਿਹੜਾ ਹੈ ਉਹ ਸਤਿ ਸ੍ਰੀ ਅਕਾਲ ਵਾਲੇ ਚੱਕਰ 'ਚ ਨਹੀਂ ਪੈਂਦਾ। ਅਜੇ ਲੱਗੀ ਨਹੀਂ ਕਹਾਣੀ ਜ਼ਰੇ, ਸੰਤਰੀ ਨੇ ਪੁੱਛਿਆ। ਮੈਂ ਅੱਜ ਲੱਗ ਜੂ, ਤਾਣਾ ਪੇਟਾ ਨੇਬ ਕੇ ਆਇਆ। ਸਾਡਾ ਖਿਆਲ ਰੱਖੀ, ਛੇਤੀ ਬੋਲਿਆ ਉਹ। ਵਹਿਮ ਨਾ ਕਰੋ। ਬੁੱਕਣ ਨੇ 5 ਹਵਾ 'ਚ ਲਹਿਰਾ ਕੇ ਸੰਤਰੀ ਸ਼ਾਂਤ ਹੋ ਗਿਆ। ਅੰਦਰ ਚਲੇ ਗਏ। ਗਾਹਾਂ ਮੁਨਸ਼ੀ ਬੈਠਾ, ਉਹਨੇ ਗਣੇਸ਼ ਦੇਵਤਾ ਦੇ ਚਰਨਾਂ ਸ਼ੁਭ ਲਾਭ ਲਿਖਿਆ ਅਤੇ ਉੱਥੇ ਹਲੇ ਧੂਫ ਲਾਈ ਹੋਈ ਸੀ। ਨਾਲ ਗੁਰੂ ਨਾਨਕ ਦੀ ਫੋਟੋ ਨੂੰ ਮੱਥਾ ਟੇਕੀ ਜਾਵੇ। ਲక్ష్ਮੀ ਮਾਤਾ ਖੁੱਲੀ ਡੁੱਲੀ ਆਈ, ਮਨ ਮਨੋਰਥ ਪੂਰੇ ਕਰੀ। ਮੁਨਸ਼ੀ ਨਾਲ ਕਹਿੰਦੇ ਮਨ ਮਨੋਰਥ ਤਾਂ ਤੁਹਾਡੇ ਪੂਰੇ ਗਏ ਮਹਾਰਾਜ, ਲక్ష్ਮੀ ਮਾਤਾ ਖੁੱਲੀ ਆ ਗਈ। ਬੁੱਕਣ ਬੋਲਿਆ ਪਿੱਛੋਂ। ਮੁਨਸ਼ੀ ਨੇ ਮੱਥਾ ਟੇਕ ਕੇ ਧੂਫ ਦੀ ਟੰਗ ਅਲਮਾਰੀ ਦੀ ਝੀਥ 'ਚ ਫਸਾਤੀ। ਹੱਥ ਜੇ ਮਲੇ ਜਿਵੇਂ ਦੇਗ ਲੈ ਕੇ ਮਲਦਾ ਹੁੰਦਾ। ਮੁਨਸ਼ੀ ਦੇ ਹੱਥਾਂ 'ਚ ਧੂਪ ਦੀ ਮਹਿਕ ਆਉਂਦੀ। ਓਏ ਆ ਵੇ ਨੇਰੀ। ਮੁਨਸ਼ੀ ਦੀ ਚਾਹ ਦੀ ਤਹਿਤ ਦੀ ਐਨ ਰਜਮੀ ਬਰੂਦ ਜਿਹੜਾ ਛਕਿਆ ਹੋਇਆ ਸੀ ਕੈਮ। ਮਹਾਰਾਜ ਇੱਕ ਲੰਬੜ ਕੱਟਾ ਲੈ ਕੇ ਆ, ਮੁੰਨ ਲਓ ਜਿੰਨਾ ਮੁੰਨਿਆ ਜਾਂਦਾ। ਨਹਿਰੀ ਨੇ ਬਾਦਸ਼ਾਹ ਕੀ ਮਤਲਬ। ਮੁਨਸ਼ੀ ਨੇ ਜੀਭ ਬੁੱਲਾਂ 'ਤੇ ਫੇਰੀ, ਸੱਪ ਵਰਗੀ ਜੀਭ ਫੁਰਤੀ ਨਾਲ ਅੰਦਰ ਗਈ। ਦਾੜੀ ਦੀ ਗੁੱਟੀ 'ਚ ਉਹਨੇ ਫਿਰ ਉਂਗਲ ਫਸਾ ਲਈ। ਦਾੜੀ ਬਹੁਤ ਘੁੱਟ ਕੇ ਬੰਨੀ ਹੋਈ ਸੀ, ਗੱਲਾਂ ਸੁੱਜੀਆਂ ਹੋਈਆਂ ਸੀ ਜਿਵੇਂ ਮੂੰਹ 'ਤੇ ਭਰਿੰਡ ਲੜੀ ਹੁੰਦੀ ਹੈ। ਪੁੱਠੀ ਉਹਨੇ ਉਂਗਲ ਥੱਲੇ ਦਾੜੀ 'ਚ ਫਸਾ ਕੇ ਮਾੜੀ ਜਿਹੀ ਨਰਮ ਕੀਤੀ। ਦਾੜੀ ਮੱਲ ਮਹਾਰਾਜ ਸਿੱਧਾ ਹੀ ਆ। ਉਹ ਬਾਹਰ ਜਿਹੜਾ ਪੋਪਲ ਜਿਹਾ ਜੱਟ ਬੈਠਾ ਨਾ, ਕੁੜੀ ਦਾ ਭਾਈ ਆ, ਮਿਡਲ ਜਿਹੀ ਨਾਲ ਕੁੜੀ ਦੀ ਮਾਂ। ਕੁੜੀ ਦੇ ਖਸਮ ਰੁਪਈਆਂ ਦਾ ਝੋਲਾ ਭਰੀ ਫਿਰਦੇ ਨੇ। ਖਿੱਚ ਲੈ ਜਿੰਨੇ ਖਿੱਚਦੇ। ਜੱਟ ਤਾਂ ਮਾਲਕੋ ਕੀ ਹੁੰਦਾ, ਜੱਟ ਤਾਂ ਪੇਂਦੂ ਬੇਰੀ ਹੈ, ਜਿੰਨੇ ਲਿਪਤਰੇ ਮਾਰੋਗੇ ਓਨਾ ਹੀ ਝੜੂ। ਨੇਰੀ ਸਕੀਮਾਂ ਦੱਸ ਰਿਹਾ। ਬੁਲਾ ਉਹਨਾਂ ਨੂੰ। ਮਹਾਰਾਜ ਮੈਂ ਬੁਲਾ ਤਾਂ ਲੈਣਾ, ਪਰ ਮੇਰਾ ਹਿੱਸਾ ਨਾ ਭੁੱਲਿਓ। ਮੈਂ ਕਿਤੇ ਵਾਧੂ ਨਾ ਚੌਂਕੀਦਾਰਾ ਕਰੀ ਜਾਵਾਂ। ਸਾਮੀ ਹੱਕ ਕੇ ਮੈਂ ਤੁਹਾਡੇ ਕੋਲ ਲੈ ਕੇ ਆ, ਦੇਖਿਓ ਕਿਤੇ ਨੇਰੀ ਆਵਣਾ। ਤੇਰਾ ਮੇਰਾ ਕੋਹ ਵੰਡਿਆ ਗਿਆ। ਨੇਰੀ ਬਾਹਰ ਗਿਆ। ਨਾਲ ਬੈਠੇ ਹੌਲਦਾਰ ਨੂੰ ਮੁਨਸ਼ੀ ਦਾ ਝੋਟਿਆਂ ਵਾਲਿਓ ਲੱਸੀ ਭਾਲਦਾ। ਜੇ ਆਹ ਡੰਡਾ ਦੇ ਨਾਲ ਤੈਨੂੰ ਗਰੜ ਪੋਕ ਬਣਾ ਕੇ ਨਾ ਡੰਡਾ ਤੇਰੇ ਮੂੰਹ 'ਚ ਹੀ ਕੱਢਿਆ, ਸਾਨੂੰ ਪੁਲਸੀਏ ਕਿਹਨੇ ਕਹਿਣਾ। 4 ਦਿਨ ਗਦੀ ਦੇ ਜਵਾਕਾਂ 'ਤੇ ਵੀ ਆਉਂਦੀ ਹੈ ਜਵਾਨੀ, ਪੂਛ ਮਰੋੜ ਕੇ ਭੱਜਦਾ। ਪੁੱਤ ਦੇਖੀ ਬਣਦਾ ਕੀ ਆ। ਸਾਰੇ ਹਾਜ਼ਰ। ਸਤਿ ਸ੍ਰੀ ਅਕਾਲ। ਬੈਠੋ। ਮੁਨਸ਼ੀ ਨੇ ਉਹਨਾਂ ਨੂੰ ਸਤਿ ਸ੍ਰੀ ਅਕਾਲ। ਸਿਰ ਖੁਰਕਣ ਦਾ ਬੇਲ ਨਹੀਂ। ਅੱਤਵਾਦੀਆਂ ਨੇ ਸਾਡਾ ਬੁਰਾ ਹਾਲ ਕੀਤਾ ਪਿਆ। ਪਾਣੀ ਪੀਣ ਨੂੰ ਨਹੀਂ ਮਿਲਦਾ, ਟਾਈਮ ਸਿਰ ਰੋਟੀ ਨਹੀਂ ਮਿਲਦੀ। ਕਿਤੇ ਥਾਣੇ ਦਾ ਮਾਰ, ਕਿਤੇ ਇੰਸਪੈਕਟਰ ਮਾਰਤਾ, ਕਿਤੇ ਕੋਈ ਕਰਾਰ ਰਗੜਤਾ, ਕਿਤੇ ਭਈਆ ਮਾਰਤਾ। ਵੀ ਦੱਸੋ ਗਰੀਬਾਂ ਨੂੰ ਤੁਹਾਨੂੰ ਕੀ ਚਾਹੀਦਾ। ਕੋਈ ਕਹਿੰਦਾ ਵੋਟਾਂ ਦਾ ਬਾਈਕਾਟ ਕਰੋ, ਕੋਈ ਕਹਿੰਦਾ ਜਨਗਣ ਮੰਗਾਓ, ਕੋਈ ਕਹਿੰਦਾ ਮੀਟ ਨਾ ਖਾਓ, ਕੋਈ ਕਹਿੰਦਾ ਸਿੱਧੀ ਬੰਨੋ, ਕੋਈ ਕਹਿੰਦਾ ਪੁੱਠੀ ਕਰੋ। ਕੱਲ੍ਹ ਸਾਡੇ ਮਾਰ 'ਤੇ ਜਿੱਦਣ ਅਸੀਂ ਆਉਂਦੇ ਅਸੀਂ ਰੋੜ ਦਿੰਦੇ ਹਾਂ। ਜੇ ਇਹਨਾਂ ਦੀ ਗੱਲਾਂ ਕਰਦਾ ਸਾਰੇ ਸੁਣ ਜਾਂਦੇ। ਲੈ ਇੱਕ ਹੋਰ ਆ ਗਈ, ਚੇਤੀ ਸੁਣ ਲਓ। ਮੇਰਾ ਢਿੱਡ ਸਾਰੀ ਦਿਹਾੜੀ ਆਫਰੇ ਰਹੂ ਨਹੀਂ ਤੁਹਾਡੇ ਪਿੰਡ। ਮੈਂ ਗੱਲ ਦੱਸਣੀ ਹੈ। ਮੈਂ ਗਿਆ ਹੈ ਸੀ ਪਿੰਡ,
ਘਰ ਵਾਲੀ ਨੂੰ ਮੇਰੀ ਨੂੰ ਇਉਂ ਆ ਵੀ ਮੈਂ ਪੜ੍ਹਿਆ ਲਿਖਿਆ ਪਿਆ ਅਤੇ ਉੱਥੇ ਰਾਤ ਨੂੰ 12 ਵਜੇ ਪਾਠੀ ਤੋਂ ਬੁਲਾਤਾ ਭਾਈ, ਕਹਿੰਦਾ ਵੀ ਲੰਬੜਦਾਰਾਂ ਦੇ ਮੁੰਡੇ ਸਵੇਰੇ ਜੰਨ ਚੜ੍ਹਨੀ, ਜਿਹਨੂੰ ਟਾਈ ਦੀ ਗੰਢ ਦੇਣੀ ਆਉਂਦੀ ਆ ਸਵੇਰੇ ਆ ਜਾਓ। ਮੇਰੀ ਘਰ ਵਾਲੀ 12:30 ਵਜੇ ਲੰਬੜਦਾਰਾਂ ਜਾ ਬਣੀ, ਕਹਿੰਦੀ ਸਰਦਾਰ ਜੀ ਆਏ ਹੋਏ ਨੇ ਮਿਲਟਰੀ ਸਾਡੇ, ਇਹਨਾਂ ਨੂੰ ਆਉਂਦੀ ਆ ਗੰਢ ਦੇਣੀ। ਮੈਨੂੰ ਕਹਿੰਦੀ ਮੈਂ ਜੀ ਕੀ ਕਹਿ ਆਈ? ਕਹਿੰਦਾ ਮੈਂ ਕਿਹਾ ਕੀ ਕਹਿ ਆਈ? ਕਹਿੰਦੇ ਮੈਂ ਕਹਿ ਆਈ ਵੀ ਤੁਹਾਨੂੰ ਨਾ ਜਿਹੜੀ ਟਾਈ ਲਾਉਣੀ ਆਉਂਦੀ ਆ। ਆ ਤੂੰ ਬੇੜਾ ਬਹਿ ਜਾਏ, 4 ਵਜੇ ਦਿਨ ਤਾਂ ਪਾਠੀ ਬੋਲਦੇ ਨੂੰ ਤਾਂ ਦੁਸ਼ਟਾਂ ਨੇ ਆ ਜਾਣਾ ਹੈ। ਕਿਹੜੇ ਦੁਸ਼ਟਾਂ ਨੇ? ਆ ਜਿਹੜੇ ਤੁਰੇ ਫਿਰਦੇ ਨੇ ਲੋਕਾਂ ਨੂੰ ਸਮਾਜ ਸੁਧਾਰ ਨੂੰ, ਉਹਨਾਂ ਬਾਬੇ ਕਹੋ ਫਿਰ ਦੁਸ਼ਟ ਕਿਉਂ ਕਹਿੰਦੇ ਹੋ? ਉਹੀ ਗੱਲ ਹੋ ਗਈ, 3:30 ਵਜੇ ਨੂੰ ਜਕਾਰੇ ਬੋਲ ਗਏ। ਮੈਂ ਤਾਂ ਫਿਰ ਜੰਗਲ ਪਾਣੀ ਦੇ ਬਹਾਨੇ ਪਿੰਡੋਂ ਸਿੱਧਾ ਥਾਣੇ ਆ ਕੇ ਖੜਿਆ। ਅੱਛਾ ਹੁਣ ਤੁਸੀਂ ਦੱਸੋ ਲੇਕਿਨ ਕੀ ਗੱਲ ਕਹਿਣੀ ਚਾਹੁੰਦੇ ਹੋ? ਮੁਨਸ਼ੀ ਗੱਲ ਤੇ ਆਇਆ। ਗਰਜੰਟ ਨੇ ਗੱਲ ਸਾਰੀ ਕਹਾਣੀ ਚੰਦ ਕੌਰ ਨੇ ਸੁਣਾਤੀ, ਗੱਲਾਂ ਸੁਣਾਤੀਆਂ। ਸਾਰੀ ਦੁਨੀਆ ਗਰਕਣ ਤੇ ਆਈ ਆ। ਮੁਨਸ਼ੀ ਐਂ ਗੱਲ ਕਰੇ ਜਿਵੇਂ ਪਤਾ ਹੀ ਨਹੀਂ। ਗੁਰਪ੍ਰੀਤ ਮੁਨਸ਼ੀ ਨੇ ਸਿਪਾਹੀ ਨੂੰ ਆ ਜੀ ਜਨਾਬ ਰੋਚਨਾਮ ਚ ਨਾਲੇ ਲਿਆ ਨਾਲੇ ਸੁਧਾਰ ਨੂੰ ਲਿਆ ਬੁਲਾ ਕੇ, ਤੁਸੀਂ ਬਾਹਰ ਬੈਠੋ। ਉਹ ਬਾਹਰ ਨੂੰ ਤੁਰਵੇ, ਨੇਰੀ ਨੂੰ ਰੋਕ ਕੇ ਕਹਿੰਦਾ ਗੱਲ ਸੁਣ ਨੇਰੀ, ਮੁਕੜ ਸਿੰਘ ਬਲਾ ਪਾਡੀਆਂ ਮਾਰਦਾ ਹੀ, ਲੈਣ ਦੇਣ ਨੂੰ ਕੁਛ ਹੈ ਨਹੀਂ। ਮੈਂ ਕਿਹਾ ਮਹਾਰਾਜ ਸਹੁੰ ਦੀ ਸਹੁੰ, ਜੇਬ ਨੋਟਾਂ ਨਾਲ ਭਰੀ ਫਿਰਦੇ ਨੇ। ਗਾਹਾਂ ਇੱਕ ਹੋਰ ਝੋਲਾ ਜਿਹੜਾ ਗਾਂ ਖਾਨੇ 'ਚ ਰੱਖਿਆ ਜੀਪ 'ਚ, ਉਹਦੇ 'ਚ ਵੀ ਨੋਟ ਨੇ। ਕੱਟੇ ਨੂੰ ਦੁੱਧ ਬਣਦਾ, ਦੁੱਧ ਕੀ ਉਹਦਾ ਬਾਹਲੀਆਂ ਖਾਲੀ ਖੁਰਨੀਆਂ ਪੱਲੇ ਰਹਿੰਦੇ, ਜਾ ਬੁਲਾ ਕੇ ਲਿਆ, ਨਹੀਂ ਤੇਰੇ ਨਿਆਣਾ ਪਾ ਲੈਣਾ। ਮੁਨਸ਼ੀ ਨੇ ਗੱਲੀ ਬਾਤੇ ਉਹਨੂੰ ਡਰਾਤਾ। ਨੇਰੀ ਨੇ ਸਾਰੀ ਗੱਲ ਗਰਜੰਟ ਨੂੰ ਦੱਸੀ। 1000 ਰੁਪਈਆ ਮੁਨਸ਼ੀ ਦੇ, ਬਸ 1000 ਨਾਲ 26 ਬਣੂ। ਗਰਜੰਟ ਨੇ 1000 ਰੱਖਤਾ। 2000 ਨਾਲ ਦਫਾ 307 ਲੱਗਦੀ ਹੈ ਜਿਹਨਾਂ ਇਰਾਦਾ ਕਤਲ। ਇੱਥੇ ਕਤਲ ਹੋਏ ਨੇ 4। ਮਾਲਕੋ ਸਾਡੀ ਇੱਕ ਤਾਂ ਭੈਣ ਮਰ ਗਈ, ਜੰਟ ਨੇ ਕਿਹਾ। ਉਹਨੇ ਵੀ ਵਿੱਚੋਂ ਸਿਖਾਉਣੇ ਸੀ। ਭੈਣ ਮਰ ਗਈ ਫਿਰ ਹੱਥ ਪੈਰ ਹਿਲਾਓ, ਸੁੱਕੇ ਸੋੜੇ ਨਹੀਂ ਜੱਟ ਬੱਜੀ ਦੇ, ਉਹ ਤਾਂ ਖੁਰ ਵੜਦੇ ਫਿਰਦੇ ਆ, ਅਸੀਂ ਵਿਹੜੇ ਨਹੀਂ ਬਣ ਦਿੱਤੇ। ਮੁਨਸ਼ੀ ਨੇ ਕਿਹਾ 5 ਪੂਰੇ ਕਰਤੇ, ਪੈਸੇ ਚੱਕ ਕੇ ਦਰਾਜ 'ਚ ਰੱਖਤੇ। ਦਰਾਜ ਨੇ ਆਦਤ ਮੁਤਾਬਕ ਚੀਂਕੂ ਚੀਂਕੂ ਮਾੜਾ ਜਿਹਾ ਕੀਤਾ। ਮੁਨਸ਼ੀ ਨੂੰ ਜਿਵੇਂ ਗਾਲਾਂ ਕੱਢਦਾ ਵੀ ਹਰਾਮ ਦੇ ਪੈਸੇ ਕਾਹਨੂੰ ਰੱਖਦਾ ਮੇਰੇ 'ਚ। ਸਰਦਾਰ ਦੇ ਆਉਣ ਤੱਕ ਬਾਹਰ ਬੈਠੋ, ਦੇਖਦਿਆਂ ਜੜਦਿਆਂ ਮੇਖਾਂ। ਗਰਜੰਟ ਬਾਹਰ ਚਲੇ ਗਿਆ। ਕੱਟਿਆਂ ਵਾਲੀਆਂ ਜੇ ਰਹਿ ਜਾਣ ਲੋਕ ਮਾਲੀਆਂ ਕੋਲ ਕਿਉਂ ਜਾਣ? ਮੁਨਸ਼ੀ ਨੇ ਨੇਰੀ ਨੂੰ ਕਿਹਾ ਮੈਂ ਤਾਂ ਮਲੋ ਵਾਲੀ ਜੇਬ 'ਚੋਂ ਕਢਾਉਂਦਾ। ਜੱਟ ਤਾਂ ਸਿੱਧਾ ਝੱਗਾ ਚੱਕ ਗਿਆ ਸੀ। ਬੁੱਕੜ ਨੇ ਕਿਹਾ ਜੱਟ ਤਾਂ ਤਰੋਜਾ ਦੇਣੇ ਸੂਮ ਹੈ, ਨਲੀ ਵੀ ਸੁਣਕਦੇ ਆ ਤਾਂ ਕੁੱਕੜਾਂ ਨੂੰ ਆਪਣਿਆਂ ਨੂੰ ਪਾਉਂਦੇ ਆ। ਘੁੱਟ ਪੀ ਕੇ ਕਹਿਣਗੇ ਸਾਡਾ ਰਾਜ ਆ ਜਿਹੜਾ ਉਹ ਪਾਕਿਸਤਾਨ ਤੋਂ ਪਰਲੇ ਬੰਨੀ ਹੁੰਦਾ ਸੀ। ਬਾਂਹ ਚੱਕ ਲਈ ਉੱਪਰ ਨੂੰ ਮੁਨਸ਼ੀ ਨੇ। ਨੇਰੀ ਨੇ ਦੇਖੀ ਵੀ ਬਾਂਹ ਕਿੱਧਰ ਨੂੰ ਚੱਕੀਦਾ, ਤੂੰ ਬਾਂਹ ਵੱਲ ਦੇਖਦਾ ਓਏ। ਹੁਣ ਜਾਣੀ ਮੁਨਸ਼ੀ ਨੇ ਇਰਾਦਾ ਬਦਲਿਆ ਵੀ ਗਾਲਾਂ ਕੱਢ ਕੇ ਬੁੱਕਣ ਨੇਰੀ ਨੂੰ ਭਜਾਉਣਾ। ਨੇਰੀ ਢਿੱਲਾ ਪੈ ਗਿਆ। 20 ਦਾ ਨੋਟ ਮੁਨਸ਼ੀ ਨੇ ਨੇਰੀ ਨੂੰ ਲੈ ਫੜ ਜਾਂ ਪਊਆ ਪੀ ਲਈ। 20 ਰੁਪਈਏ ਫੜ ਕੇ 5000 'ਚੋਂ ਨੇਰੀ ਨੇ ਜੇਬ 'ਚ ਪਾ ਲਏ ਵੀ ਸ਼ਾਇਦ ਕੱਲ੍ਹ ਨੂੰ ਸੀ। ਥਾਣੇਦਾਰ ਪਹੁੰਚਿਆ, FIR ਹੋ ਗਈ, ਲਿਖਤਾ ਸਾਰਾ। ਗੁਰਜੰਟ ਸਿੰਘ ਬਲ ਸੁੱਚਾ ਸਿੰਘ ਰਾਮਗੜ੍ਹ ਪਿੰਡ ਬਰਨਾਲਾ। ਭੈਣ ਸਕੀ ਕੁਲਵਿੰਦਰ ਕੌਰ ਦੀ ਸ਼ਾਦੀ ਤਕਰੀਬਨ 9 ਸਾਲ ਪਹਿਲਾਂ ਕਰਮ ਸਿੰਘ ਬਲਦ ਗੁਰਤੇਜ ਸਿੰਘ ਪਿੰਡ ਮਾਣੂਕੇ ਤਹਿਸੀਲ ਮੋਗਾ ਫਰੀਦਕੋਟ ਨਾਲ ਹੋਈ। 3 ਧੀਆਂ 9 ਸਾਲਾਂ 'ਚ ਮੇਰੀ ਭੈਣ ਕੁਲਵਿੰਦਰ ਕੌਰ ਨੇ 3 ਧੀਆਂ ਬਬਲੀ ਗੁੱਡੋ ਪਰਮੀ ਜੰਮੀਆਂ। ਮੁੰਡੇ ਦੀ ਤੰਗੀ ਕਰਦੇ ਸੀ। ਸੱਸ ਹਰ ਰੋਜ਼ ਕਹਿੰਦੀ ਸੀ ਕਰਮ ਸਿਉਂ ਹੋਰ ਸ਼ਾਦੀ ਕਰਾਉਣ ਨੂੰ ਫਿਰਦੇ। ਅਖੀਰ ਸਾਡੀ ਭੈਣ ਨੂੰ ਕਰਮ ਸਿੰਘ ਨੇ ਕੁੱਕ ਫੈਸਕਾ ਖਾ ਕੇ ਮਰਾਤੀ। ਕੁਲਵਿੰਦਰ ਕੌਰ ਦੀਆਂ 3 ਛੁੱਟੀਆਂ ਨੇ ਕੁੜੀਆਂ ਨੇ ਰੌਲਾ ਪਾਇਆ। ਕਰਮ ਸਿਉਂ ਨੇ ਛੋਟੀਆਂ ਕੁੜੀਆਂ ਨੂੰ ਵੀ ਜਿਹੜੀ ਉਹ ਜ਼ਹਿਰ ਦੇ ਕੇ ਮਾਰਤਾ। ਦਸਕਤ ਗੁਰਜੰਟ ਸਿੰਘ। ਮੁਨਸ਼ੀ ਨੇ FIR ਪੜ੍ਹ ਕੇ ਸੁਣਾਈ। ਗੁਰਜੰਟ ਸਿੰਘ ਨੇ ਗੂਠਾ ਲਾਤਾ। ਇਉਂ ਕਰਿਓ ਗੁਆਂਢੀ ਬਖਤੌਰ ਨੂੰ ਹੱਥ 'ਚ ਰੱਖਿਓ। ਮੁਨਸ਼ੀ ਨੇ ਆਰਡਰ ਕੀਤਾ। ਅੱਛਾ ਜੀ। ਬਿਆਨ ਚੇਤੇ ਰੱਖਿਓ। ਅੱਛਾ ਜੀ। ਕਦੋਂ ਕੁ ਤਾਈਂ ਫੜੋਗੇ ਭਾਈ? ਚੰਦ ਕੌਰ ਢਾਕਾਂ 'ਤੇ ਹੱਥ ਰੱਖ ਕੇ ਖੜੀ ਸੀ ਜਿਵੇਂ ਜਾਗੋ 'ਚ ਆਈ ਹੁੰਦੀ ਹੈ। ਲੈ ਮਾਈ ਅੱਜ ਇਹ ਗੇੜਾ ਪਾਇਆ, ਲੈ ਪੁਲਿਸ ਤੋਂ ਭੱਜ ਕੇ ਬੰਦਾ ਜਾਊ ਕਿੱਥੇ? ਜੇ ਭਾਈ ਖਾੜਕੂਆਂ ਨਾਲ ਰਲ ਗਿਆ ਫੇਰ। ਚੰਦ ਕੌਰ ਨੇ ਆਪਣੇ ਜਵਾਈ ਦੀ ਗੱਲ ਹੈ। ਬਹੂ ਮਾਰਨੇ ਨੂੰ ਤਾਂ ਊਈ ਨਹੀਂ ਨਾਲ ਲੜਾਉਂਦੇ, ਉਹ ਸਮਾਂ ਹੀ ਪਾਰ ਬਣਾਉਂਦੇ। ਜਥੇਬੰਦੀ ਦਾ ਵੀ ਕਾਨੂੰਨ ਆ ਮਾਈ, ਐਵੇਂ ਨਹੀਂ ਉਹ ਲੱਲੀ ਛੱਲੀ ਬੰਦੇ ਨੂੰ ਜਥੇਬੰਦੀ 'ਚ ਰੌਲੇ। ਇਹੋ ਜਿਹੀ ਬਹੂ ਮਾਰਨਿਆਂ ਦੇ ਤਾਂ ਬਰਸਟ ਢਿੱਡ ਦੇ ਵਿੱਚ ਦੀ ਕੱਢਦੇ, ਮੋਰੀਆਂ ਕਰ ਦਿੰਦੇ। ਮੁਨਸ਼ੀ ਬਾਗੀਆਂ ਪਾਉਂਦਾ ਸੀ 5000 ਦੀ। ਫਿਰ ਤਾਂ ਚੰਗੇ ਆ ਭਾਈ। ਚੰਦ ਕੌਰ ਬੋਲੀ। ਪਹਿਲੀ ਕਿਰਨ ਚੜ੍ਹੀ, ਸੂਰਜ ਦੀ ਨਿਕਲੀ, ਪੁਲਿਸ ਮਾਣੂਕੇ ਆ ਗਈ। ਪਿੰਡ ਪਹਿਲਾਂ ਸੀ ਠਾਣਾ ਉੱਲਰ ਕੇ ਮਾਣੂਕੇ ਢੇਰੀ ਹੋ ਗਿਆ ਸਾਰਾ। ਹੁਣ ਜਨਾਬ ਕਾਹਦੇ ਵਾਸਤੇ ਖੇਚਲ ਕੀਤੀ?
ਹੱਥ ਜੋੜੀ ਚੌਂਕੀਦਾਰ ਖੜਾ ਏ। ਸਾਰਾ ਪਿੰਡ ਹੀ ਬੇਈਮਾਨ ਆ, ਨਿੱਤ ਸਾਡੇ ਹੀ ਮਾਂ ਭੈਣ ਦੀ ਕਰੀ ਰੱਖਦੇ ਨੇ, ਸਾਰਾ ਪਿੰਡੇ ਵੱਢਣ ਵਾਲਾ ਹੌਲਦਾਰ ਨੇ ਕਿਹਾ। ਫੇਰ ਵੀ ਕੋਈ ਹੁਕਮ ਕਰੋ ਹਜ਼ੂਰ। ਚੌਂਕੀਦਾਰ ਫੌਜ 'ਚੋਂ ਰਿਟਾਇਰ ਹੋਇਆ ਤੇ ਸਿੱਧਾ ਖੜਾ ਸੀ ਜਮੇ। ਪੰਚਾਇਤ ਇਕੱਠੀ ਕਰੋ, ਹੁਕਮ ਹੋ ਗਿਆ। ਮਤਲਬ ਜੇ ਕਾਦਾ ਹੌਲਦਾਰ ਮੁੱਛਾਂ ਨੂੰ ਛਾਂਟੇ ਮਾਰਦਾ ਹੀ, ਬਾਜ਼ ਵਰਗੀ ਨਜ਼ਰ ਸੀਤ ਕੱਢਦੀ। ਦੁੱਧ ਛਕੋਗੇ ਹਜ਼ੂਰ? ਲੰਬੜਦਾਰ ਹਾਜ਼ਰ ਸੀ। ਦੁੱਧ ਦੀ ਲੋੜ ਨਹੀਂ, ਬੰਦਾ ਹਾਜ਼ਰ ਕਰੋ, ਥਾਣੇਦਾਰ ਨੇ ਕਿਹਾ। ਬੰਦਾ ਬੰਦੇ ਵਾਲੇ ਹਾਜ਼ਰ ਕਰ, ਮੈਂ ਤਾਂ ਜਿੰਨਾ ਜੋਗਾ ਸਾਹਮਣੇ ਆ। ਨੇਰੂ ਨੂੰ ਅੰਦਰੋਂ ਥਾਪੀ ਦੇ, ਨੇਰੀ ਨਰ ਬੰਦਾ ਹੋ ਗਿਆ। ਲੰਬੜਦਾਰ ਤੇ ਨੇਰੀ ਦੀ ਗੋਂਦ ਸੀ। ਵਾਹ ਨੇਰੀ, ਲਾਤੀ ਅੱਗ, ਹੁਣ ਛੇਤੀ ਨਹੀਂ ਬੁੱਝਦੀ। ਮਰਦ ਹੋਣ ਤਾਂ ਤੇਰੇ ਵਰਗੇ ਮਿੰਟਾਂ 'ਚ ਕਾਮਰੇਡੀ ਘੋਲਦੀ, ਨਹੀਂ ਪੁੱਤਰੇ ਉਹ ਸੜੇ ਵੇ ਜੱਟ ਰੱਬ ਤੇ ਹੋ ਕੇ ਭੁੱਕਦਿਆ ਨਹੀਂ ਰੀਸਾਂ ਮਾਂ ਦੇ ਸ਼ੇਰ ਦੀਆਂ। ਨੰਬਰਦਾਰ ਲਾਚੜਿਆ ਬੈਠਾ ਸੀ। ਥਾਣੇਦਾਰ ਆ ਗਿਆ, ਗੱਲਾਂ ਚੱਲੀਆਂ। ਸਰਪੰਚ ਆ ਕੇ ਕਹਿੰਦਾ ਹੁਕਮ ਕਰੋ ਜਨਾਬ। ਪਰਚਾ ਲਿਖਿਆ ਕਿ ਕੱਟਤਾ? ਲਿਖਿਆ ਹੀ ਹੈ, ਕੱਟਿਆ ਨਹੀਂ, ਥਾਣੇਦਾਰ ਨੇ ਕਿਹਾ। ਫਿਰ ਇੱਕ ਕਰੋ ਖੇਚਲ, ਜ਼ਰੂਰ ਦੱਸੋ। 302 ਨਹੀਂ, ਕੋਈ ਹੋਰ ਦਫਾ ਲਾ ਦਿਓ। ਕਤਲਾਂ 'ਚ ਹੰਡਿਆ ਸਰਪੰਚ ਥਾਣੇਦਾਰ ਨੂੰ ਇੱਕ ਬੰਨੇ ਨੂੰ ਲੈ ਗਿਆ। ਕਾਫੀ ਦੇਰ ਮਾਹੌਲ ਹਾਂ ਦਾ ਬਣਿਆ, ਢਾਕਾਂ 'ਤੇ ਹੱਥ ਰੱਖੀ ਗੱਲਾਂ ਕਰੀ ਗਏ। ਸਰਪੰਚ ਥਾਣੇਦਾਰ ਦੀ ਤਿਆਰੀ 'ਤੇ ਸੀ। ਪਿਛਲੇ ਦਿਨੀ ਨਾਕੇ ਤੋਂ ਫੜੀ ਫੀਮ ਦਾ ਖਾਸਾ ਹਿੱਸਾ ਥਾਣੇਦਾਰ ਨੂੰ ਦਿੱਤਾ। ਥਾਣੇਦਾਰ ਨੇ ਸਰਪੰਚ ਦਾ, ਸਰਪੰਚ ਦੀਆਂ ਗੱਲਾਂ ਇੰਨੀਆਂ ਲਾਲ ਸੀ, ਜੇ ਪਹਾੜੀ ਕਿੱਕਰ ਦੀ ਸੂਲ ਮਾਰਦੀ ਹੈ ਮੈਲੇ ਨਾਲ ਬਾਲਟੀ ਭਰ ਜਾਵੇ। ਸਿਰ ਨੰਗਾ ਸੀ ਸਰਪੰਚ ਦਾ, ਛੋਟੀ ਜਿਹੀ ਜੂੜੀ ਸੀ ਜਿਵੇਂ ਮਾੜਾ ਗੱਠਾ ਹੋਇਆ ਹੁੰਦਾ। ਬਾਸਕਟ ਸੀ, ਬਾਸਕਟ 'ਚ ਢਿੱਡ ਬਹੁਤ ਘੁੱਟਿਆ ਹੋਇਆ ਸੀ। ਝੋਲੀ ਵਾਲਾ ਪਜਾਮਾ ਸੀ, ਨੇਰੀ ਵਾਂਗੂ ਪਾਇਆ। ਕੱਦ ਸਰਪੰਚ ਦਾ ਵੀ 5 ਫੁੱਟ ਸੀ। ਟਰੱਕਾਂ 'ਤੇ ਵੀ ਜਾਂਦਾ ਕਲਕੱਤੇ ਵੱਲ। ਬਾਸਕਟ 'ਚ ਦੋਨਾਂ 'ਚ ਹੱਥ ਪਾਈ ਖੜਾ ਸੀ, ਜੈਲ ਸਿੰਘ ਬਣਿਆ ਖੜਾ ਸੀ। ਸਰਪੰਚ ਨਾਲ ਗੱਲ ਕਰਦਾ ਇੱਕ ਘੁੰਡੀ ਆ। ਸਰਪੰਚ ਕਹਿੰਦਾ ਬੋਲੋ, ਦਫਾ 300 ਕੱਟ ਕੇ 306 ਲੈਂਦੇ, ਪਰ ਮੁੜਸੀ ਮਸੰਦਿਆਂ ਦਾ ਮੂੰਹ ਬੰਦ ਕਰਨਾ ਪਊ। ਮੂੰਹ ਬੰਦ ਕਰਨ ਦੀ ਗੱਲ ਕਰੋ, ਅਸੀਂ ਤਾਂ ਲਾ ਦਾਂਗੇ ਥੋਬੇ। ਇਹ ਦਫਾ ਇਹ ਦੱਸੋ ਬਈ ਇਹਦੇ ਨਾਲ ਬਣੂ ਕੀ? ਬਣਨਾ ਕੀ ਹੈ? 306 ਦਾ ਮਤਲਬ ਹੁੰਦਾ ਮਾਰਨ ਲਈ ਕੰਪੈਲ ਕਰਨਾ। ਕੀ ਕਰਨਾ ਜੀ? ਬਸ ਉਹ ਸਾਡਾ ਕੰਮ ਆ, ਤੁਸੀਂ ਨਿਬੇੜੋ। ਬਿਨਾਂ ਫੜੇ ਕਰਮੇ ਨੂੰ ਪੁਲਿਸ ਮੁੜ ਗਈ। ਹੱਥ ਨੇ ਨੇਰੀ ਤੇ ਨੰਬਰਦਾਰ ਦੋਨੇ ਪੀਣ। ਨੇਰੀ ਔਖਾ ਸੀ ਵੀ ਗਲਤ ਚੁਗਲੀ ਕਰਤੀ, ਤਾਏ ਦੇ ਪੁੱਤ ਤੇ ਫਸਾਤੀ। ਇੱਧਰੋਂ ਪੁਲਿਸ ਫੜ ਕੇ ਵੀ ਨਹੀਂ ਲੈ ਗਏ, ਸਿਆਪਾ ਪੈ ਗਿਆ। ਉੱਧਰੋਂ 5000 ਚੋਂ ਨੇਰੀ ਨੂੰ 20 ਮਿਲੇ। 20 ਦੀ ਤਾਂ ਚਾਚਾ ਮੇਰਾ ਤਾਂ ਕਿਰਾਇਆ 50 ਲੱਗ ਗਿਆ ਕੁਲਵਿੰਦਰ ਦੇ ਪੇਕਿਆਂ ਨੂੰ, ਮੈਨੂੰ ਤਾਂ ਮਿਲਿਆ ਹੀ ਕੱਖ ਨਹੀਂ। ਆਪਾਂ ਤਾਂ ਨਹੀਂ ਕੋਈ ਰੜਕ ਛੱਡੀ। ਮੇਰਾ ਸਾਲਾ ਸਰਪੰਚ ਨਹੀਂ ਪੱਟੀ ਬੰਨਣ ਦਿੰਦਾ। ਲੰਬੜਦਾਰ ਨੇ ਕਿਹਾ ਕੀ ਕਰੀਏ, ਸਾਲੀ ਕੋਈ ਸਮਝ ਨਹੀਂ ਆਉਂਦੀ ਚਾਚਾ। ਹੋਰ ਤਾਂ ਸਭ ਕੁਛ ਠੀਕ ਆ, ਜੇ ਜੱਟ ਬਰੀ ਹੋ ਗਿਆ ਤਾਂ ਆਪਣੇ ਵਾਲਾ ਘੋਗਾ ਚਿੱਤ ਕਰਨਗੇ। ਨੇਰੀ ਮੋਕੋ ਮੋਕੀ ਹੋਇਆ ਪਿਆ ਸੀ। ਉਹ ਤੂੰ ਦਾਸ ਕਿਉਂ ਨਾ, 4 ਮਾਰਾਂਗਾ ਲਫੜੇ ਸਾਲਿਆਂ ਦੇ। ਉਹ ਸਾਨ ਹੈ ਨੰਬਰਦਾਰ ਨੇਰੀ ਦਾ ਦਿਲ ਧਰਾਰ ਹੈ। ਜਿੰਨਾ ਚਿੱਤ ਹੌਲਾ ਕਰਾਂਗਾ ਉਨਾ ਹੀ ਉੱਪਰ ਚੜ੍ਹਨਗੇ। ਡਰੇ ਆਦਮੀ ਨੂੰ ਕੁੱਤਾ ਬਾਹਲਾ ਹੱਲੇ ਕਰਕੇ ਪੈਂਦਾ, ਆਕੜ ਕੇ ਖੜ ਜਾ, ਵੜਦਾ ਨਹੀਂ। ਜੇ ਕਰਮਾ ਚਾਚਾ ਬਰੀ ਹੋ ਗਿਆ ਫੇਰ ਕੀ ਕਰਾਂਗਾ? ਉਹ ਕਾਹਨੂੰ ਹੁਣ ਨੀਕਰ ਤਾਂ ਬੰਨ੍ਹ ਕੇ ਰੱਖ, ਕਿਉਂ ਉਸਲਾ ਚੱਕ ਕੇ ਪਵਾ ਦਿਆਂਗੇ ਮੇਰੇ ਸਾਲੇ ਦੇ ਗਲ। ਮੈਂ ਤਾਂ ਚਾਚਾ ਬਾਲਾ ਘਲੋਟਾ ਫਸ ਗਿਆ। ਨੇਰੀ ਜਮਾਂ ਹੀ ਪਰਾਲ ਹੋਇਆ ਪਿਆ। ਫਿੱਟੇ ਮੂੰਹ, ਮੇਰੇ ਮੂੰਹੋਂ ਗਾਲਾਂ ਸੁਣਦਾ ਜਦ ਜੰਮਿਆ ਹੋ ਬੁੜੀ ਬੈਠਕਾਂ ਮਾਰਦੀ ਹੋਈ। ਬੁੱਕਣ ਸਿਉਂ ਜੰਮਿਆ, ਬੁੱਕਣ ਸਿਉਂ ਬਣਿਆ ਫਿਰਦਾ ਜਮਾਂ ਹੀ। ਮਰਜਾ ਖੂਹ 'ਚ ਡੇਪਾ ਕਿਤੇ ਨੰਬਰਦਾਰ ਨੇ ਨੇਰੀ ਤੇ ਨੱਕ 'ਚ। ਗੱਲ ਸੁਣੋ ਜਨਾਨਿਆਂ, ਹੁਣ ਤਾਂ ਗੌਰਮੈਂਟ ਦੇ ਤੈਨੂੰ ਪਤਾ ਕਿੱਡੇ ਕਾਨੂੰਨ ਆ, ਬੰਦਾ ਭਾਲਿਆ ਨਹੀਂ ਥਿਉਂਦਾ। ਬੁੱਕਣ ਸੁਣੇ ਜੇ ਮਾੜੀ ਜੀ ਪੁਲਿਸ ਦੇ ਕੰਨ 'ਚ ਫੂਕ ਮਾਰਤੀ ਵੀ ਇਹਨਾਂ ਕੋਲ ਅੱਤਵਾਦੀ ਆਉਂਦੇ ਆ, ਟਾਡਾ ਚੰਦਰ ਕਰਾ ਦਾਂਗੇ। ਸਿੱਧਾ ਧਰਮਰਾਜ ਦੇ ਮੂਹਰੇ ਬੰਦਾ ਅੱਖਾਂ ਖੋਲਦਾ, ਮਾਰ ਦਿੰਦੇ ਨੇ ਬੰਦਿਆਂ ਨੂੰ ਇਹ। ਨੰਬਰਦਾਰ ਕੌੜੇ ਬੋਤੇ ਵਾਂਗੂ ਚੱਕਿਆ, ਉਹ ਵੀ ਸ਼ਰੀਕ ਸੀ। ਮੈਂ ਤਾਂ ਚਾਚਾ ਉਹੀ ਗੱਲ ਕਰਦਾ। ਤਤੂਆ ਸੀਰੀ ਨੂੰ ਹਾਕ ਮਾਰੀ ਲੰਬੜਦਾਰ ਨੇ। ਹਾਂ ਚਾਚਾ, ਜਾ ਬੋਤਲ ਲਿਆ ਹੋਰ। ਬੋਤਲ ਝਿਣਕ ਕੇ ਮਣਕਾ ਬੰਨਿਆ। ਭਤੀਜ ਫਿਕਰ ਖਾਦਾ ਕਰਦਾ ਲੈ ਪੀ। ਨੰਬਰਦਾਰ ਨੇ ਖੱਦਰ ਦਾ ਗਲਾਸ ਕੰਗਣੀ ਤੱਕ ਨੇਰੀ ਨੂੰ ਦਿੱਤਾ। ਨੇਰੀ ਨੇ ਪੀਤਾ ਨਹੀਂ, ਡੋਲਿਆ ਅੰਦਰ। ਚਾਚਾ ਮੈਂ ਤਾਂ ਮਾਰ ਖਾਨਾ ਨਾਵੇਂ ਸਾਵੇਂ ਵੱਲੋਂ, ਹੋਰ ਮੈਂ ਕਾਹਨੂੰ? ਨੇਰੀ ਆਰਥਿਕ ਹਾਲਤ 'ਤੇ ਬਾਹਲਾ ਸੀ। ਮੈਂ ਮਰ ਗਿਆ ਜਦੋਂ ਕਹੇ ਕਿੱਲਾ ਫੂਕਦਾ ਹਰਾਮ ਦਾ ਹੋਵੇ ਜਿਹੜਾ ਝੂਠ ਬੋਲੇ। ਹੋਰ ਦੱਸ? ਨੰਬਰਦਾਰ ਨੇ ਚਿਹਰਾ ਨਿਰਣਾ ਕਰਕੇ ਕਿਹਾ। ਵਡੇਰੇ ਵਕੀਲ ਵਾਂਗੂ ਸਾਹਮਣੇ ਝਾਕ ਰਿਹਾ ਸੀ, ਅੱਖਾਂ 'ਚ ਅੱਖਾਂ ਪਾਈ। ਦੋਨੇ ਚੱਪ ਮਾਰੀ ਢਿੱਲੇ ਮੰਜੇ 'ਤੇ ਬੈਠੇ ਸੀ। ਦੋਨਾਂ ਦੇ ਗੋਡਿਆਂ ਨਾਲ ਗੋਡੇ ਖਹਿ ਰਹੇ ਸੀ। ਗੱਭੇ ਬੋਤਲ ਨਾਲ ਜਿਹੜਾ ਡੋਲੂ ਪਾਣੀ ਦਾ, ਖੱਦਰ ਦਾ ਗਲਾਸ। ਸੱਜੇ ਬੰਨੇ ਅਚਾਰ ਪਿਆ ਸੀ।
ਤੁੱਕਿਆਂ ਦਾ। ਬੇਸੁਰਤ ਫੱਟੜ ਸੱਪ ਦੇ ਸਿਰ 'ਤੇ ਜਿਵੇਂ ਅੱਕ ਚੋਦਾ ਐਂ ਸਿਰ ਚੱਕਿਆ ਨੇਰੀ ਨੇ। ਪੈਸੇ ਦੀ ਗੱਲ ਚਾਚਾ ਨੇਰੀ ਨੇ ਧਾ ਮਾਰ ਕੇ ਜੱਫੀ ਪਾਲੀ। ਤੇਰੀ ਖਾਤਰ ਮੈਂ ਪਾਕੜ ਹੋ ਜਾ, ਤੂੰ ਗੱਲਾਂ ਕਰਦਾ ਯਾਰ, ਮੌਜਾਂ ਕਰ, ਬੁੱਲੇ ਲੁੱਟ। ਗਾਲ ਕੱਢ ਕੇ ਮਾਂ ਦੀ ਕਹਿੰਦਾ ਜਿਹੜਾ ਸਾਡਾ ਮੂਤ ਵੀ ਲੰਘ ਜੇ। ਰੋਂਦੇ ਨੇਰੀ ਨੇ ਨੰਬਰਦਾਰ ਨੂੰ ਰੋਂਦੇ ਨੇਰੀ ਨੂੰ ਥਾਪੜਿਆ। ਚਾਚਾ ਜੇ ਮੇਰੀ ਪਿੱਠ 'ਤੇ ਹੋਵੇ ਮੈਂ ਪਿੰਡ ਫਨਾਹ ਕਰਦੇ ਹਾਂ। ਮਰਦਾਂ ਦਾ ਬਚਨਾ ਜਿਹੜਾ ਪਿੱਛੇ ਹਟੇ, ਆਪਣੇ ਟੱਬਰ ਨਾਲ ਮਾੜਾ ਹੋਵੇ। ਨੇਰੀ ਨੂੰ ਨਿਆਣੇ ਮਾਰ ਮਾਰ ਸੁੱਟ ਰਿਹਾ ਲੰਬੜਦਾਰ। ਉਹ ਦੱਤੂਆ ਹਾਂ ਚਾਚਾ, ਮੰਜਾ ਵਿਛਾ ਭਤੀਜ ਦਾ, ਨਾਲੇ ਗੰਡਾਸਾ ਰੱਖ ਸਰਾਣੇ, ਇੱਥੇ ਹੀ ਸੌਂ। ਅਲਕ ਬੈਠ ਕੇ ਵਾਂਗੂ ਝੂਲਦੇ ਨੇਰੀ ਨੂੰ 2 ਬੰਦਿਆਂ ਨੇ ਪਾਤਾ। ਆਥਣੇ ਰਾਤ ਨੂੰ ਜਾਂ ਕੋਠੇ ਚੜ੍ਹ ਕੇ ਲੰਬੜਦਾਰਨੀ ਨਾਲ ਪਿਆ, ਤੂੰ ਜਿਹੜੇ ਤਾਣੇ ਬੁਣਦਾ ਫਿਰਦਾ ਕੁਛ ਨਹੀਂ ਮਿਲਣਾ ਇਹਦੇ 'ਚੋਂ, ਬਦਨਾਮੀ ਆ। ਨੰਬਰ ਦੀ ਘਰ ਵਾਲੀ ਚਿੰਤ ਕੌਰ ਨੇ ਅੰਮ੍ਰਿਤ ਛਕਿਆ ਦੀ। ਬੰਦਿਆਂ ਦੀਆਂ ਗੱਲਾਂ 'ਚ ਬੁੜੀਆਂ ਨਹੀਂ ਬੋਲਦੀਆਂ ਹੁੰਦੀਆਂ, ਮੂੰਹ ਬੰਦ ਰੱਖ। ਨੰਬਰਦਾਰ ਪਹਿਲੇ ਝਟਕੇ ਨਾਲ ਚਿਮਟੇ ਨਾਲ ਸੁਆਹ ਲਾਉਂਦਾ ਸੀ। ਕਬੂਲਿਆਂ ਦੀ ਦਲਾਲੀ 'ਚ ਕਿਸੇ ਨੇ ਸ਼ਾਬਾਸ਼ੀ ਨਹੀਂ ਲਈ, ਆਖਰ ਮੂੰਹ ਹੀ ਕਾਲਾ ਹੁੰਦਾ। ਹੌਲੀ ਦੇ ਕੇ ਉਹਨੇ ਫੇਰ ਕਿਹਾ, ਬਿੱਲੀਆਂ ਸਨ ਬਾਂਦਰ ਆਇਆ ਵਿਆ, ਖਾ ਲੈਣ ਦੇ ਬੁਰਕੀ ਮੈਨੂੰ ਵੀ। ਨੰਬਰਦਾਰ ਸ਼ਰਾਬੀ ਹੋਣ ਦੇ ਬਾਵਜੂਦ ਵੀ ਸੰਭਲ ਕੇ ਗੱਲ ਕਰਦਾ, ਜਿਵੇਂ ਪੁਲਸੀਆਂ ਦੇ ਮੂਹਰੇ ਖੜਾ ਹੋਵੇ। ਸੱਪ ਨੂੰ ਸੱਪ ਲੜੇ, ਬੇਰ ਕਿਹਨੂੰ ਚੜ੍ਹੇ, ਇਹ ਤਾਂ ਘਰ ਦੀ ਗੱਲ ਹੈ। ਕੱਲ੍ਹ ਨੂੰ ਇੱਕ ਹੋ ਜਾਣਗੇ, ਤੂੰ ਜਵਾਕਾਂ ਦੀ ਦੁਸ਼ਮਣੀ ਪਾ ਦੇਂਗਾ। ਇਹ ਚਾਚੇ ਤਾਏ ਦੇ ਪੁੱਤ ਨੇ, ਬੁੱਕਣੋਂ ਨਹੀਂ ਕਰਮਿਓ ਨਹੀਂ। ਨਾ ਜਵਾਕਾਂ ਨੂੰ ਬਲਦੀ ਦੇ ਬੁੱਥੇ ਦੇ ਅਖੀਰ ਗੁਆਂਢੀਆਂ ਦੀ ਅੱਗ ਆਪਦੇ ਘਰ ਨੂੰ ਪੈਂਦੀ ਹੈ। ਫੇਰ ਦੁਬਾਰਾ ਗੱਲ ਲੰਬੜਦਾ ਨਹੀਂ, ਬਾਲੀ ਸਿਆਣੀ ਆ ਕੁੜੀ ਦੇਣੇ ਜੱਟ ਮੇਰਾ ਬਿੱਗਾ ਦੱਬੀ ਬੈਠੇ ਆ, ਮੇਰੀ ਹਿੱਕ ਤੇ ਨੇ ਸੱਪ ਲੜਦਾ। ਹੁਣ ਜਾੜ ਥੱਲੇ ਆਏ ਸੁੱਕੇ ਛੱਡਦੇ ਆ, ਬੇ ਅੱਗ ਲੱਗੜਿਆ ਬਿੱਗੇ ਹੱਥਾਂ ਦੀ ਮੈਲਾ। ਆਪਦੇ ਘਰੇ ਮੱਚੀ ਬਸੰਤਰ, ਹਰ ਇੱਕ ਨੂੰ ਕੀੜਾ ਚਾੜਦੀ ਐ। ਕਦੇ ਦਾਦੇ ਦੀਆਂ ਕਦੇ ਪੁੱਥੀਆਂ, ਝੱਗਾ ਚੱਕਿਆ ਢਿੱਡ ਨੰਗਾ ਹੋ। ਰੱਬ ਦੇ ਵਾਸਤੇ ਹਟ ਜਾ ਮਾੜੀਆਂ ਕਿੱਤਾਂ ਤੋਂ, ਸਿਆਣਾ ਬਹਿਣਾ ਧੌਲਾ ਮੂੰਹ ਤੇ ਇੱਜ਼ਤ ਆਪਦੀ ਆਪਦੇ ਹੱਥ ਹੁੰਦੀ ਆ। ਕਿਸ ਨਾਲ ਚੰਗੀ ਨਹੀਂ ਤਾਂ ਮਾੜੀ ਨਾ ਕਰ। ਪਈਦਾ ਨਹੀਂ ਮਾਰ ਮਾਰ ਜਾਬਾਂ ਭੰਦੂ। ਨੰਬਰਦਾਰ ਨੇ ਗੁੱਜਾ ਘੂਰਿਆ। ਉਹ ਨਹੀਂ ਚਾਹੁੰਦਾ ਗੁਆਂਢੀਆਂ ਨੂੰ ਤਮਾਸ਼ਾ। ਅੰਦਰੋਂ ਥਿੜਕਿਆ ਹੋਇਆ ਸੀ, ਹੌਲੀ ਬੋਲਦੇ। ਚਿੰਤ ਕੌਰ ਵਾਕਈ ਚਿੰਤਾ ਦੀ ਚਿਖਾਂਗੂ ਧੋਖ ਰਹੀ ਸੀ। ਕਲੇਸ਼ ਦਾ ਡਰ ਉਹਨੂੰ ਬਰਮੇ ਵਾਂਗੂ ਸੱਲ ਰਿਹਾ ਸੀ। 2 ਜਵਾਨ ਪੁੱਤਾਂ ਦੀ ਪੂੰਜੀ ਉਹਨੂੰ ਲੱਗਦਾ ਇਹ ਖੁਰਜੂ, ਕੱਲ੍ਹ ਨੂੰ ਪੰਗਾ ਪੈ ਜਾਣਾ, ਇਹਦੇ ਮੌਰਾਂ ਨੂੰ ਪੈ ਜਾਣੀ। ਹੇ ਵਾਖਰੂ, ਧੁੱਖ ਦੀ ਚਿੰਤਾ ਨੂੰ ਹੌਕਾ ਲੈ ਕੇ ਚਿੰਤੀ ਨੇ ਪਾਸਾ ਲਿਆ। ਨੀਂਦ ਨਹੀਂ ਸੀ ਆਉਂਦੀ, ਘੁੰਮਦੀਆਂ ਖਿੱਤੀਆਂ ਵੱਲ ਬੜੇ ਗਹੁ ਨਾਲ ਤੱਕ ਰਹੇ ਸੀ। ਤਾਰਾ ਲੀਕ ਪਾਉਂਦਾ ਇੱਕ ਟੁੱਟਿਆ, ਇਉਂ ਲੱਗਾ ਜਿਵੇਂ ਕੋਠੇ 'ਤੇ ਆ ਗਿਆ। ਚਿੰਤਾ ਹੀ ਨੇ ਥੁੱਕ ਕੇ ਫੇਰ ਕਿਹਾ, ਵਾਹਿਗੁਰੂ। ਜਦ ਕੋਈ ਤਾਰਾ ਟੁੱਟਦਾ ਮਰਦਾ, ਦਾਦੀ ਤੋਂ ਉਹਨੇ ਸੁਣਿਆ। ਹੁਣ ਜਿਵੇਂ ਮੁੰਡੇ ਮਰਦੇ ਆ, ਇਉਂ ਹੀ ਕੋਈ ਅੱਧ ਅਸਮਾਨੀ ਖਾਲੀ ਹੋਇਆ ਹੁੰਦਾ। ਆਪਣੀ ਦਾਦੀ ਦੀ ਗੱਲ 'ਤੇ ਦਾਦੀ ਝੂਠ ਬੋਲਦੀ ਰਹੀ, ਪਰ ਪਤਾ ਨਹੀਂ ਚਿੰਤਕਾਰ ਨੂੰ ਕਦੇ ਨਹੀਂ। ਬਰਾਬਰ ਪੈ ਨੰਬਰਦਾਰ ਦੇ ਘਰਾੜੇ ਖਰਾਸ ਵਾਂਗੂ ਚੱਲਦੇ ਸੀ। ਥੱਲੇ ਧੱਤੂ ਦੇ ਮੰਜਾ ਡਾਇਆ ਜੀ ਤੇ ਬਿਕਣ ਸਿਓ ਹਨੇਰੀ ਪਿਆ ਸੀ। ਉਹਦੇ ਘਰਾੜਿਆਂ ਤੋਂ ਗਾਂ ਜਿਹੜੀ ਮੁੜ ਕੇ ਉੱਠਦੀ ਸੀ, ਬਹਿੰਦੀ ਨਹੀਂ ਸੀ। ਪਤਾ ਹੀ ਨਹੀਂ ਸੀ ਘਰਾੜੇ ਕਿਹੜੇ ਲਾਉਂਦਾ ਸੀ। ਅੱਧੀ ਰਾਤ ਜਾਂ ਦਿਨ ਚੜ੍ਹਦੇ ਨੂੰ ਪਾਠੀ ਬੋਲਦੇ ਨੂੰ ਉੱਠ ਕੇ ਪਾਣੀ ਪੀਤਾ ਤੇ ਕੁਰਲੀ ਕਰਕੇ ਕੁਰਲ ਕਰਕੇ ਲੰਬੜਦਾਰ ਨੇ ਪਰਸੇ ਨੂੰ ਥੁੱਕਿਆ। ਚਿੰਤ ਕੌਰ ਉੱਠ ਖੜੀ, ਜਾ ਉੱਠ ਚਾਹ ਬਣਾ। ਚੰਗਾ ਸੱਚਾ ਪਾਤਸ਼ਾਹ ਕਿਰਪਾ ਰੱਖੀ। ਚਿੰਤ ਕੌਰ ਪੌੜੀਆਂ ਉਤਰ ਰਹੀ ਸੀ। ਬੁੱਕਣ ਸਿਓ ਹਨੇਰੀ ਦੇ ਘਰਾੜੇ ਹਲੇ ਵੀ ਚੱਲ ਰਹੇ ਸੀ। ਸਾਡੇ ਪਿੰਡ ਨਾ ਰਾਮ ਲਾਲ ਬਾਣੀਆਂ ਹੁੰਦਾ, ਉਹਦੇ ਪਿੱਤਲ ਦੀਆਂ ਨੱਤੀਆਂ ਪਾਈਆਂ ਹੁੰਦੀਆਂ, ਕੰਨ ਉਹਦੇ ਲਾਲ ਹੁੰਦੇ, ਕੋੜ ਕਿੱਲੇ ਵਰਗੀ ਗਰਦਨ ਹੁੰਦੀ। ਪੰਜਾਬੀਆਂ ਦੇ ਕਹਿਣ ਕੋ ਪਿੰਡਾਂ ਨੂੰ ਕਲੀਨ ਸ਼ੇਪ ਉਹ ਸਾਜਰੇ ਕਰ ਦਿੰਦਾ। ਅਤੇ ਜਦ ਉਹਦੇ ਪੁਲਿਸ ਪੈਂਦੀ, ਪੁਲਿਸੀਆਂ ਨੂੰ ਕਹਿੰਦਾ ਉਹ ਬਲੈਕ ਕਰਦਾ। 3 ਮੰਜ਼ਿਲਾ ਉਹਦਾ ਚੁਬਾਰਾ ਸੀ। ਪੁਲਿਸੀਏ ਥਾਣੇਦਾਰ ਨੂੰ ਕਹਿੰਦਾ ਵੀ ਮੈਨੂੰ ਅੱਧਾ ਘੰਟਾ ਦੇ ਦਿਓ, ਅੰਦਰ ਵੜ ਜੂ ਮੈਂ ਬੋਰੀ ਲੈ ਕੇ, ਅਤੇ ਤੁਸੀਂ ਲੱਭਦੇ ਹੋ ਮੁੜ ਕੇ। ਜਦ ਉਹਨੂੰ ਪੁਲਿਸ ਨੇ ਪੈਣਾ, ਛੋਲਾ ਬਹੁਤ ਹੀ ਭੱਜਦਾ ਬਹੁਤ ਤੇਜ਼ ਸੀ। ਜੇ ਕਿਸੇ ਘਰ 'ਚ ਉਹਨੇ ਛਾਲ ਮਾਰਨੀ ਕੰਧ ਟੱਪ ਕੇ, ਜੇ ਅਗਲਾ ਕਹਿਣਾ ਉਹ ਰਾਮ ਲਾਲ, 3 ਚੀਜ਼ਾਂ ਕਹਿੰਦਾ ਸੀ ਉਹ। ਟਿਕ, ਇੱਕ ਤਾਂ ਪੱਕਾ ਟਿਕ ਕਹਿੰਦਾ ਸੀ ਉਹ, ਟਿਕ, ਪਿੱਛੇ ਪੁਲਿਸ, 9-13 ਲੈ ਦੂੰ। 3 ਚੀਜ਼ਾਂ ਹੀ ਕਹਿੰਦਾ ਸੀ ਬਸ। ਰਾਮ ਲਾਲ ਨੇ ਡਾਹ ਨਹੀਂ ਪੁਲਿਸ ਨੂੰ ਦਿੱਤੀ, ਘੋੜੀਆਂ ਵੀ ਪਿੱਛੇ ਲਾਈਆਂ ਉਹਦੇ। ਲਓ ਜੀ, ਇੰਨੀ ਹੋਈ ਅੱਜ ਗੱਲ ਹੈ, ਤੇ ਰੱਬ ਰਾਖਾ।